रेडियो चंद प्रदेशी दे मान मत्ते श्रोतियों स्वागत करदे आं तुहाडा रेडियो चंद प्रदेशी दी पंजाबी सत विच। मैं हां तुहाडा दोस्त होस्ट सरवण सिंह टवाणा ते मेरा साथ दे रहे ने उगे पत्रकार ते ब्रॉडकास्टर सरदार संतोख सिंह जी गिल गुरुसर सुधार तों। गिल साहब सत श्री अकाल जी, गुड मॉर्निंग, की हाल चाल ने तुहाडे? सत श्री अकाल तुहाडा जी, गुड मॉर्निंग, हाल चाल चंगे ने। सैर सपाटा तुसीं करके आए हो ते हाल चाल तां तुसीं दस्सोगे। देखो अपने स्रोतों दस देना चाहते हैं गिल साहब, स्वर्ण टहना जी दो वीक दे लई आस्ट्रेलिया दे विच खालसाई खेडा जिहड़ियां कबड्डी खेडा दे लई गए हो सी, वह भी बैक आ गए ने, वह भी अपने नाल जुड़नगे अज दे प्रोग्राम दे विच। आस्ट्रेलिया दे विच जिहड़ियां कबड्डी दे फसवें मैच होए ने उत्थों जिहड़े मैच ने, मैनू यह लगता है कि एंड ने इस साल का, क्योंकि सर्दी शुरू हो गई है, सर्दियां चंगियां पैंदियां ने, फिर उहदे मगर मैच नहीं हुंदे, गर्मियां च फिर स्टार्ट हुंदे ने। ते जिथे मैं जाके आया अटलांटा जॉर्जिया दे विच, गिल साहब इह साडे अमेरिका दे विच कबड्डी कप दा पहला आगाज सी, अज पहली वारी अटलांटा स्पोर्ट्स क्लब वालिआं ने एक कबड्डी दा जिहड़ा टूरनामेंट करवाया है, पहला उन्होंने अज तक नहीं सी करवाया, उन्होंने कोई तजर्बा नहीं सी इहदे विच, पर कहिंदियां कहाउंदियां टीमां बड़े खाड़कू जिहड़े आपां कह दईए चंगे तकड़े जिहड़े खिडारी सी उत्थे पहुंचे हो सी, वधिया वधिया टीमां पहुंचियां होईयां सी। आस्ट्रेलिया वाली गल जिहड़ी टहना साहब तों पुछांगे, पर मैनूं इक गल दी बड़ी खुशी होई आ, जिस तरीके दे नाल पहली वारी इह जिहड़ा आगाज कबड्डी दा अमेरिका दी धरती दे उत्ते अटलांटा तों शुरू होया, ते पहली वारी अटलांटा वालिआं ने इस नूं शुरू कीता, आने वाले समय लई उन्होंने ऐद किया कि असीं हर साल करावांगे। इन्नी वड्डी गिणती दे विच पंजाबी उत्थे पहुंचे हुए सी, ते सब तो ज्यादा खुशी गिल साहब कि साडियां धीआं भैणां मावां बहुत हद बहुत गिणती च पहुंचियां होईआं सी कबड्डी दे टूरनामेंटां दे उत्ते, कुड़ियां धी धियाणियां जां साडियां मावां भैणां नहीं जांदियां, होर कमां च ब्याहां शादियां दी गल होवे चाहे सिंगर दी गल होवे उत्थे जरूर जांदे ने, फैमिलियां जांदियां ने, पर कबड्डी टूरनामेंट ते घट जांदे, कई वारी लड़ाई झगड़े भी हुंदे ने, कई मुश्किलां भी आउंदियां ने, सारा दिन भी लगदा सवेर तों शाम तक ओह टूरनामेंट दे उत्ते लग जांदा। गिल साहब कमाल दी पेशकारी सी उत्थे, मैं पहली वारी देखिया इस टूरनामेंट दे विच कि मैनू कोई प्रबंधक नजर नहीं जाते आया, सामने नहीं आया, नहीं तो प्रबंधक ए प्रधान आ गया, ए सैकटरी आ गया, ए फलाना आ गया, ए धिमका आ गया, किसी का उत्थे ज्यादा बद चढ़ के किसी नू शाबाशे नहीं दिती, हालांकि जिन्ना वधिया काम सी हर एक ने इन्ना योगदान पाया सी, मैं कमाल मन गया। गिल साहब तुहाडे पिंडा कोल तों ने किला रायपुर तों जीवन सिंह गरेवाल काफी चिर तों उत्थे रहिंदे ने, उन्हां दा सपुत्र है 16 साल की उम्र है, 15 साल की, जो ने कमाल कीती है, इन्ना कम कीता उस टूरनामेंट दे विच, सवेर दे लैके 6 बजे तो रात दे 1:30 बजे तक एयरपोर्ट तो लोग खिडारियां नूं लैके आउणा, छड्डणा होटलां च, छड्डणा मैदानां दे विच, छड्डणा इक जंग जां मुंडा बच्चा जां लगदा सी, बिल्कुल छोटा जां, पर बड़ी वड्डी देण सी उहदी। ते इसे तरह होर भी जिन्ने क्लब दे मैंबर सी, मैं उन्हां दा नां लैके तुहानूं दसदा, जिवें कि मैं पहलां दस्सिया जीवन सिंह गरेवाल, करनैल सिंह सिद्धू, लाडी रंधावा जी, मैकी पन्नू, मैकी पन्नू एक अजिहा नां है अटलांटा दे विच, पन्नू फैमिली दा बड़ा तकड़ा पंजाबियां दे विच बिजनेस दे विच नां खट्टिया होया। गिल साहब कई उन्हां दे कोल हैलीकाप्टर भी रखे हुए ने, 92 दे विच अमेरिका आए, मैं उन्हां दे वेयर हाउस दे विच गया, उन्हां दे कारोबार देखे ने, मैं कमाल मन गया, इन्ने सिंपल ते इन्ने सधारण बंदे पर इन्ना तकड़ा कारोबार, मैं सोचा नहीं सी कदे भी अपने पंजाबी इत्थे तक भी पहुंचणगे। मैकी पन्नू उन्हां दा सपुत्र है, मेरा ख्याल है 6 फुट तो उत्ते कद है उहदा, तुहाडे वांगू बड़ा लंबा है ते बड़ा सनसीयर बेटा। ते गिन्नी सिंह, मनप्रीत सिंह मुसाफरिया, मैं कहते मुसाफरिया गाउण वाला ना आ जाए पर मनप्रीत सिंह मुसाफरिया, ते नाल दी नाल ही मिंटा सिंह, ते बब्बू पावला, मलकी मान जी, पाल मंडेर। गिल साहब पाल मंडेर का जदों नाउ आउंदा ना,
चलो अमेरिका के कई खेड मैदानों के मैनू भी जाने का मौका मिलिया है कित भी उन्होंने पता लगता कि रेडियो चंद परदेसी की टीम आई है पाल मंडेर सब तो पहला मिलन आते हमेशा ही अपना एक भी प्रोग्राम जड़ा कि मिस नहीं करते रेडियो चंद परदेसी का नरदेव सिंह समाणा ये जड़े ने भगवंत मान के बड़े श्रद्धालु ने बहुत तकरीबन तकरीबन 100 बंदा लैके साउथ कैरोलिना तो इस खेड मेले पहुंचे हुए सी इस तो अलावा बहुत इन्ने क स्रोते अपने मेनू मिले ने मैं हैरान सी कई बारी उस एरिए च जाके जदों सुनदा मैं भी सानू इन्ने लोग सुनदे है तुहाडियां तरीफां मैं सुनियां ने लोकां दे कोलों तैना साहब दियां तरीफां सुनियां ने सारयां दे बारे रेडियो दे बारे जदों गल्लां करदे ने मेरा मन बड़ा खुश होया बड़ा मैनू चंगा लग्या कुछ गल्लां मैनू वधिया नहीं लगियां गिल साहब ਇਹ ਪਹਿਲੀ ਵਾਰੀ ਉਹਨਾਂ ਦਾ ਪ੍ਰੋਗਰਾਮ ਸੀ ਪਹਿਲਾਂ ਇਹ ਉਹਨਾਂ ਦੇ ਵੱਲੋਂ ਕੀਤਾ ਹੋਇਆ ਉਪਰਾਲਾ ਸੀ ਕਈ ਘਾਟਾਂ ਰਹਿ ਜਾਂਦੀਆਂ ਨੇ ਅਸੀਂ ਉਹਦੇ ਚ ਨਹੀਂ ਜਾਣਾ ਗੀਤ ਸੰਗੀਤ ਸ਼ਹਿਰੀ ਮਾਨ ਤੇ ਮਿਸ ਪੂਜਾ ਦਾ ਸੀ ਜਿਉਂ ਹੀ ਮਿਸ ਪੂਜਾ ਨੇ ਸਟਾਰਟ ਕੀਤਾ ਧੂਮਾਂ ਪਾਤੀਆਂ ਸਾਡੀਆਂ ਧੀਆਂ ਭੈਣਾਂ ਨੇ ਡਾਂਸ ਦੇ ਨਾਲ ਤੈਅ ਲਾਤੀਆਂ ਇੱਥੇ ਤੱਕ ਵੀ ਮੈਂ ਕਹਿੰਦੇ ਸੋਹਣੇ ਨੇ ਕਈ ਗੱਭਰੂ ਕਹਿੰਦੇ ਜੀ ਹੁਣ ਅਸੀਂ ਕੀ ਕਰੀਏ ਸਾਡੇ ਕੋਲ ਤਾਂ ਜਗ੍ਹਾ ਹੀ ਨਹੀਂ ਹੈਗੀ ਮੂਹਰੇ ਖੜਨ ਨੂੰ ਅਸੀਂ ਡਾਂਸ ਨਹੀਂ ਕਰ ਸਕਦੇ ਤੇ ਨਾਲ ਦੇ ਨਾਲ ਸ਼ਹਿਰੀ ਮਾਨ ਨੇ ਮੇਲੇ ਦੀ ਰੌਣਕ ਵਧਾਈ ਪਰ ਇੱਕ ਗੱਲ ਮੈਨੂੰ ਜਿਹੜੀ ਨਹੀਂ ਚੰਗੀ ਲੱਗੀ ਸ਼ਾਇਦ ਗੁੱਸਾ ਨਾ ਕਰਿਓ ਕੋਈ ਮੈਂ ਆਪਣੇ ਵੱਲੋਂ ਨਹੀਂ ਕਹਿੰਦਾ ਜੋ ਸਾਨੂੰ ਚੰਗੀ ਲੱਗਦੀ ਹੈ ਉਹਨੂੰ ਚੰਗੀ ਕਹਿੰਦੇ ਜੋ ਮਾੜੀ ਲੱਗਦੀ ਹੈ ਗਿੱਲ ਸਾਹਿਬ ਮਾੜੀ ਕਹਿੰਦੇ ਆ ਹੁਣ ਅੱਗੇ ਕੀ ਹੁੰਦਾ ਸੀ ਗਿੱਲ ਸਾਹਿਬ ਵਿਦੇਸ਼ਾਂ ਦੇ ਵਿੱਚ ਬੀਬੀ ਜਗੀਰ ਕੌਰ ਨੇ ਇੱਕ ਅਜਿਹਾ ਪ੍ਰਥਾ ਛੇੜ ਦਿੱਤੀ ਹੈ ਜਰਮਨੀ ਅਮੈਰੀਕਾ ਕੈਨੇਡਾ ਆਸਟ੍ਰੇਲੀਆ ਯੂਰਪ ਕਿਤੇ ਵੀ ਗੱਲ ਕਰ ਲੋ ਬਹੁਤ ਸੰਤ ਮਹਾਤਮਾ ਬੜੇ ਵਧੀਆ ਹੁੰਦੇ ਨੇ ਗਿੱਲ ਸਾਹਿਬ ਬੜੇ ਲੋਕਾਂ ਨੂੰ ਦੇਣ ਹੈ ਲੋਕਾਂ ਦੇ ਲਈ ਬੜੇ ਚੰਗੇ ਕੰਮ ਕਰਦੇ ਨੇ ਬਾਬਾ ਮੱਖਣ ਸ਼ਾਹ ਲਵਾਣਾ ਖੇਡ ਮੇਲਾ ਤਾਂ ਨਹੀਂ ਕਰਾਉਂਦੇ ਪਰ ਉਦਾਂ ਗੁਰਦੁਆਰਿਆਂ ਦੇ ਨਾਂ ਵੀ ਬਾਬਾ ਮੱਖਣ ਸ਼ਾਹ ਰਮਾਣਾ ਕਈਆਂ ਨੇ ਲਵਾਣਾ ਰੱਖ ਲਏ ਨੇ ਤੇ ਉੱਥੇ ਫਿਰ ਉਹਨਾਂ ਦਾ ਨਾਂ ਵੀ ਪ੍ਰਚਲਿਤ ਕੀਤਾ ਕਈ ਲੋਕਾਂ ਨੇ ਵੀ ਬਾਬਿਆਂ ਦੇ ਨਾਂ ਨਹੀਂ ਚੱਲਣੇ ਚਾਹੀਦੇ ਗੁਰਦੁਆਰਿਆਂ ਨੂੰ ਬਾਬਿਆਂ ਦੇ ਨਾਂ ਨਹੀਂ ਦੇਣੇ ਚਾਹੀਦੇ ਪਰ ਹੁਣ ਇਹ ਜਿਹੜੀ ਬਿਮਾਰੀ ਉਹ ਗੁਰਦੁਆਰਿਆਂ ਤੱਕ ਨਹੀਂ ਰਹੀ ਗਿੱਲ ਸਾਹਿਬ ਖੇਡ ਕਲੱਬਾਂ ਦੇ ਵਿੱਚ ਚਲੀ ਗਈ ਹੈ ਅਜਿਹੇ ਮੈਨੂੰ 7-8 ਕਲੱਬ ਸੁਣਨ ਨੂੰ ਮਿਲੇ ਨੇ ਜਿਨ੍ਹਾਂ ਦੇ ਵਿੱਚ ਜਵਾਲਾ ਸਿੰਘ ਹਰਖੋਵਾਲ ਜਿਹੜਾ ਕਿ ਤੁਹਾਡੇ ਨੇੜੇ ਹੈ ਇੱਕ ਹਰਖੋਵਾਲ ਕਲੱਬ ਵੀ ਬਣਾ ਲਿਆ ਮਾਂ ਦੇ ਪੁੱਤਾਂ ਨੇ ਕਬੱਡੀ ਕਲੱਬ ਜਵਾਲਾ ਸਿੰਘ ਹਰਖੋਵਾਲ ਚੰਗੀ ਗੱਲ ਹੈ ਸੰਤਾਂ ਮਹਾਤਮਾਂ ਦੀ ਮਹਾਤਮਾ ਜਿਹੜੇ ਹੁੰਦੇ ਨੇ ਸਾਡੇ ਉਹਨੂੰ ਇੱਜ਼ਤ ਕਰੋ ਉਹਨਾਂ ਤੋਂ ਪ੍ਰੇਰਨਾ ਲਓ ਸਿੱਖਿਆ ਲਓ ਹੁਣ ਇੱਕ ਦੂਜਾ ਕਲੱਬ ਆ ਗਏ ਬਾਬਾ ਸੰਘ ਜਿਹੜਾ ਬਾਬਾ ਸੰਘ ਮੈਂ ਸੋਚੀ ਜਾਵਾਂ ਮੈਨੂੰ ਸਮਝ ਨਾ ਆਵੇ ਇਹ ਬਾਬਾ ਸੰਘ ਤਾਂ ਮੈਂ ਸੁਣਿਆ ਨਹੀਂ ਕਿਤੇ ਇਹ ਬਾਬਾ ਕਿੱਧਰੋਂ ਆ ਗਿਆ ਉਹ ਕਹਿੰਦੇ ਜੇ ਬਾਬਾ ਸੰਘ ਢੇਸੀਆਂ ਵਾਲਾ ਸੰਘ ਢੇਸੀਆਂ ਦਾ ਕੋਈ ਹੁੰਦਾ ਸੀ ਬਾਬਾ ਸੰਘ ਉਹਦਾ ਨਾਂ ਸੀ ਇਸ ਕਰਕੇ ਸੰਘ ਢੇਸੀਆਂ ਬਣ ਗਿਆ ਪਤਾ ਨਹੀਂ ਕਿੱਥੋਂ ਚੱਲਿਆ ਮੈਨੂੰ ਫਿਕਰ ਤਾਂ ਇਹ ਪਿਆ ਹੋਇਆ ਵੀ ਕੱਲ ਨੂੰ ਜੀ ਬਾਬਾ ਢੰਡਰੀਆਂ ਵਾਲਾ ਕਲੱਬ ਵੀ ਬਣੂਗਾ ਕਬੱਡੀ ਦਾ ਕੱਲ ਨੂੰ ਦਾਦੂ ਵਾਲ ਕਲੱਬ ਵੀ ਬਣੂਗਾ ਕਬੱਡੀ ਦਾ ਕੱਲ ਨੂੰ ਕੋਈ ਹੋਰ ਵੀ ਬਣੂਗਾ ਬਾਬਿਆਂ ਨੇ ਗਾਹਾਂ ਤੋਂ ਗਾਹਾਂ ਹੁਣ ਕਬੱਡੀ ਦੀ ਖੇਡ ਮੈਦਾਨ ਚ ਵੀ ਬਾਬੇ ਆ ਗਏ ਨੇ ਕਿਤੇ ਇਹ ਨਾ ਹੋਵੇ ਅਸੀਂ ਆਪਣੇ ਆਪ ਨੂੰ ਭੁੱਲ ਜਾਈਏ ਵਿਰਸੇ ਨੂੰ ਭੁੱਲ ਕੇ ਅਸੀਂ ਬਾਬਿਆਂ ਦੇ ਪਿੱਛੇ ਲੱਗ ਜਾਈਏ ਕਿਉਂਕਿ ਗਿੱਲ ਸਾਹਿਬ ਮੈਨੂੰ ਖੁਸ਼ੀ ਹੋਈ ਅਰਦਾਸ ਕੀਤੀ ਗਈ ਸ਼ੁਰੂ ਦੇ ਵਿੱਚ ਸੰਦੀਪ ਨੰਗਲੀ ਜਿਹੜੇ ਸੰਦੀਪ ਅੰਬੀਆਂ ਜਿਨ੍ਹਾਂ ਦੀ ਅਚਨਚੇਤੇ ਹੱਤਿਆ ਕਰ ਦਿੱਤੀ ਗਈ ਸੀ ਉਹਨਾਂ ਦੇ ਨੂੰ ਸ਼ਰਧਾਂਜਲੀ ਦਿੱਤੀ ਗਈ ਮੌਨ ਧਾਰਿਆ ਗਿਆ ਉਹਨਾਂ ਦੇ ਨਾਂ ਤੇ ਇਸ ਕਬੱਡੀ ਕੱਪ ਦਾ ਸ਼ੁਰੂਆਤ ਕੀਤੀ ਗਈ ਪਰ ਹਰ ਇੱਕ ਕਬੱਡੀ ਜਿਹੜੇ ਕਲੱਬ ਨੇ ਕਿਉਂ ਨਾ ਚੰਗ ਚੰਗੇ ਖਿਡਾਰੀਆਂ ਦੇ ਨਾਂ ਤੇ ਬਣਾਏ ਜਾਣ ਨਾ ਕਿ ਬਾਬਿਆਂ ਨੂੰ ਰਹਿਣ ਦਿਓ ਇੱਕ ਧਰਮ ਵਾਲੇ ਪਾਸੇ ਰਹਿਣ ਦਿਓ ਕਿ ਦੂਜੇ ਪਾਸੇ ਪਰ ਬਾਬਿਆਂ ਨੂੰ ਜਦੋਂ ਹੁਣ ਤੁਸੀਂ ਕਲੱਬਾਂ ਚ ਵੀ ਲੈ ਆਏ ਨਾ ਫਿਰ ਆਉਣ ਵਾਲੇ ਸਮੇਂ ਚ ਬਾਬੇ ਟੱਲ ਖੜਕਾਉਂਦੇ ਹਰੇਕ ਜਗ੍ਹਾ ਮਿਲਣਗੇ ਜੀ ਗਿੱਲ ਸਾਹਿਬ ਦੇਖੋ ਤੁਹਾਡਾ ਜੀ ਮੈਂ ਤਾਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ ਕਿਉਂਕਿ ਮੇਰਾ ਤਾਂ ਇਹਨਾਂ ਮਾਮਲਿਆਂ ਚ ਤਲਖ ਤਜਰਬਾ ਹੀ ਆ ਚਾਹੇ ਉਹ ਦੇਖੋ ਮਾਂ ਦਾ ਪੁੱਤ ਮਾਰ ਦਿੱਤਾ ਮੰਗਲ ਅੰਬੀਆਂ ਸੰਦੀਪ
ਤੇ ਹਾਲੇ ਤੱਕ ਉਹਦੇ ਕਾਤਲਾਂ ਤੱਕ ਪਹੁੰਚ ਨਹੀਂ ਹੋ ਸਕੀ ਸਰਕਾਰ ਪੁਲਿਸ ਦੀ। ਕੱਲ ਬੰਦੇ ਫੜੇ ਨੇ ਜਰੂਰ, ਤੇ ਪਰ ਜਿਹੜਾ ਇਹ ਗੈਂਗਸਟਰ ਕਲਚਰ ਆ ਇਹ ਵੀ ਕਬੱਡੀਆਂ ਦੇ ਵਿੱਚੋਂ ਨਿਕਲਿਆ ਵਾ। ਬਿਲਕੁਲ ਬਿਲਕੁਲ, ਹਾਂ। ਇਸ ਕਰਕੇ ਮੈਂ ਮਤਲਬ ਥੋੜਾ ਜਿਹਾ ਖਾਸ ਤੌਰ ਤੇ ਜਿਹੜੀ ਜਿਹਨੂੰ ਮਤਲਬ ਕਬੱਡੀ ਓਪਨ ਦੇ ਨਾਂ ਤੇ ਜ਼ਿਆਦਾ ਪ੍ਰਚਾਰਿਆ ਜਾਂਦਾ, ਇੱਥੇ ਟਰੈਕਟਰਾਂ ਦਾ ਮੱਚ ਦਿੱਤੇ ਜਾਂਦੇ ਨੇ, ਮੋਟਰਸਾਈਕਲਾਂ ਦਾ ਮੱਚ ਦਿੱਤੇ ਜਾਂਦੇ ਨੇ, ਲੱਖਾਂ ਰੁਪਈਆ ਬਹਾਇਆ ਜਾਂਦਾ ਹਰ ਰੇਡ ਦੇ ਉੱਤੇ, ਹਰ ਕਬੱਡੀ ਦੇ ਉੱਤੇ ਲੋਕਾਂ ਦੀ ਨੀਂਹ ਭਰਾ ਦਿੰਦੇ ਨੇ, ਖਾਸ ਤੌਰ ਤੇ ਐਨ ਆਰ ਆਈ ਭਰਾ ਸਾਡੇ ਜਿਹੜੇ ਨੇ। ਪਰ ਮੈਂ ਇੱਕ ਗੱਲ ਦੇਖਦਾ ਵੀ ਜਿੰਨੇ ਸਾਡੇ ਖੇਡ ਮੇਲੇ ਹੁੰਦੇ ਨੇ ਪੰਜਾਬ ਚ, ਉਹਨਾਂ ਖੇਡ ਮੇਲਿਆਂ ਚ ਹਾਕੀ ਦੇ ਖਿਡਾਰੀ ਆਉਂਦੇ ਨੇ, ਫੁੱਟਬਾਲ ਦੇ ਖਿਡਾਰੀ ਆਉਂਦੇ ਨੇ, ਵਾਲੀਬਾਲ ਦੇ ਖਿਡਾਰੀ ਆਉਂਦੇ ਨੇ, ਜਾਂ ਦੂਜੀਆਂ ਕਬੱਡੀਆਂ ਦੇ ਵੀ ਆਉਂਦੇ ਜਿਹੜੀਆਂ ਭਾਰਤ ਭਾਰ ਨਾਲ ਰੱਖੀ ਆਉਂਦੀਆਂ ਵੱਖ ਵੱਖ ਵਰਗ ਦੀਆਂ। ਨਹੀਂ ਨੈਸ਼ਨਲ ਕਬੱਡੀ ਨਹੀਂ, ਕਬੱਡੀ ਮਤਲਬ ਜਿਵੇਂ 35 ਕਿਲੋ ਤੋਂ ਸ਼ੁਰੂ ਹੋ ਕੇ 52 ਕਿਲੋ, 48 ਕਿਲੋ, 62 ਕਿਲੋ, ਉਹ ਮਤਲਬ ਜਿਹੜੀ ਉਸ ਤਰ੍ਹਾਂ ਦੀ, ਤੇ ਉਹ ਸਾਰੇ ਖਿਡਾਰੀ ਦੋ ਦੋ ਤਿੰਨ ਤਿੰਨ ਦਿਨ ਖੇਡਦੇ ਨੇ ਤੇ ਫੇਰ ਜਾ ਕੇ ਉਹ ਆਪਣੇ ਪਹਿਲੇ ਜਾਂ ਦੂਜੇ ਤੀਜੇ ਇਨਾਮ ਨੂੰ ਹੱਥ ਪਾਉਂਦੇ ਨੇ। ਪਰ ਜਿਹੜੇ ਇਹ ਕਬੱਡੀ ਓਪਨ ਵਾਲੇ ਆਉਂਦੇ ਨੇ, ਇਹ ਮੈਂ ਦੇਖਦਾ ਹੁੰਦਾ ਵਾ ਵੀ ਪ੍ਰਬੰਧਕ ਹਾਕਾ ਮਾਰਦੇ ਹੁੰਦੇ ਨੇ ਵੀ ਆ ਜਾਓ ਜੀ ਮੈਚ ਸ਼ੁਰੂ ਹੋਣ ਵਾਲਾ ਜੀ, ਅਸੀਂ ਸਕ੍ਰੈਚ ਕਰ ਦਿਆਂਗੇ ਜੇ ਤੁਸੀਂ 5 ਮਿੰਟਾਂ ਚ ਨਾ ਆਏ, ਅਸੀਂ ਆਫ ਕਰ ਦਿਆਂਗੇ ਤੁਹਾਨੂੰ, ਅਸੀਂ ਗਾਹ ਨੂੰ ਖੇਡਣ ਨੀ ਦੇਣਾ, ਅਸੀਂ ਤੁਹਾਨੂੰ ਐਂ ਕਰ ਦੇਣਾ, ਅਸੀਂ ਤੁਹਾਨੂੰ ਫਲਾਨਾ ਕਰ ਦੇਣਾ। ਪਰ ਉਹ ਪਰਵਾਹ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਪ੍ਰਬੰਧਕਾਂ ਚ ਕੋਈ ਜਾਨ ਨੀ ਹੈ, ਉਹ ਕੁਛ ਨੀ ਕਰ ਸਕਦੇ। ਇਸ ਕਰਕੇ 2 ਵਜੇ ਆਉਂਦੇ ਨੇ, 2 ਵਜੇ ਤੋਂ ਬਾਅਦ ਆ ਕੇ ਆਪਣਾ ਮੈਚ ਸ਼ੁਰੂ ਕਰਦੇ ਨੇ ਤੇ 3.5-4 ਘੰਟਿਆਂ ਦੇ ਵਿੱਚ 5-6 ਵਜੇ ਨੂੰ ਉਹ ਲੈ ਕੇ ਲੱਖਾਂ ਰੁਪਈਆ ਅੜੰਤਰ ਹੋ ਜਾਂਦੇ ਨੇ, ਤੇ ਕਈ ਵਾਰੀ ਉਹ ਆਉਣ ਜਾਣ ਦਾ ਕਿਰਾਇਆ ਵੀ ਮੰਗਦੇ ਨੇ, ਜਦਕਿ ਬਾਕੀ ਖਿਡਾਰੀਆਂ ਨੂੰ ਤਾਂ ਕੋਈ ਕਿਰਾਇਆ ਨੀ ਦਿੰਦਾ। ਜਿਹੜੇ ਹਾਕੀ ਦੇ, ਫੁੱਟਬਾਲ ਦੇ, ਵਾਲੀਬਾਲ ਦੇ ਖਿਡਾਰੀ ਆਉਂਦੇ ਨੇ ਉਹ 3-3 ਦਿਨ ਖੇਡਦੇ ਨੇ, ਔਰ ਉਹਨਾਂ ਨੂੰ ਖੇਡਾਂ ਦੇ ਜਿਹੜੀਆਂ ਕਿੱਟਾਂ ਵਗੈਰਾ ਵਾ ਉਹ ਵੀ ਬੜੀਆਂ ਮਹਿੰਗੀਆਂ ਲੈਣੀਆਂ ਪੈਂਦੀਆਂ ਨੇ। ਪਰ ਜਿਹੜੇ ਕਬੱਡੀ ਦੇ ਖਿਡਾਰੀ, ਖਾਸ ਤੌਰ ਤੇ ਓਪਨ ਦੇ ਖਿਡਾਰੀ ਹੈ, ਮੈਂ ਦੇਖਦਾ ਵੀ ਇਹ ਫਿਰ ਆ ਕੇ ਇਹਨਾਂ ਨੇ ਨਾ, ਮੈਂ ਜਿੰਨੇ ਟੂਰਨਾਮੈਂਟ ਦੇਖੇ ਨੇ ਦੁਆਰਾ ਜੀ, ਕਿਉਂਕਿ ਮੈਂ ਖੁਦ ਕਈ ਸਾਲ ਲਗਾਤਾਰ ਖੇਡ ਕਲੱਬ ਦੇ ਵਿੱਚ 71 ਦੇ ਤੌਰ ਤੇ ਜ਼ਿੰਮੇਵਾਰੀ ਨਿਭਾਈ ਆ, ਖੁਦ ਭਾਵੇਂ ਮੈਂ ਕਦੇ ਨੀ ਖੇਡਿਆ ਪਰ ਲੋਕਾਂ ਨੂੰ ਖਿਡਾਇਆ ਜ਼ਰੂਰ ਆ। ਮੈਂ ਦੇਖਦਾ ਸੀ ਵੀ ਆ ਕੇ ਇਹ ਨਾ ਸਟੇਡੀਅਮ ਦੇ ਨੇੜੇ ਜਿਹੜੀਆਂ ਮੋਟਰਾਂ ਜਾਂ ਖੇਤ ਉੱਥੇ ਆ ਕੇ ਇਹਨਾਂ ਨੇ ਆਪਣੀਆਂ ਗੱਡੀਆਂ ਲਾਉਣੀਆਂ ਹੁੰਦੀਆਂ ਨਾ, ਤੇ ਉੱਥੇ ਆ ਕੇ ਗੱਡੀਆਂ ਲਾ ਕੇ ਤੇ ਉੱਥੇ ਟੀਕੇ ਟੂਕੇ ਲਾ ਕੇ ਨਾ ਤਿਆਰ ਹੋ ਕੇ ਆਪਦਾ ਮਾਲ ਪੱਤਾ ਛੱਕ ਕੇ ਫੇਰ ਇਹ ਖੇਡ ਮੈਦਾਨ ਚ ਆਉਂਦੇ ਨੇ, ਤੇ ਲੋਕ ਕਹਿੰਦੇ ਨੇ ਅਸੀਂ ਨਸ਼ਾ ਦੂਰ ਕਰਨ ਲਈ ਖੇਡ ਮੇਲੇ ਕਰਾਉਂਦੇ ਆ। ਤੇ ਮੈਨੂੰ ਐਂ ਲੱਗਦਾ ਵੀ ਜਿੰਨੇ ਇਸ ਵੇਲੇ ਸਮਗਲਰ ਪੰਜਾਬ ਦੀਆਂ ਜਗ੍ਹਾ ਚ ਬੰਦ ਨੇ, ਇਹਨਾਂ ਚੋਂ 95% ਕਬੱਡੀ ਦੇ ਖਿਡਾਰੀ, ਤੇ ਫਿਰ ਕੀ ਕਹੀਏ। ਬਿਲਕੁਲ, ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ, ਸਾਡੀਆਂ ਸਰਕਾਰਾਂ ਚਾਹੇ ਅਕਾਲੀ ਦਲ ਦੀ ਸਰਕਾਰ ਸੀ ਚਾਹੇ ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਇਹਨਾਂ ਨੇ ਇਹਨਾਂ ਬੰਦਿਆਂ ਨੂੰ ਅੱਗੇ ਕਰਕੇ ਵਰਲਡ ਕਬੱਡੀ ਕੱਪ ਕਰਾਉਣ ਦੇ ਬਹਾਨਿਆਂ ਦੇ ਨਾਲ ਲੋਕਾਂ ਦਾ ਬੜਾ ਘਾਣ ਕਰਿਆ, ਡਰੱਗ ਜਿਹੜੀ ਹੈ ਘਰ ਘਰ ਚ ਪਹੁੰਚਾਤੀ ਹੈ, ਤੇ ਵੱਡੇ ਵੱਡੇ ਬਿਜ਼ਨਸ ਇਹਨਾਂ ਨੇ ਕੀਤੇ ਨੇ, ਜਿਹੜੇ ਕਿ ਜਗਦੀਸ਼ ਭੋਲੇ ਵਰਗੇ, ਉਹਨਾਂ ਨੇ ਤਾਂ ਨਾਂ ਵੀ ਲਏ ਤੇ ਸੀ ਕਈ ਬੰਦਿਆਂ ਦੇ, ਜਿਹਤੇ ਅਜੇ ਤੱਕ ਕੋਈ ਹਰਕਤ ਨਹੀਂ ਹੋਈ। ਪਰ ਗੱਲ ਇੱਕ ਦੇਖਣ ਵਾਲੀ ਜਿਹੜੀ ਅਗਲੀ ਮੈਨੂੰ ਹੁਣ ਅਗਲਾ ਡਰ ਜਿਹੜਾ ਮੈਂ ਲੱਗਿਆ ਸੀ ਕਿ ਹੁਣ ਇਹ ਬਾਬਿਆਂ ਦੇ ਨਾਂ ਦੇ ਉੱਤੇ, ਕਿਉਂਕਿ ਡਰੱਗ ਸਮਗਲਰਾਂ ਦਾ ਜਿਹੜਾ ਕੰਮ ਸੀ ਉਹ ਪੰਜਾਬੀਆਂ ਨੂੰ ਸਮਝ ਆ ਗਈ ਇਹ ਕੰਮ ਕਿਤੇ ਤੋਂ ਵੀ ਹੋਵੇ। ਹਾਂਜੀ ਜੀ, ਨਾ ਤਾਂ ਜੀ ਇੱਥੇ ਗੁਰੂਆਂ ਦੇ ਨਾਂ ਤੇ ਵੀ ਲੋਕਾਂ ਨੇ ਖੇਡ ਕਲੱਬਾਂ ਬਣਾਈਆਂ ਹੋਈਆਂ ਨੇ, ਤੇ ਹੋਰ ਕਬੱਡੀ ਖਿਡਾਰੀਆਂ ਦੇ ਨਾਂ ਤੇ ਬਣੀਆਂ ਹੋਈਆਂ ਨੇ। ਕਬੱਡੀ ਖਿਡਾਰੀਆਂ ਦਾ ਵੀ ਹੁਣ ਮਤਲਬ ਮੈਂ ਕਿਉਂਕਿ ਉਸ ਕੰਟਰੋਵਰਸੀ ਜਿਵੇਂ ਤੁਹਾਨੂੰ ਕਿਹਾ ਮੈਂ ਪੈਣਾ ਨਹੀਂ ਚਾਹੁੰਦਾ, ਮੈਂ ਜੇ ਕਹਾਂ ਤਾਂ ਕੁਛ ਐਸੇ ਕਬੱਡੀ ਖਿਡਾਰੀਆਂ ਦੇ ਮੈਂ ਨਾਂ ਲੈ ਸਕਦਾ ਵਾ ਪਰ ਮੈਂ ਲੈਣਾ ਨਹੀਂ, ਕਿਉਂਕਿ ਉਹਨਾਂ ਬਾਰੇ ਇਹ ਕਿਹਾ ਜਾਂਦਾ ਵੀ ਉਹ ਆਪਦੇ ਇਲਾਕੇ ਚ ਉਹਨਾਂ ਨੇ ਬਰਾਬਰ ਦਾ ਕੋਈ ਕਬੱਡੀ ਖਿਡਾਰੀ ਉੱਠਣ ਨਹੀਂ ਸੀ ਦਿੰਦੇ ਉਹ, ਤੇ ਉਹਨਾਂ ਨੂੰ ਕੋਈ ਨਾ ਕੋਈ ਹਰਬਾ ਵਰਤ ਕੇ ਇੱਥੋਂ ਤੱਕ ਵੀ ਉਹਨਾਂ ਦੀ ਜਾਨ ਦੇ ਦੁਸ਼ਮਣ ਵੀ ਬਣ ਜਾਂਦੇ ਸੀ ਕਿਉਂਕਿ ਉਹਨਾਂ ਨੂੰ ਉਹ ਉੱਠਣ ਨਹੀਂ ਸੀ ਦਿੰਦੇ। ਸੋ ਇਸ ਕਰਕੇ ਮਤਲਬ ਮੈਂ ਹੁਣ ਕਾਹਨੂੰ ਕਹਾਂ ਤੇ ਹੁਣ ਤੁਸੀਂ ਉਹਨਾਂ ਨੂੰ ਸ਼ਹੀਦ ਕਹੀ ਜਾਓ
ਤੇ ਜੋ ਮਰਜ਼ੀ ਕਹੀ ਜਾਓ ਤੇ ਇੱਕ ਨਾਮੀ ਕਬੱਡੀ ਖਿਡਾਰੀ ਜਿਹੜੇ ਸੀਗੇ ਉਹ ਇੱਕ ਹਾਦਸੇ ਦੇ ਵਿੱਚ ਮਾਰੇ ਗਏ ਸੀ ਤੇ ਉਹਨਾਂ ਦੇ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਤੇ ਹੋਰ ਸਾਰਾ ਕੁਛ ਮਿਲਿਆ ਸੀ ਹੁਣ ਕੀ ਕਹੀਏ ਮਤਲਬ ਇਹਦੇ ਬਾਰੇ ਮਤਲਬ ਚੰਗਾ ਨਹੀਂ ਲੱਗਦਾ ਪਰ ਮੈਂ ਸੋਚਦਾ ਵੀ ਜਿਸ ਮਕਸਦ ਲਈ ਖੇਡਾਂ ਕਰਾਈਆਂ ਜਾਂਦੀਆਂ ਨੇ ਹੁਣ ਉਹ ਮਕਸਦ ਤਾਂ ਬਹੁਤ ਦੂਰ ਚਲਿਆ ਗਿਆ ਹੁਣ ਤਾਂ ਇਹਨਾਂ ਖੇਡ ਮੇਲਿਆਂ ਦੇ ਨਾਂ ਦੇ ਉੱਤੇ ਹੋਰ ਹੀ ਕੁਛ ਹੋਈ ਜਾਂਦਾ ਜਿਹਦੇ ਬਾਰੇ ਸਾਨੂੰ ਫਿਕਰ ਕਰਨ ਦੀ ਲੋੜ ਆ ਪਿੱਛੇ ਜੇ ਸਾਡੇ ਤਾਂ ਲੁਧਿਆਣੇ ਇੱਕ ਦੂਜੇ ਦੇ ਉੱਤੋਂ ਵੀ ਕੈਨੇਡਾ ਕੱਪ ਪਲਾਨਾ ਕੱਪ ਧਮਕਾਨਾ ਕੱਪ ਇਸ ਨਾਂ ਤੇ ਜਿੰਨੀ ਲੁੱਟ ਖਸੁੱਟ ਕੀਤੀ ਆ ਜਾਂ ਜੋ ਕੁਛ ਇੱਥੇ ਹੋਇਆ ਉਹ ਮੈਂ ਮਤਲਬ ਇੱਕ ਪੱਤਰਕਾਰ ਦੇ ਤੌਰ ਤੇ ਬੜਾ ਨੇੜਿਓਂ ਦੇਖਿਆ ਜਿਵੇਂ ਹੁਣ ਨਾਂ ਲੈਣ ਲੱਗਾ ਨਾ ਤਾਂ ਪਤਾ ਨੀ ਕਿਹਦੇ ਕਿਹਦੇ ਬੱਖੀ ਚ ਲੱਗੂਗੀ ਇਹ ਗੱਲ ਤੇ ਕਿਹਨੂੰ ਕਿਹਨੂੰ ਤਕਲੀਫ ਹੋਊਗੀ ਇਸ ਕਰਕੇ ਮੈਂ ਸੋਚਦਾ ਵੀ ਆਪਾਂ ਇਸ ਚੈਪਟਰ ਨੂੰ ਇੱਥੇ ਹੀ ਬੰਦ ਕਰੀਏ ਤੇ ਆਪਾਂ ਆਪਣੇ ਮੁੱਦਿਆਂ ਤੇ ਆਈਏ ਨਹੀਂ ਦੇਖੋ ਗੱਲ ਸਾਹਿਬ ਇੱਕ ਗੱਲ ਹੈ ਚੈਪਟਰ ਤਾਂ ਆਪਾਂ ਨੇ ਹੁਣ ਬੰਦ ਕਰਨਾ ਹੀ ਹੈ ਕਿਉਂਕਿ ਮੁੱਦਿਆਂ ਤੇ ਵੀ ਆਉਣਾ ਹੈ ਨਾ ਤਾਂ ਆਪਾਂ ਨੇ ਕਿਸੇ ਨਾ ਕਿਸੇ ਦਿਨ ਲਾ ਹੀ ਦੇਣੇ ਨੇ ਨਾ ਥੋਤੋਂ ਰਿਹਾ ਜਾਣਾ ਨਾ ਮੇਤੋਂ ਰਿਹਾ ਜਾਣਾ ਇਹ ਤਾਂ ਕੰਮ ਆਪਾਂ ਨੇ ਕਰ ਹੀ ਦੇਣਾ ਅੱਜ ਨੀ ਕੱਲ ਨੂੰ ਕੱਲ ਨੂੰ ਨੀ ਪਰਸੋਂ ਨੂੰ ਜੋ ਵੀ ਜਿਹਾ ਜਿਹਾ ਕੰਮ ਕਰੂਗਾ ਉਹ ਜਿਹਾ ਕੰਮ ਆਪਾਂ ਕਰਕੇ ਹੀ ਹਟਾਂਗੇ ਠੀਕ ਹੈ ਇਸੇ ਕਰਕੇ ਸਾਡੇ ਸਰੋਤੇ ਸ਼ਾਇਦ ਸਾਨੂੰ ਲਾਇਕ ਕਰਦੇ ਹੋਣ ਉਹਨਾਂ ਦੀ ਮਰਜ਼ੀ ਪਰ ਜਿਹੜੀ ਸਹੀ ਗੱਲ ਹੈ ਸਹੀ ਗੱਲ ਮੈਨੂੰ ਜਿਹੜੀ ਗੱਲ ਦਾ ਡਰ ਸੀ ਮੈਂ ਤਾਂ ਕੱਲ ਇਹ ਦੇਖ ਕੇ ਆਪਣੇ ਆਪ ਦੇ ਵਿੱਚ ਮੈਨੂੰ ਇਹ ਡਰ ਸੀ ਵੀ ਹੁਣ ਬਾਬੇ ਕਬੱਡੀ ਕਲਾਮਾਂ ਵਾਲੇ ਪਾਸੇ ਨੂੰ ਜਾ ਰਹੇ ਨੇ ਭਾਈ ਸਰੋਤੇ ਉਹ ਯਾਦ ਰੱਖਿਓ ਮੇਰੀ ਗੱਲ ਅੱਜ ਇਹ ਕਹੀ ਹੋਰ ਆਉਣਗੇ ਅਜੇ ਦੋ ਚਾਰ ਕੀ ਆਏ ਨੇ ਅੱਠ ਦਸ ਹੋਰ ਤਿਆਰ ਬੈਠੇ ਨੇ ਆਹੀ ਕੁਛ ਰਹਿ ਗਿਆ ਬਾਬਿਆਂ ਕੋਲ ਹੋਰ ਕੋਈ ਮੈਦਾਨ ਨਹੀਂ ਬਚਿਆ ਇਸ ਟਾਈਮ ਕਿਉਂਕਿ ਡਰੱਗ ਗੈਂਗਸਟਰ ਸਾਰੇ ਦੇ ਸਾਰੇ ਜਿਵੇਂ ਗਿੱਲ ਸਾਹਿਬ ਨੇ ਕਿਹਾ ਉਹ ਇਧਰਲੇ ਪਾਸੇ ਸੀ ਸ਼ਾਇਦ ਹੁਣ ਬਾਬਿਆਂ ਦਾ ਰੂਪ ਧਾਰ ਕੇ ਅੱਗੇ ਆਉਣਗੇ ਇਹ ਤੁਸੀਂ ਜਾਣਿਓ ਤੁਹਾਡਾ ਕੰਮ ਅਸੀਂ ਜਿਹੜੀ ਗੱਲ ਕਹਿਣੀ ਸੀ ਕਹਿ ਸੀ ਤੁਹਾਡਾ ਜੀ ਦੇਖੋ ਗੱਲ ਪਤਾ ਕੀ ਹੈ ਗੱਲ ਇਹ ਆ ਤੇ ਜਿਸ ਕਲੱਬ ਦੇ ਨਾਲ ਮੈਂ ਜੁੜਿਆ ਰਿਹਾ ਨਾ ਤਾਂ ਉਹਦਾ ਵੀ ਸ਼ਮਸ਼ੇਰ ਸਿੰਘ ਸਪੋਰਟਸ ਕਲੱਬ ਸੀ ਤੇ ਕਈ ਲੋਕ ਸੋਚਦੇ ਸੀ ਵੀ ਕਿਸੇ ਨਿਹੰਗ ਦਾ ਖੇਡਾਂ ਦੇ ਕਲੱਬ ਨਾਲ ਕੀ ਤਾਲਕ ਹੋ ਸਕਦਾ ਵਾ ਨਿਹੰਗ ਤਾਂ ਹੋਰਾਂ ਕੰਮਾਂ ਵਾਸਤੇ ਹੁੰਦੇ ਨੇ ਪਰ ਮੈਂ ਇੱਕ ਗੱਲ ਕਹਿ ਸਕਦਾ ਵੀ ਸਾਡਾ ਜਿਹੜਾ ਗੁਰੂ ਹਰਗੋਬਿੰਦ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਆ ਅੱਜ ਵੀ ਇਹ ਬੜਾ ਇਤਿਹਾਸਕ ਸਕੂਲ ਆ ਬੜਾ ਪੁਰਾਣਾ ਔਰ ਇਸ ਇਲਾਕੇ ਦਾ ਬਹੁਤ ਵੱਡੀ ਦੇਣ ਆ ਤੇ ਗੁਰੂ ਹਰਗੋਬਿੰਦ ਖਾਲਸਾ ਕਾਲਜ ਗੁਰੂ ਸਰਸਦਾਰ ਜਿਹਦੇ ਕਰਕੇ ਸਾਡੇ ਪਿੰਡ ਦਾ ਨਾਂ ਲੋਕ ਜਾਣਦੇ ਨੇ ਮਤਲਬ ਸਾਰੀ ਦੁਨੀਆਂ ਦੇ ਵਿੱਚ ਤਾਂ ਉਹ ਨਿਹੰਗ ਸ਼ਮਸ਼ੇਰ ਸਿੰਘ ਖੁਦ ਅਨਪੜ੍ਹ ਸੀ ਪੂਰੇ ਅਨਪੜ੍ਹ ਉੱਥਾ ਲਾਉਂਦੇ ਸੀ ਉਹ ਤੇ ਬਾਅਦ ਦੇ ਵਿੱਚ ਉਹਨਾਂ ਨੇ ਦਸਤਖਤ ਕਰਨੇ ਸਿੱਖ ਲਏ ਸੀ ਵੈਸੇ ਉਹ ਨਾਂ ਵੀ ਲਿਖ ਲੈਂਦੇ ਸੀ ਆਪਣਾ ਔਖੇ ਸੌਖੇ ਹੁੰਦੇ ਪਰ ਮੈਨੂੰ ਯਾਦ ਹੈ ਵੀ ਅੰਗਰੇਜ਼ਾਂ ਦੇ ਜ਼ਮਾਨੇ ਚ 1921 ਦੇ ਵਿੱਚ ਜਦੋਂ ਇਸ ਸਕੂਲ ਦੀ ਇੰਸਪੈਕਸ਼ਨ ਕਰਨ ਲਈ ਜਿਹੜਾ ਸਿੱਖਿਆ ਅਫਸਰ ਆਇਆ ਉਹ ਗੋਰਾ ਸੀ ਤੇ ਹੁਣ ਵੀ ਸਾਡੇ ਜਿਹੜੀਆਂ ਉੱਥੇ ਗੁਰੂ ਸਰ ਸੁਧਾਰ ਦਾ ਇਤਿਹਾਸ ਲਿਖਿਆ ਹੋਇਆ ਤੇ ਉਹਦੇ ਚ ਇਹ ਗੱਲ ਦਰਜ ਹੈ ਵੀ ਉਸ ਅੰਗਰੇਜ਼ ਅਫਸਰ ਨੇ ਇਹ ਲਿਖਿਆ ਸੀ ਵੀ ਜਿਹੜੀ ਸਕੂਲ ਦੀ ਪ੍ਰਬੰਧਕ ਕਮੇਟੀ ਆ ਉਹਦੇ ਚ ਗੁੱਟਬੰਦੀ ਬੜੀ ਆ ਧੜੇਬੰਦੀ ਬਹੁਤ ਆ ਪਰ ਜਿਹੜਾ ਉਹਦਾ ਮੁਖੀ ਆ ਉਹ ਖੁਦ ਕੋਰਾ ਅਨਪੜ੍ਹ ਹੈ ਪਰ ਉਹਦੀ ਸਿੱਖਿਆ ਪ੍ਰਤੀ ਜਿਹੜੀ ਵਿਦਿਆ ਪ੍ਰਤੀ ਜਿਹੜੀ ਉਹਦੀ ਡੈਡੀਕੇਸ਼ਨ ਆ ਸੋਚ ਉਹਨੂੰ ਦੇਖਦੇ ਆ ਮੈਂ ਅੱਜ ਹੀ ਇਸ ਸਕੂਲ ਨੂੰ ਮੈਂ ਅੱਜ ਹੀ ਮਾਨਤਾ ਦਿੰਦਾ ਜੇ ਅੱਜ ਇਹਨੂੰ ਮਾਨਤਾ ਨਾ ਦਿੱਤੀ ਤਾਂ ਮੇਰੇ ਖਿਆਲ ਚ ਦੇਰ ਹੋ ਜੂਗੀ ਸੋ ਮਤਲਬ ਐਸੇ ਬੰਦੇ ਵੀ ਹੈਗੇ ਨਿਹੰਗ ਸ਼ਮਸ਼ੇਰ ਸਿੰਘ ਮਤਲਬ ਉਹਨਾਂ ਨੇ ਸਾਡੇ ਇੱਥੇ ਪੂਰਨਮਾਸ਼ੀ ਦਾ ਦਿਨ ਲੱਗਦਾ ਗੁਰਦੁਆਰਾ ਸਾਹਿਬ ਚ ਤੇ ਜਦੋਂ ਨਿਹੰਗ ਸ਼ਮਸ਼ੇਰ ਸਿੰਘ ਨੇ ਇੱਥੇ ਪਾਠਸ਼ਾਲਾ ਸ਼ੁਰੂ ਕੀਤੀ ਕਿਉਂਕਿ ਉਹਨਾਂ ਦਾ ਤਰਕ ਇਹ ਸੀ ਵੀ ਜੇ ਲੋਕਾਂ ਨੂੰ ਸਿੱਖੀ ਨਾਲ ਜੋੜਨਾ ਗੁਰਬਾਣੀ ਨਾਲ ਜੋੜਨਾ ਤਾਂ ਉਹਨਾਂ ਨੂੰ ਵਿਦਿਆ ਬੜੀ ਜ਼ਰੂਰੀ ਹੈ ਕਿਉਂਕਿ ਗੁਰਬਾਣੀ ਮੱਥੇ ਟੇਕਣ ਨਾਲ ਨਹੀਂ ਕੰਮ ਚੱਲਦਾ ਇਹਨੂੰ ਰੁਮਾਲਿਆਂ ਚ ਲਪੇਟ ਕੇ ਰੱਖਣ ਦੀ ਨਹੀਂ ਮਸਲਾ ਹੈਗਾ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਪੜ੍ਹਨ ਤੇ ਉਹਦੇ ਤੇ ਅਮਲ ਦੀ ਲੋੜ ਹੈ ਸੋ ਇਸ ਕਰਕੇ ਉਹਨਾਂ ਨੇ ਕਿਹਾ ਵੀ ਪਹਿਲਾਂ ਪਾਠਸ਼ਾਲਾ ਸ਼ੁਰੂ ਕਰਾਂਗੇ ਤੇ ਉਹਨਾਂ ਨੇ ਪਹਿਲਾਂ ਹੱਥੀ ਕੱਚੇ ਕਮਰੇ ਬਣਾ ਕੇ ਪ੍ਰਾਇਮਰੀ ਪਾਠਸ਼ਾਲਾ ਸ਼ੁਰੂ ਕੀਤੀ ਤੇ 1921 ਤੱਕ ਆਉਂਦੇ ਆਉਂਦੇ ਹਾਈ ਸਕੂਲ ਖੜਾ ਕਰਤਾ ਤੇ ਉਹਨਾਂ ਮਤਲਬ ਉਸ ਨਿਹੰਗ ਸ਼ਮਸ਼ੇਰ ਸਿੰਘ ਦੀ ਦੇਣ ਸੀ ਜਿਹੜਾ ਖੁਦ ਅਨਪੜ੍ਹ ਸੀ ਜੇ ਅੱਜ ਸਾਡੇ ਇਲਾਕੇ ਚ ਵਿਦਿਆ ਦਾ ਬੂਟਾ ਲੱਗਿਆ ਇੱਥੋਂ ਵੱਡੇ ਵੱਡੇ IAS ਅਫਸਰ IPS ਅਫਸਰ ਪਤਾ ਨੀ ਕਿੰਨੀਆਂ ਵੱਡੇ ਅਹੁਦਿਆਂ ਤੇ ਲੋਕ ਪਹੁੰਚੇ ਨੇ
मैं समझना भी उस अनपढ़ बाबे का बहुत वड्डा रोल आ, पर आ जे बाबे की हम तुम गल की यह तरह जिन्हों कहने इन्हों कमरे वर्गियां पिंजड़िया ने पा के चिट्टे चोले जो कुछ करते हैं वो आपां नूं पता ही है। कल मैं मूह खिलाई जाने आप बस करो जी मैं मैनू सवाल जहां हूं आने लगे गिल साहब एक मैं थोड़े गल करनी चाहूं देखो मैं पहला गल करके हटिया गिल साहब जी सही गल है सही आंदी है बाबा प्रेम सिंह मराले वाले अपने आप पढ़े लिखे इंसान जब मैं उन्होंने हिस्ट्री पढ़ी है देखिया श्रोमणी कमेटी के मैंबर भी रहे ने अपने इलाके टांडे दे नेड़े तेड़े उधरले पासे गरीबी किन्नी पहाड़ी दी मार हेठ जमीन आई हुई अपने भाईचारे नूं उत्ते चुकण दे लई सिक्खी दे प्रति उन्हां दा ना प्यार सी उन्हां ने अपनी जिंदगी वार दित्ती बाबा प्रेम सिंह मराले वालिआं ने उन्होंने इको गल कही सी कि पढ़ाई है जिहड़ी तुहानूं किते लैके जा सकदी आ तुसीं एजुकेशन नूं प्यार करो स्कूल भी खोले कॉलेज भी बणाए श्रोमणी कमेटी तों भी मदद लई अज असी उन्हों की सोच न सोच तो हट के उही कम करन लगे जड़े बाबा प्रेम सिंह मराले वाले ने सानू करन तो रोकिया सी पंगा तो यह भी पैंदा बहुत चंगे बंदियां दियां गल्लां सुनो उन्हां दियां गल्लां दे उत्ते पहरा दो सब तो बड़ी गल हुंदी है पर जे हरक गारी बारी हुई भी बाबियां दे पिछे पै जाणा बाबियां दी ही गल्लां सुनी जाणियां उह भी कोई चंगियां नहीं हैगियां जे खेडां तक भी बाबियां नूं ले आए हो वधिया गल है गुरु हरगोबिंद सिंह उन्होंने भी जिहड़ी भलवानी दे होर इदां दे खेडां दे विच पता लग्या कि बड़ी उन्हां दी वड्डी देण सी इदां दीआं तां साडी सिख धर्म दे विच वड्डीआं उदाहरणां ने पर हौली हौली अज दे जमाने दे विच जिस तरीके दे नाल गैंगस्टरां तों हट के जिवें हुण चेंज आई है थोड़ी बदलाव की गल आ रही है ते बाबे ही रह गए हुण कल्ले जिहड़े थोड़ा जिहा दूजे पासे नूं बदलाव लिआउण दी कोशिश करनगे भी इन्हां तों बच के कबड्डी क्लब वालिओ नहीं तो फिर चन्न परदेसी बैठा है कि ते नाल दी नाल बाबिया ने सानू होर ना कोई घेर ना पै जे तुसी अपना हिसाब खुद रखियो थोड़ी अपनी जिम्मेवारी है अपनी मर्जी है। गल साहब एक ब्रेक लै लिये ब्रेक तो मारो चलते हैं अगले प्रोग्राम पर जी रेडियो चन्न परदेसी ते डीजे सोनी एंटरटेनमेंट वाले करा रहे ने इंडियन एप्लस इंडियाना दे विच करण औजला दा शो याद रखना 14 मई वधेरी जानकारी लई कॉल करो दर्शन बसराओ 815-557-4999 डीजे सोनी 513-600-4447 या फिर जसप्रीत गोले वाला जी नू 317-410-9173 मेनू तो समझ नहीं लगती भी जे बंदे ने फैमिली फंक्शन करना होवे ता किथे करे सिंपल है जी बिग बाजार प्लाजा ते जे ग्रोसरी लेनी होवे ता बिग बाजार प्लाजा ते जे ज्वेलरी लेनी होवे बिग बाजार प्लाजा ते जे दिल करे इंडियन फूड खान दा सिंपल है जी बिग बाजार प्लाजा मेनू तो यकीन ही नहीं हुंदा कि बिग बाजार प्लाजा च इना कुछ मिल सकता मिलूगा जी मिलूगा 100% मिलूगा बिग बाजार प्लाजा कैटरिंग दी सर्विस भी प्रोवाइड करता है सो फैमिली फंक्शंस अते कॉर्पोरेट इवेंट्स लई हमेशा याद रखो बिग बाजार प्लाजा बिग बाजार प्लाजा च ब्लू डायमंड बैंकेट हॉल च कॉल करन लई नंबर नोट कर लो 317-406-9924 317-406-9924 बिग बाजार तो इंडियन ग्रोसरी स्वीट्स या कैटरिंग सर्विस लई नंबर नोट कर लो 317-640-2400 317-640-2400 बिग बाजार प्लाजा दा पता नोट कर लो नियर 465 एमरसन एक्सिट 5425 ईस्ट थॉमसन रोड इंडियन एप्लस इंडियाना 4-6-2-3-7 जलसा अगली गल करिए पता लगे भारत विच फिरकू दंगे किन्नी तेजी नाल बढ़ रहे ने की कहंदे ने अंकड़े एदा हिसाब किताब लाया तां तुसी हैगा पर किवें रुकणगे किधर नूं जा रहा भारत हाँ जी जिहड़ी नैशनल क्राइम रिकॉर्ड ब्यूरो आ उहदे 2020 दे अंकड़े जिहड़े ने उह बड़े परेशान करन वाले आ मन बड़ा दुखी हुंदा उहनां नूं पढ़ के क्योंकि सारे देश च जिस तरह दे फिरकू हिंसा जिस तरह दीआं झड़पां पिछले साल दे मुकाबले च वड्डा वाधा होया इस बार बहुत वड्डा वाधा होया
ਪਿਛਲੇ ਕੁਝ ਦਿਨਾਂ ਚ ਜੇ ਆਪਾਂ ਦੇਖੀਏ ਤਾਂ ਭਾਰਤ ਦੇ ਵੱਖ ਵੱਖ ਸੂਬਿਆਂ ਚ ਤੜਕੂ ਝੜਪਾਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਇਹਨਾਂ ਚ ਸਭ ਤੋਂ ਵੱਡੀ ਤੇ ਤਾਜ਼ਾ ਘਟਨਾ ਜਿਹੜੀ ਉਹ ਦਿੱਲੀ ਦੇ ਜਹਾਂਗੀਰਪੁਰੀ ਇਲਾਕੇ ਦੀ, ਜਿੱਥੇ ਹਨੂੰਮਾਨ ਜਯੰਤੀ ਮੌਕੇ ਸ਼ੋਭਾ ਯਾਤਰਾ ਦੌਰਾਨ ਹਿੰਸਾ ਭੜਕੀ। ਇਸ ਹਿੰਸਾ ਚ ਭਾਵੇਂ ਮੌਤ ਕੋਈ ਨੀ ਹੋਈ ਪਰ 9 ਲੋਕ ਜ਼ਖਮੀ ਜ਼ਰੂਰ ਹੋਏ ਨੇ, ਜਿਨ੍ਹਾਂ ਤੋਂ 7 ਪੁਲਿਸ ਮੁਲਾਜ਼ਮ। ਪਰ ਸਵਾਲ ਹਾਲੇ ਵੀ ਇਹੀ ਕਾਇਮ ਹੈ ਕਈ ਦੇਸ਼ ਚ ਫਿਰਕੂ ਦੰਗਿਆਂ ਦੀਆਂ ਘਟਨਾਵਾਂ ਕਿੰਨੀਆਂ ਵਧੀਆਂ, ਅੰਕੜੇ ਕੀ ਕਹਿੰਦੇ ਨੇ। ਸਾਲ 2020 ਚ ਦੰਗਿਆਂ ਦੀਆਂ ਕੁੱਲ 857 ਘਟਨਾਵਾਂ ਵਾਪਰੀਆਂ, 857 ਤੇ 2019 ਦੇ ਮੁਕਾਬਲੇ 94% ਵਾਧਾ ਦਰਜ ਕੀਤਾ ਗਿਆ। 94% ਵਾਹ। ਫਿਰਕੂ ਦੰਗਿਆਂ ਦੀਆਂ ਘਟਨਾਵਾਂ ਚ ਅਚਾਨਕ ਵਾਧੇ ਦਾ ਕਾਰਨ ਦਿੱਲੀ ਹੈ। 2014 ਤੋਂ 2019 ਵਿਚਕਾਰ ਦਿੱਲੀ ਚ ਫਿਰਕੂ ਦੰਗਿਆਂ ਦੀਆਂ ਸਿਰਫ 2 ਘਟਨਾਵਾਂ ਹੋਈਆਂ, ਪਰ 2020 ਚ ਇਹਨਾਂ ਘਟਨਾਵਾਂ ਦੀ ਗਿਣਤੀ ਵੱਧ ਕੇ 520 ਤੱਕ ਪਹੁੰਚ। ਅੱਛਾ। ਤੇ ਇਹਦੇ ਕਰਕੇ ਹੀ ਦੇਸ਼ ਭਰ ਦੇ ਅੰਕੜਿਆਂ ਚ ਉਛਾਲ ਆਇਆ। ਪਿਛਲੇ ਸਮੇਂ ਗ੍ਰਹਿ ਮੰਤਰਾਲੇ ਦੇ ਨੇ ਸੰਸਦ ਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਆ ਉਹਦੇ ਮੁਤਾਬਕ 2016 ਤੋਂ 2020 ਦੇ ਵਿਚਾਲੇ ਜਿਹੜੇ ਧਾਰਮਿਕ ਤੇ ਫਿਰਕੂ ਦੰਗੇ ਹੋਏ ਨੇ ਉਹਨਾਂ ਦੇ 3399 ਮਾਮਲੇ ਸਾਹਮਣੇ ਆਏ, ਤੇ ਇਹ ਅੰਕੜੇ ਕਾਫੀ ਸਾਫ ਤੇ NCERB ਦੇ ਅੰਕੜਿਆਂ ਨਾਲ ਮੇਲ ਵੀ ਖਾਂਦੇ ਨੇ। NCERB ਦੇ ਮੁਤਾਬਕ ਸਾਲ 2014 ਤੋਂ 2020 ਤੱਕ ਫਿਰਕੂ ਦੰਗਿਆਂ ਦੀਆਂ 5417 ਘਟਨਾਵਾਂ ਦਰਜ, ਤੇ ਜੇ ਇਹਨੂੰ ਕਾਂਗਰਸ ਤੇ ਬੀਜੇਪੀ ਦੇ ਨਾਲ ਜੋੜ ਕੇ ਦੇਖਣਾ ਹੋਵੇ ਤਾਂ ਕਾਂਗਰਸ ਤੇ ਬੀਜੇਪੀ ਦੇ ਕਾਰਜਕਾਲ ਦੌਰਾਨ ਰਾਜ ਦੌਰਾਨ ਫਿਰਕੂ ਦੰਗਿਆਂ ਦੀਆਂ ਘਟਨਾਵਾਂ ਦੀ ਤੁਲਨਾ ਕਰਨ ਦਾ ਕੋਈ ਸਿੱਧਾ ਤਰੀਕਾ ਤਾਂ ਭਾਵੇਂ ਨਹੀਂ ਹੈ, ਪਰ ਸਾਲ 2014 ਚ NCERB ਦੰਗਿਆਂ ਨੂੰ ਫਿਰਕੂ ਜਾਂ ਹੋਰ ਖੇਤਰੀ ਜਾਤ ਜਾਂ ਭਾਈਚਾਰੇ ਨਾਲ ਸੰਬੰਧਿਤ ਦੰਗੇ ਦੇ ਰੂਪ ਚ ਵਰਗੀਕਰਨ ਨਹੀਂ ਸੀ ਕਰਦਾ, ਇਹਨੂੰ ਇਸ ਤਰੀਕੇ ਨਾਲ ਰਿਕਾਰਡ ਚ ਦਰਜ ਨਹੀਂ ਸੀ ਕੀਤਾ ਜਾਂਦਾ। ਹਾਲਾਂਕਿ ਗ੍ਰਹਿ ਮੰਤਰਾਲੇ ਨੇ ਸਾਲ 2006 ਤੋਂ ਲੈ ਕੇ 2012 ਦਰਮਿਆਨ ਫਿਰਕੂ ਦੰਗਿਆਂ ਦੀਆਂ ਜਿਹੜੀਆਂ ਘਟਨਾਵਾਂ ਸੀ ਉਹਨਾਂ ਦੀ ਗਿਣਤੀ ਜ਼ਰੂਰ ਜਾਰੀ ਕੀਤੀ ਹੈ। ਇਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਦੋਵਾਂ ਸਰਕਾਰਾਂ ਦੌਰਾਨ ਸਥਿਤੀ ਕਿਵੇਂ ਰਹੀ ਹੈ। ਗ੍ਰਹਿ ਮੰਤਰਾਲੇ ਵੱਲੋਂ ਜਾਰੀ ਅੰਕੜਿਆਂ ਮੁਤਾਬਕ 2008 ਚ ਕਾਂਗਰਸ ਲਈ ਫਿਰਕੂ ਦੰਗਿਆਂ ਦੇ ਸੰਬੰਧ ਚ ਸਭ ਤੋਂ ਖਰਾਬ ਸਮਾਂ ਰਿਹਾ। ਇਸ ਸਾਲ ਦੇ ਵਿੱਚ 943 ਘਟਨਾਵਾਂ ਦਰਜ ਹੋਈਆਂ ਟੋਟਲ ਦੇਸ਼ ਭਰ ਚ, ਤੇ ਸਾਲ 2014 ਚ NCERB ਦੇ ਅਨੁਸਾਰ 1227 ਫਿਰਕੂ ਘਟਨਾਵਾਂ ਵਾਪਰੀਆਂ। ਇਸੇ ਸਾਲ ਬੀਜੇਪੀ ਸੱਤਾ ਚ ਵਾਪਸੀ ਕਰਦੀ ਹੈ। ਜੇ ਦੋਵਾਂ ਪਾਰਟੀਆਂ ਦੇ ਕਾਰਜਕਾਲ ਦੀ ਤੁਲਨਾ ਕੀਤੀ ਜਾਵੇ ਤਾਂ 2006 ਤੋਂ 12 ਕਾਂਗਰਸ ਦਾ 6 ਸਾਲ ਦਾ ਕਾਰਜਕਾਲ ਵਿਚਕਾਰ ਫਿਰਕੂ ਦੰਗਿਆਂ ਦੀਆਂ ਕੁੱਲ 5142 ਘਟਨਾਵਾਂ ਦਰਜ ਹੋਈਆਂ, ਜਦਕਿ ਦੂਜੇ ਪਾਸੇ ਜੇ 2014 ਤੋਂ ਨਰਿੰਦਰ ਮੋਦੀ ਦੀ ਸਰਕਾਰ ਦੇ ਕਾਰਜਕਾਲ ਦਾ 2020 ਤੱਕ ਦਾ ਭਾਜਪਾ ਦਾ 6 ਸਾਲ ਦਾ ਕਾਰਜਕਾਲ ਦੇਖਣਾ ਹੋਵੇ ਤਾਂ 5417 ਘਟਨਾਵਾਂ ਜਿਹੜੀਆਂ ਨੇ ਉਹ ਪੁਲਿਸ ਦੇ ਰਿਕਾਰਡ ਅਨੁਸਾਰ ਦਰਜ ਕੀਤੀਆਂ। ਤੇ ਭਾਰਤ ਚ ਫਿਰਕੂ ਦੰਗਿਆਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ 2020 ਦੇ ਵਿੱਚ ਹੌਲੀ ਹੌਲੀ ਘੱਟ ਰਹੀਆਂ ਸੀਗੀਆਂ, ਪਰ ਘੱਟ ਘਟਨਾਵਾਂ ਦਾ ਇਹ ਮਤਲਬ ਨਹੀਂ ਹੈ ਵੀ ਪੀੜਤ ਵੀ ਘੱਟ ਗਏ। ਜੇ ਪੀੜਤਾਂ ਦੀ ਗਿਣਤੀ ਕਰਨੀ ਹੋਵੇ ਤਾਂ ਸਾਲ 2014 ਚ 1227 ਫਿਰਕੂ ਘਟਨਾਵਾਂ ਚ 2001 ਲੋਕ ਪੀੜਤ ਹੋਏ ਨੇ, ਤੇ 2018 ਤੱਕ ਘਟਨਾਵਾਂ ਦੀ ਗਿਣਤੀ ਸਿਰਫ 512 ਸੀ, ਪਰ ਦੰਗਾ ਪੀੜਤਾਂ ਦੀ ਗਿਣਤੀ 812 ਸੀ। ਕੁੱਲ ਪੀੜਤਾਂ ਦਾ ਅਨੁਮਾਨ 2019 ਤੇ 2020 ਚ ਘੱਟ ਜ਼ਰੂਰ ਹੋਇਆ, ਪਰ ਘਟਨਾਵਾਂ ਦੇ ਦਰਜ ਹੋਣ ਦੇ ਬਾਵਜੂਦ 2017 ਤੇ 18 ਦੌਰਾਨ ਇਹ ਅੰਕੜਾ ਸਾਰਿਆਂ ਨਾਲੋਂ ਉੱਤੇ ਸਭ ਤੋਂ ਉੱਪਰ ਰਿਹਾ। ਸੋ ਤੁਹਾਡਾ ਜੀ, ਜਿਸ ਢੰਗ ਨਾਲ ਇਸ ਵੇਲੇ ਦੇਸ਼ ਦੇ ਵਿੱਚ ਫਿਰਕੂ ਘਟਨਾਵਾਂ ਵਾਪਰਦੀਆਂ ਨੇ ਰੋਜ਼, ਬਲਕਿ ਜੇ ਨਾ ਵੀ ਵਾਪਰਨ ਤਾਂ ਸਭ ਦੇ ਮਨ ਚ ਇੱਕ ਭੈ ਤੇ ਡਰ ਜ਼ਰੂਰ ਬਣਿਆ ਹੋਇਆ ਕਿ ਪਤਾ ਨੀ ਕਦੋਂ ਕਿੱਥੇ ਅੱਗ ਲੱਗ ਜਾਣੀ, ਪਤਾ ਨੀ ਕਦੋਂ ਕਿੱਥੇ ਪੱਥਰਬਾਜ਼ੀ ਹੋ ਜਾਣੀ ਹੈ, ਪਤਾ ਨੀ ਕਦੋਂ ਕਿਹੜੇ ਇਲਾਕੇ ਚ ਕਿਹੜੀ ਸ਼ਿਵ ਸੈਨਾ ਜਾਂ ਕਿਹੜੀ ਹਿੰਦੂ ਸੈਨਾ ਜਾਂ ਕਿਹੜੀ
जागृति मंच या किने चाके झंडा कदों की कर देना इहदे बारे लोगों नूं फिकर जिहड़ा वा ओह हर वेले सता रहा। जी मैडम बिलकुल बिलकुल इच कोई शक नहीं। गिल साहब एक मेरे एक सामने खबर पई है, मैं चाहुंदा सी ओहदा, मैनूं पता तुहाडी शायद तैयारी ना होवे पर मैं तेनूं पुछ ही लैना, छोटा जिहा सवाल है। हरे इनकलाब दा माड़ा असर मिट्टी ते पिया, पानी ते पिया, आलमी तपश ते पैण दा दावा भी करिया साडे खेती मंत्री तोमर जी ने। तोमर जी ने अज इक बयान देता ट्रिब्यून दे पहले पेज ते छापिया है, पंजाब दे किसान अपनी फसल बेचते ने खुद नहीं खांदे, बाकी दे भारत दे भी इदां ही करदे ने। इह तोमर नूं कित्थों पता लग्गा इह चीज दा? इस गल च कुछ हद तक सच्चाई हैगी आ, पूर्ण तौर से तो सच्चाई नहीं मैं कहना, लेकिन कुछ हद तक सच्चाई हैगी आ। क्योंकि जे तुसी जिहड़ियां साडियां फसलां ने जे उन्हां च जहरां दी मकदार देखनी होवे तां तुसी इह कह सकदे हो वी जे तुसी क्वांटल आलू खाधे ने तां इह समझ लो वी तुसी 8 किलो जहर भी खाधी। जे तुसी साल भर च क्वांटल आलू पा लेना तां 8 किलो जहर भी खाधी, क्योंकि 8% आलूआं दे विच जहरीला मादा इस वेले चल रहा पंजाब दे विच। इवें मूंगी वर्गी दाल जिहड़ी जिहनूं बड़ी सधारण दाल मन्निया जांदा सी उहदे उत्ते भी जिहड़ी कीटनाशक छिड़का है उह इन्ना ज्यादा वध गया बई उहदा उहनूं खाण योग नहीं मन्निया जांदा। ਤੇ ਬਹੁਤ ਸਾਰੇ ਪੰਜਾਬ ਦੇ ਲੋਕ ਤੋਮਰ ਸਾਹਿਬ ਦੀਆਂ ਸਾਰੀਆਂ ਗੱਲਾਂ ਨਾਲ ਤਾਂ ਸਹਿਮਤ ਹੋਣਾ ਮੁਸ਼ਕਿਲ ਹੈ, ਪਰ ਇਹ ਗੱਲ ਪੱਕੀ ਆ ਕਿ ਜਿਹੜੇ ਪੰਜਾਬ ਦੇ ਲੋਕ ਮਾੜੇ ਮੋਟੇ ਰੱਜੇ ਪੁੱਜੇ ਕਹਿ ਲਓ ਜਾਂ ਰੋਟੀ ਖਾਂਦੇ ਕਹਿ ਲਓ ਜਾਂ ਮਿਡਲ ਕਲਾਸ ਕਹਿ ਲਓ, ਉਹ ਮੈਨੂੰ ਨੀ ਪਤਾ ਵੀ ਜਿਹੜੀ ਉਹ ਕਣਕ ਮੱਧ ਪ੍ਰਦੇਸ਼ ਦੀ ਸਮਝ ਕੇ ਖਾ ਰਹੇ ਨੇ ਉਹ ਸੱਚੀ ਮੁੱਚੀ ਮੱਧ ਪ੍ਰਦੇਸ਼ ਤੋਂ ਆਉਂਦੀ ਵੀ ਆ ਜਾਂ ਨਹੀਂ ਆਉਂਦੀ, ਇਹਦੇ ਬਾਰੇ ਤਾਂ ਮੈਂ ਦਾਅਵਾ ਨਹੀਂ ਕੋਈ ਕਰਦਾ। ਪਰ ਪੰਜਾਬ ਦੇ ਵਿੱਚ ਇੱਕ ਪ੍ਰਚਲਿਤ ਗੱਲ ਆ ਕਿ ਹੁਣ ਤੁਸੀਂ ਜਿਹੜੀ ਮਰਜ਼ੀ ਚੱਕੀ ਤੇ ਜਾਓ, ਜਿਹੜੇ ਮਰਜ਼ੀ ਕਰਿਆਨੇ ਦੀ ਦੁਕਾਨ ਤੇ ਜਾਓ, ਜਿਹੜੇ ਮਰਜ਼ੀ ਵੱਡੇ ਸਟੋਰ ਚ ਜਾਓ, ਤੇ ਉੱਥੇ ਤੁਹਾਨੂੰ ਇਹ ਲਿਖਿਆ ਮਿਲੂਗਾ ਮੱਧ ਪ੍ਰਦੇਸ਼ ਦੀ ਕਣਕ, ਤੇ ਉਹ ਕਣਕ ਆਮ ਨਾਲੋਂ ਮਹਿੰਗੀ ਵੀ ਤੁਹਾਨੂੰ ਲੈਣੀ ਪੈਂਦੀ ਹੈ, ਤੇ ਉਹ ਲੋਕ ਉਹਦਾ ਆਟਾ ਖਾ ਕੇ ਜ਼ਿਆਦਾ ਖੁਸ਼ ਰਹਿੰਦੇ ਨੇ, ਭਾਵ ਜਿਹੜੀ ਪੰਜਾਬ ਵਾਲੀ ਕਣਕ ਆ ਉਹਨੂੰ ਲੋਕ ਉਹਦੇ ਤੋਂ ਥੋੜਾ ਗੁਰੇਜ਼ ਕਰਦੇ ਆ, ਕਿਉਂਕਿ ਉਹਦੇ ਚ ਜ਼ਹਿਰ ਦੀ ਮਾਤਰਾ ਕਾਫੀ ਜ਼ਿਆਦਾ। ਇਹ ਨਹੀਂ ਜਿਹੜਾ ਝੋਨਾ ਹੈ ਇਹਦੇ ਬਾਰੇ ਤਾਂ ਆਪਾਂ ਅੱਜ ਵੀ ਕਈ ਵਾਰੀ ਗੱਲ ਕਰ ਚੁੱਕੇ ਹਾਂ ਵੀ ਝੋਨਾ ਪੰਜਾਬ ਦੀ ਫਸਲ ਤਾਂ ਹੈ ਹੀ ਨਹੀਂ ਸੀ, ਇਹ ਤਾਂ ਹਰੇ ਇਨਕਲਾਬ ਵੇਲੇ ਪੰਜਾਬੀਆਂ ਦੇ ਗੜ ਪਾ ਤੀ, ਤੇ ਜਿਹਦੇ ਨਾਲ ਸਾਡੇ ਦੋ ਨੁਕਸਾਨ ਹੋਏ ਨੇ ਵੱਡੇ, ਇੱਕ ਤਾਂ ਵਾਤਾਵਰਨ ਬਹੁਤ ਵਿਗੜ ਗਿਆ ਤੇ ਦੂਜਾ ਧਰਤੀ ਹੇਠਲਾ ਪਾਣੀ ਅਸੀਂ ਨਿਮੇੜ ਹੀ ਦਿੱਤਾ, ਤੇ ਇਸ ਵੇਲੇ 300-400 ਫੁੱਟ ਤੇ ਬੋਰ ਹੋ ਰਹੇ ਨੇ, ਜਿਹੜਾ ਬੋਰ ਜਿਹੜਾ ਪਾਣੀ ਸਾਡੇ 25-30 ਫੁੱਟ ਤੇ ਪਿਆ ਸੀਗਾ, ਕਈ ਥਾਵਾਂ ਤੇ ਤਾਂ 20 ਫੁੱਟ ਤੇ ਨਲਕਾ ਲੱਗ ਜਾਂਦਾ ਸੀ, ਤੇ ਅੱਜ ਨਲਕੇ ਤਾਂ ਖਤਮ ਹੋ ਗਏ ਪੰਜਾਬ ਚੋਂ। ਜਿਹੜੇ ਸਬਮਰਸੀਬਲ ਪੰਪ ਨੇ ਉਹ ਵੀ ਮੈਂ ਹੋਈ ਯਾਰ ਦੇ ਘਰੇ ਜਿਹੜਾ ਪੰਪ ਪਹਿਲਾਂ 225 ਫੁੱਟ ਤੇ ਲੱਗਿਆ ਸੀ ਉਹ 350 ਫੁੱਟ ਤੇ ਲਾਇਆ ਜਾ ਕੇ ਤਾਂ ਪਾਣੀ ਆਇਆ ਚੰਗਾ, ਤੇ ਅਜੇ ਵੀ ਮਤਲਬ ਉਹਦੇ ਬਾਰੇ ਕਿਹਾ ਨਹੀਂ ਜਾ ਸਕਦਾ। 700-700 ਤੋਂ ਉੱਪਰ ਜਿਹੜਾ ਸਾਡੇ ਟੀਡੀ ਅਸੀਂ ਜਿਹੜਾ ਉਹ ਚਲਿਆ ਗਿਆ, ਤੇ ਇਹ ਠੀਕ ਹੈ ਗੱਲ ਵੀ ਜਿਹੜਾ ਝੋਨਾ ਅਸੀਂ ਪੈਦਾ ਕਰਦੇ ਹਾਂ ਉਹਦਾ 80% ਦੇ ਕਰੀਬ ਅਸੀਂ ਕੇਂਦਰੀ ਭੰਡਾਰ ਦੇ ਵਿੱਚ ਜਮ੍ਹਾਂ ਕਰ ਦਿੰਦੇ ਹਾਂ, ਤੇ ਜਿਹੜਾ ਬਾਕੀ ਸੂਬਿਆਂ ਦੇ ਲੋਕ ਖਾਂਦੇ ਨੇ ਵਿਦੇਸ਼ਾਂ ਚ ਕਿੰਨਾ ਕੁ ਜਾਂਦਾ ਇਹਦੇ ਬਾਰੇ ਮੈਨੂੰ ਨੀ ਪਤਾ ਹੈ, ਕਿਉਂਕਿ ਮੈਂ ਇਹਦੇ ਅੰਕੜੇ ਤੁਸੀਂ ਕਿਹਾ ਵੀ ਮੈਨੂੰ ਇਸ ਤਰ੍ਹਾਂ ਦਾ ਪਤਾ ਹੁੰਦਾ ਵੀ ਤੁਸੀਂ ਇਹ ਗੱਲ ਛੇੜਨੀ ਆ, ਤਾਂ ਮੈਂ ਕਿਉਂਕਿ ਇਹ ਖਬਰ ਦੇ ਵਿੱਚ ਵੀ ਨੀ ਲਿਖਿਆ ਹੋਇਆ ਇਸ ਖਬਰ ਦੇ ਵਿੱਚ ਜਾਣਕਾਰੀ ਹੈ ਨੀ ਗੀ, ਜੇ ਮੈਨੂੰ ਤੁਸੀਂ ਪਹਿਲਾਂ ਮਾੜਾ ਜਿਹਾ ਇਸ਼ਾਰਾ ਕੀਤਾ ਹੁੰਦਾ ਤਾਂ ਮੈਂ ਇਹਦੇ ਲਈ ਥੋੜੀ ਬਹੁਤੀ ਤਿਆਰੀ ਕਰਕੇ ਆਉਂਦਾ, ਤਾਂ ਮੈਨੂੰ ਪਤਾ ਮੈਂ ਤੁਹਾਨੂੰ ਮੈਂ ਸਾਡੇ ਕੀ ਪੋਜੀਸ਼ਨ ਆ ਸਾਡੇ। ਤੁਸੀਂ ਬਿਲਕੁਲ ਸਹੀ ਹੋ, ਗੱਲ ਉਹਨਾਂ ਨੇ ਹਰਿਆਣੇ ਦੀ ਨੀ ਕੀਤੀ, ਗੱਲ ਯੂਪੀ ਦੀ ਨੀ ਕੀਤੀ, ਰਾਜਸਥਾਨ ਦੀ ਨੀ ਕੀਤੀ, ਬਾਕੀ ਸਾਰੇ ਕਿਸਾਨ ਵੀ ਤਾਂ ਇਹੀ ਕਰਦੇ ਨੇ ਨਾ, ਉੱਥੇ ਦਵਾਈਆਂ ਦਾ ਅਸਰ ਹੈ, ਕੱਲੇ ਪੰਜਾਬ ਦੇ ਕਿਸਾਨਾਂ ਦੀ ਗੱਲ, ਪੰਜਾਬ ਦੇ ਕਿਸਾਨ ਹਾਂ ਉਹ ਤੁਹਾਨੂੰ ਦੱਸਿਆ ਵੀ ਉਹ ਤਾਂ ਉਹਦੀ ਗੱਲ ਨਾਲ ਮੈਂ ਸਹਿਮਤ ਨਹੀਂ ਹੈਗਾ, ਕਿਉਂਕਿ ਪਰ ਇਹ ਗੱਲ ਪੱਕੀ ਹੈ ਤੁਹਾਡਾ ਜੀ ਵੀ ਜਿਹੜੇ ਉੱਤਰ ਪ੍ਰਦੇਸ਼ ਦੇ ਕਿਸਾਨ ਨੇ ਖਾਸ ਤੌਰ ਤੇ ਪੱਛਮੀ ਉੱਤਰ ਪ੍ਰਦੇਸ਼ ਜਿੱਥੇ ਪੰਜਾਬੀਆਂ ਦਾ ਬੋਲਬਾਲਾ ਕਾਫੀ ਹੈਗਾ ਉੱਥੇ ਜ਼ਰੂਰ ਖਾਦਾਂ ਦੀ ਵਰਤੋਂ ਹੁੰਦੀ ਹੈ, ਪਰ ਜਿਹੜੇ ਵਿਚਾਰੇ ਬਾਕੀ ਮੱਧ ਜਿਹੜਾ
यूपी का मध वाला हिस्सा, पूर्व वाला हिस्सा, दक्षण वाला हिस्सा जरा उधर जी कीटनाशक की वरतों वो ना मात्र ईवन खादा भी ना मात्र ने पंजाब जी खादा की वरतों नहीं हूं मैं कहना उन्होंने दुरवरतों कहूंगा सारे देश नालों ज्यादा आ इस कोई शक नहीं। चलो खैर आप विषय के उत्ते गल क्योंकि लंबा विषय है अज ये गल नहीं कर सकते पर ये एक गल दूजी जुड़ी हुई है गुजरात दे विच दो क्विंटल जड़ी है कोकीन जड़ी है फड़ी गई है एक पंजाबी का नाम भी आउंदा है सारा पंजाब तो नहीं करता ड्रग तो गुजरात तो आउंदी है ना कई बार कहिंदे पंजाब वाले पासे बॉर्डर तो आउंदी है गुजरात वाले पासों कई बार फड़ी गई है अडानिया के जहाज भी फड़े गए ने ओ किवें लऊगी साडी सेंटर सरकार हुण थोड़ा जी ये सिर्फ गुजरात से नहीं पड़ी गई कल मैं क्योंकि वो खबर थोड़ी देर आई है मैं लगता उदो मैं सौ गया होगा क्योंकि मेरे अंदाजे मुताबिक तकरीबन 10 बजे तो बाद सूचना आई है तो इस करके मैं नहीं थोड़े नाल शेयर कर सकनी पर अमृतसर के भी जिहड़ा साडे किथे वो फुल ट्रक स्कैन करन वाला इत्थे स्कैनर लग्या होया हालांकि वो खराब चल रहा वो हम स्कैन करता नहीं गा क्योंकि बड़ा मोटी रकम खर्च के बड़े चार इन्होंने शुरू किया 2021 च शुरू हाले वो 2 साल ही हुए सॉरी साल की होया शुरू हुए पर बावजूद खराब भी हो गया खराब का तो सानू पता ही है असल तो खराब होया नहीं गा वो खराब किया जाता वा क्योंकि हां जरा स्कैनर है पुराना जी वह नशीले पदार्थ से नकली करंसी जी फड़न के महारत है तो यह काम बंदरगाह सरहदा के उ बहुत प्रचलित हो गया जी गल तुम आ की गुजरात के 2 क्विंटल तो बधेरे जी हैरोइन बरामद हुई है एक पंजाबी गिरफ्तार भी होया डायरेक्टोरेट ऑफ रेवन्यू इंटेलीजेंस जरा उन्हें गुजरात की कांगड़ा बंदरगाह ने एक कंटेनर चो 1439 करोड़ रुपये की 2.5 किलो 600 ग्राम हैरोइन जी जब्त की तलाशी के दौरान यह जो समान से जो कंटेनर आया पंजाब के किसी बंदे ने मंगवाया से उसका नाम हजे नशर नहीं किया जी जांच एजेंसी है इस करके मैं उसका नाम नहीं तुहाडे सामने दस सकता क्योंकि अजे गुप्त रखा जा रहा जांच एजेंसी वालों क्योंकि अजे होर थावां दे उत्ते छापेमारी चल रही है शायद कुछ होर बंदे भी आने सामने यह जरा समान फड़िया गया सीनियर पुलिस अधिकारी के मुताबिक 17 कंटेनर को एक कंटेनर के आया तो पंजाबी जरा जिन्हें गिरफ्तार किया गया उन्हें 17 कंटेनर मंगवाए थे पिछले साल सितंबर से अक्टूबर दरमियान ईरान तो कांगड़ा बंदरगाह से पहुंचे थे जिन्हें तो यह बरामद होया जी गुजरात च एक होर मामला भी सामने आया ये तो बिना वो है भी एक जरा सा गुजरात तत्ती रक्षक दल जो असि कहने जरा समुद्री कंधिया के उत्ते देश की सुरक्षा करता जरा फोर्स है उन्होंने एक होर किश्ती जी पाकिस्तान की उन्होंने जब्त किया जिदे चो 280 करोड़ रुपये की लगभग बाजारी कीमत की हैरोइन जी भी बरामद हुई है तो इस तरह ही जिन्हें मैं थोड़ा पहला दसिया भी इधर पंजाब के जरा सा वाघा बार्डर है इतने भी कल जी फड़ी गई है पर जी इतने फड़ी गई है वो कंटेनर जरा दिल्ली के किसी व्यापारी का वो जुड़ी हुई गल उत्ते भी छापेदारी चल रही है उसकी गिरफ्तारी अजे हुई है या नहीं उसके बारे अजे मेरे को जानकारी दे आई क्योंकि कल देर शाम की खबर है लेकिन हम जी एजेंसी है उन्होंने गृह विभाग में लिखा भी जोड़ा यह स्कैनर है यह द्वारा इन नवा स्कैनर इतने लाया जाए तो यह आप भी पता लग नवा भी जाऊगा पर दिन वाले उन्हें भी नहीं कटने क्योंकि यह जोड़े इस काम के व्यापारी ने इन्हों के हाथ बड़े लंबे ने यह अफसरशाही मिल के उतों के होर लोगों मिल के इन्हों छेती खराब शुरू कर देंगे जी थोड़ा
जी बिल्कुल बिल्कुल सही गल है तुहाडी। पर देखो एडी वड्डी रग दा केस होवे गुजरात दे विच फड़िया गया होवे जां भावे जे किते पंजाब च फड़िया जांदा विरोधी पार्टियां ने आप पार्टी आम आदमी नवी बनी सरकार दोष लग जाने नहीं तो जिन्नी विरोधी पार्टियां ने पंजाब चाहे सेंटर दी आ देखो पंजाब की हो रहा है गल भावे सरकार दे वस नहीं हैगी जेडे ग्रुप बने हुए ने ड्रग समगलर ने सारे मिल मुल के जो कम करते है इन्हां नूं काफी औखा है हुण कंट्रोल करना सारी दुनिया दे विच है अमेरिका दे विच ड्रग समगलिंग बहुत हुंदी है मैक्सीको दे राही पर फड़े जांदे। दूजी गल आपां कर लईए गिल साहब महाराष्ट्र दे मुख्यमंत्री दे घर दी। महाराष्ट्र दे मुख्यमंत्री दे घर दे सामने हनुमान चालीसा पढ़न दी जिद करन वाली पंजाबी कलाकार एम पी जड़े है पति समेत गिरफ्तार हुई है। हाँ जी कई दिन तो रोक धोआ महाराष्ट्र चल रहा क्योंकि जरा मनसे जिन्हों कहने उन्होंने वालों जरा राज ठाकरे का निर्वाही वाला हैगा उन्होंने पिछले दिनों च मस्जिदों के स्पीकर बंद करने की मुहिम शुरू की थी और यह भी कहा जी उ पांच बार अयान की जाती है इन्हू बंद करो कि नहीं तो असि उ जाके मंदिर के सामने डीजे ला के असि उ हनुमान चालीसा का पाठ करा। इस सवाल के उ राजनीति काफी गर्म हुई महाराष्ट्र बड़ी गर्म होगी राजनीति हम एक महाराष्ट्र के अमरावती तो संसद मैंबर चुनी हुई है मैंबर पार्लीमेंट है बीबी उसका नाम नवजीत कौर राणा है वह पंजाबड़ा भावे जम्मी पली उ नवजीत कौर राणा राणे पति है रवि राणा जी राणे जाते जम्मू कश्मीर च भी राणे हिमाचल च जी नहीं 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 महाराष्ट्र से ही है महाराष्ट्र से ही है मुख्यमंत्री भी रहा राणे नवजीत कौर राणा हो गया नवजीत कौर अमरावती तो संसद मैंबर जो घर आ उमएलए है बीबी घर आला इन्हों दोनों ने इस गल की जिद की बी असी जेडे महाराष्ट्र के मुख्यमंत्री ने उन्होंने घर के मूहे जाके असी हनुमान चालीसा का पाठ कर इस गल की जिद इन्होंने की हम महाराष्ट्र की पुलिस ने इस जोड़े के उत्ते आई पी सी दई धरावान के नाल 124 ए जी राज धरोह की या देश धरोह की धारा है वह भी जोड़ के इन्हों गिरफ्तार कर लिया 14 दिन इन्हों जुडिशल हिरासत के जेल भेज दिता गया। उन्होंने जमानत की अर्जी लाई थी पर जमानत उन्होंने हेठली अदालत ने भी नहीं दी हाई कोर्ट को भी उन्होंने राहत नहीं मिली इन्होंने हाई कोर्ट के इस केस को रद्द करने की बेनती की थी पर अदालत ने कहा भी जेडे लोग प्रतिबद्ध ने चुने हुए प्रतिनिध ने उन्हों को यहोजी कार्रवाइया की उम्मीद नहीं की जाती इस करके उन्होंने इस गल की उलंघना की है। हाँ उन्होंने उन्होंने जमानत देने को ना करती है लेकिन उंज 29 तरीक ना जमानत के उत्ते दोबारा फिर जरा सुनवाई होनी है 29 अप्रैल को जी जी चार कारण करके सरकारी वकील जेडे ने प्रदीप गर्त उन्होंने दसिया भी चार मुख कारण बने ने जिदे करके इस राणा जोड़े के उत्ते असी देश विरोधी धारा लाई एक तो उन्होंने कहा भी उन्हें सरकारी सिस्टम से रोक लाने की कोशिश की है इस सिस्टम को चुनौती देने की कोशिश की है। दूजा वो कहते जी उन्होंने दो दिन पहले नोटिस दिता गया कि तुम इस तरह ना करो ये हंगामा बनूगा पर वह पिछे नहीं हटे
ਇਸ ਗੱਲ ਦੇ ਉੱਤੇ ਵਿਜਿੱਦ ਰਹੇ ਕਿ ਨਹੀਂ ਅਸੀਂ ਤੇ ਕਰਾਂਗੇ ਹੀ ਕਰਾਂਗੇ, ਤੇ ਦੋਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਹਨੂਮਾਨ ਚਾਲੀਸਾ ਇੱਕ ਪਵਿੱਤਰ ਪਾਠ ਹੈ ਤੇ ਇਹਨੂੰ ਪੜਿਆ ਜਾ ਸਕਦਾ, ਇਹਦੇ ਚ ਗਲਤ ਕੀ ਹੈ? ਪਰ ਕਿਸੇ ਦੇ ਘਰ ਨੂੰ ਜਾ ਕੇ ਮਾਲਕ ਦੀ ਸਹਿਮਤੀ ਤੋਂ ਬਿਨਾਂ ਅਜਿਹਾ ਨਹੀਂ ਕੀਤਾ ਜਾ ਸਕਦਾ ਦੁਆਰਾ ਜੀ, ਤੇ ਇਸ ਕਰਕੇ ਇਹ ਜਗ੍ਹਾ ਉੱਥੋਂ ਦੇ ਮੁੱਖ ਮੰਤਰੀ ਤੇ ਪਾਰਟੀ ਦੇ ਪ੍ਰਧਾਨ ਦਾ ਨਿੱਜੀ ਘਰ ਹੈ ਜਿੱਥੇ ਕਾਨੂੰਨ ਵਿਵਸਥਾ ਦੀ ਸਮੱਸਿਆ ਖੜੀ ਹੋ ਸਕਦੀ ਸੀ। ਇਸ ਕਰਕੇ ਇਹ ਵੀ ਇੱਕ ਮੁੱਖ ਕਾਰਨ ਬਣਿਆ। ਤੇ ਚੌਥਾ ਵੱਡਾ ਕਾਰਨ ਜਿਹੜਾ ਉਹ ਸਰਕਾਰੀ ਵਕੀਲ ਨੇ ਇਹ ਦੱਸਿਆ ਵੀ ਸੁਪਰੀਮ ਕੋਰਟ ਦੇ ਆਦੇਸ਼ਾਂ ਮੁਤਾਬਕ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਦੇ ਅਹੁਦੇ ਵਾਲੇ ਵਿਅਕਤੀਆਂ ਲਈ ਅਪਮਾਨਜਨਕ ਭਾਸ਼ਾ ਨਹੀਂ ਵਰਤੀ ਜਾਣੀ ਚਾਹੀਦੀ, ਤੇ ਰਾਜ ਧਰੋਹ ਦਾ ਕੇਸ ਦਰਜ ਹੋਣ ਤੋਂ ਬਾਅਦ ਹੁਣ ਕੀ ਸਿਚੁਏਸ਼ਨ ਬਣ ਗਈ ਆ, ਇਹਦੇ ਉੱਤੇ ਵੀ ਥੋੜਾ ਜਿਹਾ ਗੌਰ ਕਰਨ ਦੀ ਲੋੜ ਹੈ। ਚਲੋ ਜੀ, ਸਰਕਾਰੀ ਵਕੀਲ ਪ੍ਰਦੀਪ ਗਰਗ ਨੇ ਕਿਹਾ ਵੀ ਇਸ ਮਾਮਲੇ ਚ ਇਸ ਰਾਣਾ ਜੋੜੇ ਨੂੰ 3 ਸਾਲ ਦੀ ਜੇਲ੍ਹ ਜਾਂ ਉਮਰ ਕੈਦ ਤੱਕ ਸਜ਼ਾ ਹੋ ਸਕਦੀ ਹੈ, ਤੇ ਨਵਦੀਪ ਕੌਰ ਰਾਣਾ ਤੇ ਉਹਦੀ ਪਤਨੀ ਪਤੀ ਨੇ ਜ਼ਮਾਨਤ ਦੇ ਵਿੱਚ ਅਪੀਲ ਕੀਤੀ ਹੈ। ਉਹ ਕਹਿੰਦੇ ਉਹਨਾਂ ਦਾ ਹੱਕ ਹੈ, ਕਰ ਸਕਦੇ ਨੇ, ਪਰ ਮਹਾਰਾਸ਼ਟਰ ਮੁੱਖ ਮੰਤਰੀ ਨੇ ਸ਼ਿਵਸੈਨਾ ਵਰਕਰਾਂ ਨੂੰ ਇਹ ਜਿਹੜੀ ਇਹ ਜੋੜਾ ਹੈ ਨਵਦੀਪ ਰਾਣਾ ਤੇ ਉਹਦਾ ਪਤੀ, ਉਹਨਾਂ ਨੇ ਕਿਹਾ ਵੀ ਮੁੱਖ ਮੰਤਰੀ ਹੈ ਜਿਹੜਾ ਮਹਾਰਾਸ਼ਟਰ ਦਾ, ਉਹ ਤੇ ਉਹਦੇ ਸ਼ਿਵਸੈਨਾ ਦੇ ਜਿਹੜੇ ਵਰਕਰ ਨੇ ਉਹ ਸਾਨੂੰ ਪਰੇਸ਼ਾਨ ਕਰਦੇ ਨੇ, ਤੇ ਉਹਨਾਂ ਨੇ ਸਾਡੇ ਘਰ ਤੇ ਵੀ ਹਮਲਾ ਕੀਤਾ, ਤੇ ਉਹਨੇ ਕਿਹਾ ਵੀ ਮੈਂ ਇਹ ਜਿਹੜਾ ਤੁਹਾਡਾ ਜੀ ਆਪਣੇ ਮੁੱਖ ਮੰਤਰੀ ਜੀ ਦਾ ਨਿਵਾਸ ਹੈ, ਘਰ ਹੈ, ਤੇ ਉਹਦਾ ਨਾਂ ਹੈ ਮਾਤੋ ਸ਼੍ਰੀ, ਤੇ ਉਹਦੇ ਬਾਹਰ ਉਹ ਕਹਿੰਦੀ ਮੈਂ ਹਨੂੰਮਾਨ ਚਾਲੀਸਾ ਦਾ ਪਾਠ ਕਰੂੰਗੀ, ਤੇ ਉਹ ਕਹਿੰਦੀ ਵੀ ਸਾਡਾ ਮੁੱਖ ਮੰਤਰੀ ਤੁਹਾਨੂੰ ਜੇਲ੍ਹ ਚ ਡੱਕ ਦੂਗਾ, ਫੇਰ ਕੀ ਆ ਡੱਕ ਦੇਵੇ। ਤੇ ਫਿਰ ਪੁਲਿਸ ਨੇ ਦੁਆਰਾ ਜੀ ਸ਼ਾਮ 5:30 ਉਹਨਾਂ ਨੂੰ ਉਹਨਾਂ ਦੇ ਘਰੇ ਪਹੁੰਚੀ, ਤੇ ਦੋਨੇ ਪਤੀ ਪਤਨੀ ਨੂੰ ਥਾਰ ਥਾਣੇ ਲਿਆਂਦਾ, ਤੇ ਉਸ ਵੇਲੇ ਤੋਂ ਹੀ ਉਹ ਹੁਣ ਮਤਲਬ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ, ਜਿੱਥੇ ਅਦਾਲਤ ਨੇ ਉਹਨਾਂ ਨੂੰ 14 ਦਿਨ ਲਈ ਜੇਲ੍ਹ ਭੇਜਤਾ। ਤੇ ਉਹਨੇ ਸਿੱਧਾ ਦੋਸ਼ ਲਾਇਆ ਵੀ ਇਹ ਜਿਹੜੇ ਮੁੱਖ ਮੰਤਰੀ ਨੇ ਇਹ ਪੁਲਿਸ ਨੂੰ ਗੁੰਡਿਆਂ ਨੂੰ ਉਹਦੀ ਵਰਤੋਂ ਕਰਦੇ ਨੇ, ਸਾਡੇ ਘਰ ਪੁਲਿਸ ਨਹੀਂ ਕਹਿੰਦੀ ਗੁੰਡੇ ਆਏ ਸੀ, ਤੇ ਇਸ ਤਰ੍ਹਾਂ ਦੀ ਭਾਸ਼ਾ ਜਿਹੜੀ ਉਹਨਾਂ ਨੇ ਵਰਤੀ ਆ। ਤੇ ਹੁਣ ਮੈਂ ਤੁਹਾਨੂੰ ਇਹ ਯਾਦ ਕਰਾਵਾਂ ਵੀ ਆਖਿਰ ਬੀਬੀ ਨਵਨੀਤ ਰਾਣਾ ਹੈ ਕੌਣ? ਕਹਿੰਦਾ ਜੀ 2019 ਚ ਜੇ ਤੁਹਾਡੇ ਯਾਦ ਹੋਵੇ ਆਪਾਂ ਇਹਦੀ ਚਰਚਾ ਕਰ ਚੁੱਕੇ ਹਾਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ, ਕਿਉਂਕਿ 2019 ਦੇ ਵਿੱਚ ਮਹਾਰਾਸ਼ਟਰ ਤੋਂ ਸੰਸਦ ਚ 8 ਔਰਤਾਂ ਪਹੁੰਚੀਆਂ ਸੀ ਜਿਹਨਾਂ ਚੋਂ ਇੱਕ ਨਵਨੀਤ ਕੌਰ ਰਾਣਾ ਜਿਹੜੀ ਆ ਇਹ ਸੀ, ਤੇ ਇਹਨੂੰ ਕਾਂਗਰਸ ਤੇ NCP ਦੀ ਹਮਾਇਤ ਸੀ, ਉਦੋਂ ਇਹਨੂੰ ਕਾਂਗਰਸ ਤੇ NCP ਨੇ ਹਮਾਇਤ ਦਿੱਤੀ। ਹਾਂ, ਜਿਸ ਤੋਂ ਬਾਅਦ ਇਹਨੇ ਸ਼ਿਵ ਸੈਨਾ ਦੇ ਜਿਹੜੇ ਮੌਜੂਦਾ ਲੋਕ ਸਭਾ ਮੈਂਬਰ ਆਨੰਦ ਰਾਓ ਅਡਸੂਲ ਸੀ ਉਹਨਾਂ ਨੂੰ ਹਰਾਤਾ ਸੀ, ਤੇ ਲੋਕ ਸਭਾ ਦੀ ਜਿਹੜੀ ਵੈਬਸਾਈਟ ਹੈ ਉਹਦੇ ਤੇ ਜਿਹੜੀ ਜਾਣਕਾਰੀ ਦਰਜ ਹੈ ਉਹਦੇ ਮੁਤਾਬਕ ਨਵਨੀਤ ਰਾਣਾ ਦਾ ਜਨਮ ਬੰਬੇ ਚ ਹੀ ਹੋਇਆ ਸੀ, ਉਹਨੇ BCOM ਤੱਕ ਦੀ ਪੜ੍ਹਾਈ ਕੀਤੀ ਹੈ, ਤੇ ਉਹਨੇ ਕੁਛ ਪੰਜਾਬੀ ਫਿਲਮਾਂ ਤੋਂ ਇਲਾਵਾ ਦੱਖਣ ਭਾਰਤ ਦੀਆਂ ਫਿਲਮਾਂ ਦੇ ਵਿੱਚ ਕੰਮ ਕਰਕੇ ਨਾਂ ਵੀ ਕਮਾਇਆ, ਤੇ ਉਹਦਾ ਵਿਆਹ ਰਵੀ ਰਾਣਾ ਦੇ ਨਾਲ ਹੋਇਆ ਜੋ ਖੁਦ ਮਹਾਰਾਸ਼ਟਰ ਤੋਂ ਇੱਕ ਵਿਧਾਇਕ ਨੇ। ਪਰ ਨਵਦੀਪ ਰਾਣਾ ਦੀ ਜਾਤੀ ਨੂੰ ਲੈ ਕੇ ਇੱਕ ਵਾਰ ਮਾਮਲਾ ਪਹਿਲਾਂ ਵੀ ਭਖ ਚੁੱਕਿਆ ਵਾ, ਜੇ ਤੁਹਾਡੇ ਯਾਦ ਹੋਵੇ ਤਾਂ ਸੰਸਦ ਮੈਂਬਰ ਜਿਹਨੂੰ ਉਹਨੇ ਹਰਾਇਆ ਸੀ ਆਨੰਦ ਰਾਓ ਅਰਜੁਨ, ਉਹਨੇ ਇਹਦੇ ਜਾਤੀ ਸਰਟੀਫਿਕੇਟ ਨੂੰ ਫਰਜ਼ੀ ਦੱਸ ਕੇ ਇਹਦੇ ਤੇ ਮੁਕੱਦਮਾ ਵੀ ਦਰਜ ਕਰਾਤਾ, ਤੇ ਬੰਬੇ ਹਾਈਕੋਰਟ ਨੇ ਇਹਦਾ 2021 ਦੇ ਵਿੱਚ ਜਾਤੀ ਸਰਟੀਫਿਕੇਟ ਰੱਦ ਵੀ ਕਰਤਾ ਸੀ, ਤੇ ਸਿਰਫ ਰੱਦ ਨਹੀਂ ਸੀ ਕੀਤਾ, ਜਾਲੀ ਦਸਤਾਵੇਜ਼ਾਂ ਦੀ ਵਰਤੋਂ ਕਰਕੇ ਬਣਾਏ ਇਸ ਸਰਟੀਫਿਕੇਟ ਨੂੰ ਰੱਦ ਕਰਨ ਦੇ ਨਾਲ ਨਾਲ ਇਸ ਬੀਬੀ ਨੂੰ 2 ਲੱਖ ਰੁਪਇਆ ਜੁਰਮਾਨਾ ਵੀ ਟੋਕਿਆ ਸੀ। ਹਾਲਾਂਕਿ ਬਾਅਦ ਦੇ ਵਿੱਚ ਦੇਸ਼ ਦੀ ਸਰਵਉੱਚ ਅਦਾਲਤ ਜਿਹੜੀ ਆ ਸੁਪਰੀਮ ਕੋਰਟ ਜਦੋਂ ਇਹਨੇ ਉੱਥੇ ਪਹੁੰਚ ਕੀਤੀ ਆ ਉੱਥੇ ਹਾਲ ਦੀ ਘੜੀ ਉਸ ਫੈਸਲੇ ਨੂੰ ਉੱਤੇ ਰੋਕ ਲੱਗੀ ਹੋਈ ਆ, ਫਾਈਨਲ ਫੈਸਲਾ ਅਜੇ ਆਉਣਾ ਬਾਕੀ ਆ। ਜੀ ਜੀ ਬਿਲਕੁਲ, ਸਮਾਂ ਜਿਹੜਾ ਹੁਣ ਅੱਗੇ ਵਧਣ ਦਾ ਇਸ਼ਾਰਾ ਨਹੀਂ ਕਰਦਾ, ਅੱਧੇ ਕੁ ਮਿੰਟ ਦਾ ਸਮਾਂ ਹੈ, ਗੱਲ ਕੋਈ ਵੀ ਤੋਰਾਂਗੇ ਪੂਰੀ ਨਹੀਂ ਹੋਣੀ, ਪਰ ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸੋ ਲੈਂਦੇ ਹਾਂ ਇਜਾਜ਼ਤ ਤੁਹਾਡੇ ਕੋਲੋਂ, ਕੱਲ ਨੂੰ ਮਿਲਣ ਦੇ ਬਾਅਦ ਨਾਲ। ਜੀ ਤੁਹਾਡਾ ਜੀ ਬਹੁਤ ਮਿਹਰਬਾਨੀ ਹੈ, ਤੁਹਾਡੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਗਿੱਲ ਸਾਹਿਬ। ਸੋ ਦੋਸਤੋ, ਇਹ ਸੀ ਸਰਦਾਰ ਸੰਤੋਖ ਸਿੰਘ ਜੀ ਗਿੱਲ, ਲੈ ਕੇ ਆਉਂਦੇ ਹਾਂ ਟਹਿਣਾ ਸਾਹਿਬ ਨੂੰ, ਉਹ ਵੀ ਹੁਣ ਕਬੱਡੀ ਦੀਆਂ ਜਿਹੜੀਆਂ ਕਿ ਗੂੰਜਾਂ ਪਾਉਣਗੇ, ਆਸਟ੍ਰੇਲੀਆ ਕਬੱਡੀ ਕੱਪ ਦੇਖ ਕੇ ਆਏ ਨੇ, ਤੇ ਚੱਲਦਿਆਂ ਟਹਿਣਾ ਸਾਹਿਬ ਨਾਲ ਜੁੜੇ ਰਹੋ ਰੇਡੀਓ ਚੰਨ ਪ੍ਰਦੇਸ਼ੀ ਦੇ ਨਾਲ। ਉਹ ਕਾਲੇ ਕੀ ਕਰਦਾ, ਕੱਲ ਨੂੰ ਬੱਚਿਆਂ ਨੂੰ ਘੁਮਾ ਲਈਏ ਬਈ, ਉਹੀ ਟਰੱਕ ਦੀ ਰਿਪੇਅਰ, ਜਿੰਨੇ ਕਮਾਉਣੇ ਆ ਓਨੇ ਹੀ ਲੱਗ ਜਾਂਦੇ ਆ।
ਬਾਲੇ ਚੱਕਰਾਂ ਚ ਪਿਆ ਫਿਰਦਾ ਤੂੰ ਪਿਛਲੇ ਹਫਤੇ ਵੀ ਸਰਵਿਸ ਕਰਾਈ ਜਾਂਦਾ ਸੀ ਜਿੰਨੇ ਗੇੜੇ ਉਨੀ ਵਾਰ ਰਿਪੇਅਰ ਮੈਨੂੰ ਤਾਂ ਕੁਛ ਵੀ ਸਮਝ ਨਹੀਂ ਲੱਗਦੀ ਮੇਰੀ ਮਨ ਤੂੰ ਅਕਾਲ ਟਰੱਕ ਐਂਡ ਟ੍ਰੇਲਰ ਵਾਲੇ ਕੋ ਜਾ ਨਾਲੇ ਰੇਟ ਵਾਜਬ ਲਾਉਂਦੇ ਨੇ ਨਾਲੇ ਤਸੱਲੀ ਬਖਸ਼ ਕੰਮ ਕਰਦੇ ਨੇ ਤੈਨੂੰ ਬਾਰ ਬਾਰ ਗੇੜੇ ਮਾਰਨ ਦੀ ਲੋੜ ਨਹੀਂ ਪੈਣੀ ਫੇਰ ਤਾਂ ਬਾਈ ਮੈਂ ਹੁਣ ਹੀ ਜਾਣਾ ਤੇ ਮੇਰਾ ਵੀ ਕੱਲ ਦਾ ਪੱਕਾ ਰੱਖ ਅਕਾਲ ਟਰੱਕ ਐਂਡ ਟ੍ਰੇਲਰ ਸੈਂਟਰ ਵਿਨੀਪੈਗ ਕੈਨੇਡਾ ਜਿਹੜੇ ਹਰ ਤਰ੍ਹਾਂ ਦੀ ਮੇਜਰ ਤੇ ਮਾਈਨਰ ਟਰੱਕ ਐਂਡ ਟ੍ਰੇਲਰ ਰਿਪੇਅਰ ਕਰਦੇ ਹੈ ਡੀਓਟੀ ਸੇਫਟੀ ਇੰਸਪੈਕਸ਼ਨ ਕਰਦੇ ਹੈ ਇਹ ਹਰ ਤਰ੍ਹਾਂ ਦੀ ਬ੍ਰੇਕਾਂ ਦੇ ਕੰਮ ਤੋਂ ਲੈ ਕੇ ਸਸਪੈਂਸ਼ਨ ਟਾਇਰ ਇੰਸਟਾਲੇਸ਼ਨ ਇਲੈਕਟ੍ਰਿਕ ਐਂਡ ਡਾਇਗਨੋਸ ਰੀਬਿਲਡ ਟ੍ਰਾਂਸਮਿਸ਼ਨ ਡਿਫਰੈਂਸ਼ੀਅਲ ਤੇ ਕਲਚ ਜੋਬਸ ਆਇਲ ਚੇਂਜ ਹਰ ਇੱਕ ਕੰਮ ਬੜੀ ਤਸੱਲੀ ਨਾਲ ਕਰਦੇ ਹੈ ਜੀ ਇਹ MPI ਅਪਰੂਵਡ ਨੇ ਔਰ ਹਾਂ ਇਹ ਸੀਜ਼ਨਲ ਸਰਵਿਸਿਜ਼ ਵੀ ਪ੍ਰੋਵਾਈਡ ਕਰਦੇ ਹੈ 24 ਘੰਟੇ 7 ਦਿਨ ਦੀ ਸਰਵਿਸਿਜ਼ ਲਈ ਤੇ ਵਧੇਰੇ ਜਾਣਕਾਰੀ ਲਈ ਕਾਲ ਕਰੋ 204-409-2000 ਜਾਂ ਫਿਰ ਕਾਲ ਕਰੋ 204-770-0460 82 ਰੀਨਲ ਡਰਾਈਵ ਵਿਨੀਪੈਗ ਮਿਨੀਟੋਬਾ ਜੋ ਕਿ ਹੈ ਰੂਟ ਨੰਬਰ 90 ਤੇ ਫਾਰਮਰ ਦੇ ਬਿਲਕੁਲ ਕਾਰਨਰ ਤੇ ਇੱਥੇ ਟਰੱਕ ਵਾਸ਼ਿੰਗ ਤੇ ਪਾਰਕਿੰਗ ਸਪੋਟ ਵੀ ਅਵੇਲੇਬਲ ਹੈ ਰੇਡੀਓ ਚੈਨ ਪਰਦੇਸੀ ਦਾ ਨਾਮ ਲੈਣ ਤੇ ਸਪੈਸ਼ਲ ਡਿਸਕਾਊਂਟ ਵੀ ਪਾਓ ਉਹ ਬਾਈ ਕਿਹੜੀਆਂ ਸੋਚਾਂ ਡੁੱਬਿਆ ਪਿਆ ਹੈ ਹੋਰ ਟਰੱਕ ਕਿਵੇਂ ਚੱਲਦਾ ਹੈ ਤੇਰਾ ਉਹ ਯਾਰ ਟਰੱਕ ਬਾਰੇ ਸੋਚ ਰਿਹਾ ਸੀ ਲੋਡ ਵੀ ਤਿਆਰ ਹੈ ਕੱਲ ਨੂੰ ਜਾਣਾ ਵੀ ਹੈ ਪਰ ਅਲਾਈਨਮੈਂਟ ਕਰਾਉਣ ਵਾਲੀ ਪਈ ਹੈ ਨਾਲੇ ਟਰੱਕ ਦੇ ਟਾਇਰ ਕਸੇ ਜੇ ਪਏ ਹੈ ਸਮਝ ਨਹੀਂ ਆਉਂਦੀ ਵੀ ਹੁਣ ਇੰਨੀ ਛੇਤੀ ਕੰਮ ਕਿਵੇਂ ਕਰਾਵਾਂ ਜਾਂ ਫਿਰ ਲੋਡ ਕਿਸੇ ਹੋਰ ਨੂੰ ਦੇਣਾ ਪਊ ਹੁਣ ਨਾ ਨਾ ਬਾਈ ਕਿਉਂ ਨੁਕਸਾਨ ਕਰਦਾ ਮੈਨੂੰ ਲੱਗਦਾ ਤੁਸੀਂ ਗਿੱਲ ਟਾਇਰ ਸੈਂਟਰ ਵਾਲਿਆਂ ਬਾਰੇ ਨਹੀਂ ਸੁਣਿਆ 24/7 ਸਰਵਿਸ ਹੈ ਉਹਨਾਂ ਦੀ ਲੈ ਬਾਈ ਫਿਰ ਤਾਂ ਮੈਂ ਅੱਜ ਹੀ ਜਾਣਾ ਗਿੱਲ ਟਾਇਰ ਸੈਂਟਰ ਵਾਲਿਆਂ ਕੋਲੇ ਗਿੱਲ ਟਾਇਰ ਸੈਂਟਰ 24/7 ਰੋਡ ਸਾਈਡ ਅਸਿਸਟੈਂਟ ਵਿਦ ਇਨ GTA ਉਹ ਵੀ ਕੰਪੀਟੀਟਿਵ ਪ੍ਰਾਈਸਿਸ ਆਫ ਟਾਇਰਸ ਅਤੇ ਬਹੁਤ ਘੱਟ ਇੰਸਟਾਲੇਸ਼ਨ ਫੀਸ ਗਿੱਲ ਟਾਇਰ ਸੈਂਟਰ ਤੇ ਤੁਹਾਨੂੰ ਮਿਲਦੀ ਹੈ ਸੁਵਿਧਾ ਵੀਲ ਬੈਲੈਂਸਿੰਗ ਕਾਰ SUV ਟਰੱਕ ਅਤੇ ਟ੍ਰੇਲਰ ਵੀਲ ਅਲਾਈਨਮੈਂਟ ਨਵੇਂ ਅਤੇ ਯੂਜ਼ ਟਾਇਰਸ ਵੀ ਤੁਹਾਨੂੰ ਇੱਥੋਂ ਮਿਲਦੇ ਹਨ ਇਥੋਂ ਤੁਹਾਨੂੰ ਮਿਲਦਾ ਹੈ ਹਰ ਬ੍ਰਾਂਡ ਦਾ ਟਾਇਰ ਨਾਰਥ ਅਮਰੀਕਨ ਚਾਈਨੀਜ਼ ਫਿਲੀਪੀਨਸ ਜੇ ਆਪਣੀ ਕਾਰ ਦੇ ਟਾਇਰਾਂ ਨੂੰ 4 ਚੰਦ ਲਾਣੇ ਹੋਣ ਤਾਂ ਹਮੇਸ਼ਾ ਯਾਦ ਰੱਖੋ ਗਿੱਲ ਟਾਇਰ ਸੈਂਟਰ ਅੱਜ ਹੀ ਕਾਲ ਕਰੋ ਗਿੱਲ ਟਾਇਰ ਸੈਂਟਰ 647-987-0066 ਨੰਬਰ ਇੱਕ ਵਾਰੀ ਫੇਰ ਨੋਟ ਕਰ ਲੋ 647-987-0066 ਰੇਡੀਓ ਚੰਨ ਪਰਦੇਸੀ ਤੇ DJ ਸੋਨੀ ਐਂਟਰਟੇਨਮੈਂਟ ਵਾਲੇ ਕਰਾ ਰਹੇ ਨੇ ਇੰਡੀਅਨ ਐਪਲਸ ਇੰਡੀਆਨਾ ਦੇ ਵਿੱਚ ਕਰਨ ਔਜਲਾ ਦਾ ਸ਼ੋਅ ਯਾਦ ਰੱਖਣਾ 14 ਮਈ ਵਧੇਰੀ ਜਾਣਕਾਰੀ ਲਈ ਕਾਲ ਕਰੋ ਦਰਸ਼ਨ ਬਸਰਾਓ 815-557-4999 DJ ਸੋਨੀ 513-600-4447 ਜਾਂ ਫਿਰ ਜਸਪ੍ਰੀਤ ਗੋਲੇਵਾਲਾ ਜੀ ਨੂੰ 317-410-9173 ਟੈਣਾ ਸਾਹਿਬ ਸਤਿ ਸ੍ਰੀ ਅਕਾਲ ਜੀ ਗੁੱਡ ਮਾਰਨਿੰਗ ਕੀ ਹਾਲ ਚਾਲ ਨੇ ਤੁਹਾਡੇ ਬਹੁਤ ਵਧੀਆ ਚੜ੍ਹਦੀ ਕਲਾ ਜੀ ਟੈਣਾ ਸਾਹਿਬ ਸਤਿ ਸ੍ਰੀ ਅਕਾਲ ਜੀ ਵੈਲਕਮ ਬੈਕ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੁਸੀਂ ਆਸਟ੍ਰੇਲੀਆ ਖਾਲਸਾਈ ਕਬੱਡੀ ਜਿਹੜੀ ਕੱਪ ਆ ਉਹ ਦੇਖ ਕੇ ਆਏ ਹੋ ਮੈਂ ਵੀ ਅੱਜ ਅਮਰੀਕਾ ਦੇ ਜੋਰਜੀਆ ਸਟੇਟ ਦੇ ਅਟਲਾਂਟਾ ਦੇ ਵਿੱਚ ਪਹਿਲੀ ਵਾਰੀ ਕਬੱਡੀ ਕੱਪ ਹੋਇਆ ਸੀ ਉਥੋਂ ਵਾਪਸ ਆਇਆ 2 ਦਿਨ ਤੇ ਮਗਰੋਂ ਤੇ ਬੜਾ ਵਧੀਆ ਲੱਗਿਆ ਜੀ ਤੇ ਗਿੱਲ ਸਾਹਿਬ ਦੇ ਨਾਲ ਅਸੀਂ ਉਸ ਕਬੱਡੀ ਕੱਪ ਦੀਆਂ ਵੀ ਗੱਲਾਂ ਕੀਤੀਆਂ ਨੇ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਨੇ ਉੱਥੇ ਪੰਜਾਬੀ ਨੂੰ ਜਿਹੜੀ ਕਬੱਡੀ ਹੈ ਉਹਨੂੰ ਪਿਆਰ ਕਰਨ ਵਾਲੇ ਲੋਕ ਪਹੁੰਚੇ ਹੋਏ ਸੀ ਬਹੁਤ ਸਾਡੀਆਂ ਬੀਬੀਆਂ ਭੈਣਾਂ ਮਾਵਾਂ ਉਹ ਆਈਆਂ ਹੋਈਆਂ ਸੀ ਤੇ ਕਈ ਸਾਡੇ ਜਿਹੜੇ ਉਹਨਾਂ ਦੇ ਕਲੱਬ ਦੇ ਮੈਂਬਰ ਸੀ ਉਹਨਾਂ ਨੇ ਬੜਾ ਵੱਧ ਚੜ ਕੇ ਉਸ ਦੇ ਵਿੱਚ ਯੋਗਦਾਨ ਪਾਇਆ ਜਿਹਦੇ ਵਿੱਚ ਜੀਵਨ ਸਿੰਘ ਗਰੇਵਾਲ ਮੈਕੀ ਪੰਨੂ ਜੀ ਤੇ ਗਿੰਨੀ ਸਿੰਘ ਤੇ ਨਾਲ ਦੇ ਨਾਲ ਮਨਪ੍ਰੀਤ ਸਿੰਘ ਜੀ ਮੂਸਾਪੁਰੀਆ ਮਿੰਟਾ ਸਿੰਘ ਬੱਬੂ ਪਾਵਲਾ ਮਲਕੀਤ ਸਿੰਘ ਪਾਲ ਮਢੇਰ ਤੇ ਨਰਦੇਵ ਸਮਾਣੇ ਵਾਲਾ ਖਾਸ ਕਰਕੇ 16 ਸਾਲ ਦਾ ਇੱਕ ਗੱਭਰੂ ਜਿਹੜਾ ਕਿ ਅਰਮਾਨ ਗਰੇਵਾਲ ਬਹੁਤ ਕੰਮ ਕੀਤਾ ਸਵੇਰ ਦੇ 6 ਤੋਂ ਲੈ ਕੇ ਰਾਤ ਦੇ 1:30 ਵਜੇ ਤੱਕ ਉਸ ਮੇਲੇ ਦੀਆਂ ਰੌਣਕਾਂ ਵਧਾਈਆਂ ਨੇ ਬੜਾ ਚੰਗਾ ਲੱਗਿਆ ਕੁਛ ਗੱਲਾਂ ਇਧਰ ਉਧਰ ਦੀਆਂ ਵੀ ਹੋਈਆਂ ਅਸੀਂ ਪਹਿਲਾਂ ਕਰਕੇ ਹਟਿਆ ਕਿਵੇਂ ਰਿਹਾ ਤੁਹਾਡਾ ਆਸਟ੍ਰੇਲੀਆ ਦਾ ਦੌਰਾ ਖਾਸ ਕਰਕੇ ਇਹ ਕਬੱਡੀ ਕੱਪ ਜਿਹੜਾ ਸੀ ਜੀ ਟੋਣਾ ਸਾਹਿਬ ਬਹੁਤ ਵਧੀਆ ਰਿਹਾ ਇਹ ਦੌਰਾ ਕਿਉਂਕਿ 11 ਦਿਨ ਦਾ ਦੌਰਾ ਸੀ ਇਹ ਤੇ ਇਹਦੇ ਵਿੱਚ ਗੁਲਗੁਲ ਦਾ ਖੇਤਰ ਹੈ ਤੇ ਆਸਟ੍ਰੇਲੀਆ ਦੇ ਵਿੱਚ ਸਿਡਨੀ ਸ਼ਹਿਰ ਤੋਂ ਲਗਭਗ 6 ਘੰਟੇ ਦੀ ਡਰਾਈਵ ਆ ਕਹਿਣ ਕੇ 600 ਕਿਲੋਮੀਟਰ ਗੁਲਗੁਲ ਦਾ ਸ਼ਹਿਰ ਉਸ ਸਥਾਨ ਦੇ ਉੱਤੇ ਸਿੱਖ ਗੇਮਜ਼ ਹੋਈਆਂ 34ਵੀਆਂ ਸਿੱਖ ਗੇਮਜ਼
ਜਿੱਥੇ ਕਬੱਡੀ ਰੱਸਾਕਸ਼ੀ ਦੇ ਮੁਕਾਬਲੇ, ਦੌੜਾਂ ਦੇ ਮੁਕਾਬਲੇ, ਸੌਕਰ ਮੁਕਾਬਲੇ, ਉੱਥੇ ਹੋਰ ਕਈ ਖੇਡਾਂ ਦੇ ਮੁਕਾਬਲੇ ਹੋਏ ਆ ਤੇ ਤਿੰਨ ਦਿਨਾਂ ਦਾ ਇੱਕ ਕਬੱਡੀ ਕੱਪ ਸੀ ਤੇ ਉਸ ਤੋਂ ਬਾਅਦ ਉਹਦੀ ਸਮਾਪਤੀ ਹੋ ਗਈ ਆ। ਫਿਰ ਅਸੀਂ ਆਲੇ ਦੁਆਲੇ ਮੈਲਬਰਨ ਜਾਂ ਬ੍ਰਿਸਬੇਨ ਉੱਥੇ ਗਏ ਇੱਕ ਇੱਕ ਦਿਨ ਦੇ ਲਈ। ਪਰ ਜਦੋਂ ਆਖਰੀ ਦਿਨ ਸੀ ਇਸ ਮੈਚ ਦਾ, ਇਸ ਮੁਕਾਬਲੇ ਦਾ, ਉਸ ਦਿਨ ਬੜੀ ਮਾੜੀ ਘਟਨਾ ਵਾਪਰ ਗਈ ਜਦੋਂ ਇੱਕ ਕਬੱਡੀ ਖਿਡਾਰੀ ਜਿਹੜਾ ਗੋਲ ਦੀ ਜਾਗੇ ਵਾਲ ਰੇਡ ਪਾਉਣ ਗਿਆ ਤੇ ਪਾਲਾ ਜਲਾਲਪੁਰ ਗਏ ਨੇ ਜੱਫਾ ਲਾਇਆ। ਉਧਰੋਂ ਮੀਂਹ ਪੈ ਰਿਹਾ ਸੀ, ਘਾਹ ਦੇ ਉੱਤੇ ਕਬੱਡੀ ਖੇਡੀ ਜਾ ਰਹੀ ਸੀ, ਉਦੋਂ ਫਿਰ ਖਿਡਾਰੀ ਦੇ ਸੱਟ ਲੱਗ ਗਈ ਫਾਈਨਲ ਮੁਕਾਬਲੇ ਦੇ ਵਿੱਚ। ਬਿਲਕੁਲ ਉਹਦਾ ਜਿਹੜਾ ਗੋਡੇ ਦੇ ਕੋਲੋਂ ਲੱਤ ਬਿਲਕੁਲ ਕਰੈਕ ਹੋ ਗਈ ਉਹਦੀ। ਫਿਰ ਉੱਥੇ ਸਾਰਾ ਮਾਹੌਲ ਇੱਕਦਮ ਗਮਗੀਨ ਹੋ ਗਿਆ। ਪਰ ਜਿਹੜੇ ਉੱਥੇ ਮੇਲਾ ਵੇਖਣ ਆਏ ਸੀ, ਮੈਚ ਵੇਖਣ ਆਏ ਸੀ ਪੰਜਾਬੀ ਪਿਆਰੇ, ਉਹਨਾਂ ਨੇ ਇੱਕ ਬੋਲ ਦੇ ਉੱਤੇ ਕੁਝ ਕੁ ਮਿੰਟਾਂ ਦੇ ਵਿੱਚ ਉਸ ਖਿਡਾਰੀ ਦੇ ਇਲਾਜ ਵਾਸਤੇ, ਉਹਦੀਆਂ ਫੀਸਾਂ ਵਾਸਤੇ, ਕਿਉਂਕਿ ਉਹ ਸਟੱਡੀ ਵੀਜ਼ੇ ਦੇ ਉੱਤੇ ਆ, $40,000 ਮਿੰਟਾਂ ਸਕਿੰਟਾਂ ਦੇ ਵਿੱਚ ਇਕੱਠਾ ਕਰਤਾ। ਫਿਰ ਮੈਂ ਉਸ ਮੁੰਡੇ ਨੂੰ ਹਸਪਤਾਲ ਦੇ ਵਿੱਚ ਜਾ ਕੇ ਮਿਲ ਕੇ ਵੀ ਆਇਆ। ਸੋ ਇਹ ਮੈਨੂੰ ਪੰਜਾਬੀ ਪਿਆਰਿਆਂ ਦੀ ਜਿਹੜੀ ਆ ਉਹ ਤਸੱਲੀ ਵਾਲੀ ਭਾਵਨਾ ਲੱਗੀ ਵੀ ਅਸੀਂ ਔਖੇ ਵੇਲੇ ਦੇ ਵਿੱਚ ਜੇਕਰ ਅੱਖ ਦੇ ਫੋਰ ਦੇ ਵਿੱਚ ਕੁਝ ਤੋਂ ਕੁਝ ਹੋ ਜਾਂਦਾ ਤਾਂ ਅਸੀਂ ਨਾਲ ਵੀ ਖੜਦੇ ਆ। ਤੇ ਮੇਰੀ ਬੇਨਤੀ ਤਾਂ ਪੰਜਾਬ ਦੇ ਵਿੱਚ ਜਿਹੜੇ ਕਬੱਡੀ ਕੱਪ ਕਰਾਉਂਦੇ ਆ, ਹੋਰ ਮੁਕਾਬਲੇ ਕਰਾਉਂਦੇ, ਉਹਨਾਂ ਨੂੰ ਵੀ ਆ ਵੀ ਮੈਦਾਨ ਦੇ ਵਿੱਚ ਪਤਾ ਨੀ ਹੁੰਦਾ ਕਿਹੜੇ ਮੌਕੇ ਕੀ ਤੋਂ ਕੀ ਹੋ ਜਾਣਾ। ਬਹੁਤ ਸਾਰੇ ਕਬੱਡੀ ਖਿਡਾਰੀ ਇਹੋ ਜਿਹੇ ਆ ਜਿਹੜੇ ਵੱਜ ਪੈ ਗਈ, ਜਿਹੜੇ ਮੈਦਾਨ ਦੇ ਵਿੱਚ ਰੇਡ ਪਾਉਣ ਗਏ, ਜੱਫਾ ਲਾਉਣ ਗਏ, ਪਰ ਪਤਾ ਨੀ ਲੱਗਿਆ ਵੀ ਮਿੰਟ ਸਕਿੰਟ ਦੇ ਵਿੱਚ ਕੀ ਤੋਂ ਕੀ ਹੋ ਗਿਆ। ਉਹਨਾਂ ਦੇ ਕੋਲ ਆਪਰੇਸ਼ਨ ਕਰਾਉਣ ਜੋਗੇ ਵੀ ਪੈਸੇ ਹੈਗੇ। ਸੋ ਜੇਕਰ ਆਪਾਂ 20 ਲੱਖ ਰੁਪਇਆ ਕਬੱਡੀ ਕੱਪ ਤੇ ਲਾਉਂਦੇ ਹਾਂ ਤੇ ਉਧਰ 18 ਲੱਖ ਲਾ ਕੇ 2 ਲੱਖ ਜਿਹੜਾ ਖਿਡਾਰੀਆਂ ਦੇ ਵਾਸਤੇ ਵੈਸੇ ਕੱਢ ਲਈਏ, ਵੀ ਭਾਈ ਜੇਕਰ ਕੋਈ ਸੱਟ ਫੇਟ ਲੱਗ ਜਾਂਦੀ ਹੈ ਜਾਂ ਕੋਈ ਅਪਾਹਜ ਖਿਡਾਰੀ ਹੈ ਉਹਦੀ ਮਦਦ ਦੇ ਵਾਸਤੇ ਲਾਏ ਜਾਣ। ਤੇ ਮੈਨੂੰ ਇਸ ਗੱਲ ਦੀ ਬੜੀ ਤਸੱਲੀ ਹੈ ਕਿ ਪੰਜਾਬੀ ਪਿਆਰੇ ਆ ਜਿਹੜੇ ਉਹ ਬੜੀ ਮਿੱਠ ਕੇ ਉੱਥੇ ਪੰਜਾਬ ਦੇ ਬਾਰੇ ਜਾਣਨ ਦੇ ਇੱਛੁਕ ਹੈ। ਜਿੰਨੇ ਪੰਜਾਬੀ ਮਿਲੇ ਉਹਨਾਂ ਦੇ ਵਿੱਚੋਂ 95% ਨੇ ਇੱਕੋ ਗੱਲ ਪੁੱਛੀ, ਪੰਜਾਬ ਦਾ ਕੀ ਬਣੂ ਤੇ ਪੰਜਾਬ ਦਾ ਕੀ ਬਣ ਰਿਹਾ, ਕੀ ਨਵੀਂ ਸਰਕਾਰ ਪੰਜਾਬ ਦਾ ਕੁਝ ਕਰ ਦਿਖਾਊ। ਸੋ ਇਹ ਜਿਹੜੀ ਜ਼ਿਕਰ ਤੇ ਫਿਕਰ ਆ ਪੰਜਾਬ ਦਾ, ਇਹਨੂੰ ਚੰਗਾ ਲੱਗਾ ਜੀ ਮੈਨੂੰ। ਜੀ ਟੈਨਾ ਸਾਹਿਬ, ਇੱਕ ਤੁਹਾਡੀ ਗੱਲ ਦੇ ਵਿੱਚ ਮੈਂ ਵਾਧਾ ਕਰਨ ਲੱਗਿਆ, ਦੇਖੋ ਵਿਦੇਸ਼ਾਂ ਦੇ ਵਿੱਚ ਖਾਸ ਕਰਕੇ ਭਾਵੇਂ ਕੰਟਰੀ ਕੋਈ ਵੀ ਹੋਵੇ, ਇਹ ਜਿਹੜੇ ਖੇਡ ਮੇਲੇ ਹੁੰਦੇ ਨੇ, ਭਾਵੇਂ ਤੁਹਾਡੇ ਸਿੰਗਰ ਦਾ ਪ੍ਰੋਗਰਾਮ ਹੈ, ਕੋਈ ਵੀ ਹੋਵੇ, ਤੁਹਾਨੂੰ ਇੰਸ਼ੋਰੈਂਸ ਜ਼ਰੂਰ ਲੈਣੀ ਪੈਂਦੀ ਹੈ। ਉੱਥੇ ਕੋਈ ਵੀ ਘਟਨਾ ਵਾਪਰ ਸਕਦੀ ਹੈ, ਕੋਈ ਕਿਸੇ ਸਿੰਗਰ ਦਾ ਪ੍ਰੋਗਰਾਮ ਹੈ, ਕੋਈ ਗੋਲੀ ਚੱਲ ਜਾਂਦੀ ਜਾਂ ਖੇਡ ਮੈਦਾਨ ਦੇ ਵਿੱਚ ਗੋਲੀ ਚੱਲ ਜਾਂਦੀ ਹੈ, ਕੋਈ ਮੌਤ ਹੋ ਜਾਂਦੀ ਹੈ ਕਿਸੇ ਦੀ, ਕੌਣ ਪੈਸੇ ਦਊਗਾ ਉਸ ਚੀਜ਼ ਦੇ, ਸੂ ਹੋ ਜਾਂਦੇ ਨੇ ਵੱਡੇ ਵੱਡੇ। ਸੋ ਇਹ ਜਿਹੜੇ ਕਬੱਡੀ ਕਰਵਾਉਣ ਵਾਲੇ ਸਾਡੇ ਵੀਰ ਨੇ, ਉਹਨਾਂ ਨੂੰ ਚਾਹੀਦਾ ਉੱਥੇ ਇੱਦਾਂ ਦੀ ਇੰਸ਼ੋਰੈਂਸ, ਕੁਛ ਦਿਨ, ਇੱਕ ਦਿਨ ਦੇ ਲਈ ਟੈਂਪਰੇਰੀ ਇੰਸ਼ੋਰੈਂਸ ਉਹਨੂੰ ਕਹਿੰਦੇ ਆ, ਉਹ ਜ਼ਰੂਰ ਲੈ ਲੈਣੀ ਚਾਹੀਦੀ ਹੈ। ਦੂਜੀ ਗੱਲ, ਜਿਹੜੇ ਇਹ ਬਣਾਉਂਦੇ ਨੇ ਆਪਣੇ ਕਬੱਡੀ ਕਲੱਬ, ਜਿਨ੍ਹਾਂ ਦਾ ਹੁੰਦਾ ਹੈ, ਕਿਸੇ ਦਾ ਸ਼ੇਰੇ ਪੰਜਾਬ, ਕਿਸੇ ਦਾ ਕੋਈ, ਕਿਸੇ ਦਾ ਕੋਈ, ਉਹਨਾਂ ਨੂੰ ਵੀ ਆਪਣੀ ਟੀਮ ਦੇ ਜਿਹੜੇ ਮੈਂਬਰ ਨੇ ਉਹਨਾਂ ਦੀ ਬਕਾਇਦਾ ਇੰਸ਼ੋਰੈਂਸ ਲੈਣੀ ਜ਼ਰੂਰੀ ਹੈ ਬਹੁਤ। ਜੇ ਤੁਸੀਂ $20,000 ਜਿਹੜੇ ਨੇ ਇੱਕ ਮੈਚ ਦਾ ਲੈਂਦੇ ਹੋ ਖੇਡਣ ਦਾ, ਇੰਸ਼ੋਰੈਂਸ ਦੀ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਕੁਛ ਕੁ $100 ਇੰਸ਼ੋਰੈਂਸ ਦੇ ਦੇਣੇ ਚਾਹੀਦੇ ਨੇ, ਤਾਂ ਕਿ ਜਿਹੜੇ ਡੈਮੇਜ ਹੋ ਜਾਂਦੇ ਨੇ ਪਲੇਅਰ, ਜਿਨ੍ਹਾਂ ਦੇ ਸਰੀਰਾਂ ਦੇ ਲੱਤਾਂ ਬਾਹਰ ਟੁੱਟ ਜਾਂਦੇ ਨੇ, ਉਹਨਾਂ ਦੀ ਦੇਖਭਾਲ ਕੀਤੀ ਜਾਵੇ। ਦੂਜੀ ਗੱਲ ਇੱਕ ਜ਼ਰੂਰ ਦੱਸਿਓ, ਇਹਦੇ ਨਾਲ ਹੀ ਜੁੜੀ ਹੈ, ਅਮੈਰੀਕਾ ਦੇ ਵਿੱਚ ਜਦ ਮੈਂ ਵੀ ਹੁਣ ਉੱਥੇ ਜਾ ਕੇ ਆਇਆ ਅਟਲਾਂਟਾ ਦੇ ਵਿੱਚ, ਕਈ ਕਬੱਡੀ ਕਲੱਬ ਨੇ ਹੁਣ ਬਾਬਿਆਂ ਦੇ ਨਾਂ ਤੇ ਬਣਨੇ ਸ਼ੁਰੂ ਹੋ ਗਏ। ਜਵਾਲਾ ਸਿੰਘ ਹਰਖੋਵਾਲ ਕਲੱਬ, ਬਾਬਾ ਸੰਘ ਕਲੱਬ, ਮੈਨੂੰ ਪਤਾ ਹੀ ਨਹੀਂ ਲੱਗੇ ਸੰਘ ਕੌਣ ਹੈ, ਇਹ ਸੰਘ ਕਿਹੜੇ ਤਰੀਕੇ ਨਾਲ ਕਹਿਤਾ, ਬਾਅਦ ਚ ਪਤਾ ਲੱਗਾ ਸੰਘ ਢੇਸੀਆਂ, ਇਹ ਕੋਈ ਸੰਘ ਬਾਬਾ ਸੰਘ ਹੋਣਾ, ਇੱਦਾਂ ਦੇ ਬਾਬਿਆਂ ਦੇ ਨਾਂ ਤੇ। ਕੱਲ ਨੂੰ ਤਾਂ ਫਿਰ ਬਾਬਾ ਢੰਡਰੀਆਂ ਵਾਲਾ ਕਲੱਬ, ਬਾਬਾ ਫਲਾਣਾ ਕਲੱਬ, ਇਹ ਖੇਡਾਂ ਨੂੰ ਸਾਡੀ ਜਿਹੜੀ ਸਭਿਆਚਾਰ ਨੂੰ ਅਸੀਂ ਗਲਤ ਪਾਸੇ ਲੈ ਕੇ ਜਾਣ ਦੀ ਜਿਹੜੀ ਸ਼ੁਰੂਆਤ ਕਰ ਰਹੇ ਹਾਂ, ਜਿਹੜੀ ਚੰਗੀ ਨਹੀਂ। ਕੀ ਆਸਟ੍ਰੇਲੀਆ ਚ ਵੀ ਇੱਦਾਂ ਮਿਲਿਆ ਤੁਹਾਨੂੰ ਦੇਖਿਆ? ਜੀ ਮੈਨੂੰ ਆਸਟ੍ਰੇਲੀਆ ਦੇ ਵਿੱਚ ਏਦਾਂ ਬਾਬਿਆਂ ਦੇ ਨਾਂ ਦੇ ਉੱਤੇ ਕਬੱਡੀ ਕਲੱਬ ਹੋਣ ਮੇਰੇ ਧਿਆਨ ਚ ਨਹੀਂ ਆਇਆ, ਤਾਂ ਮੀਰੀ ਪੀਰੀ ਕਲੱਬ, ਮੈਲਬਰਨ ਕਲੱਬ, ਸਿਡਨੀ ਕਲੱਬ, ਹੋਰ ਕੋਈ ਏਦਾਂ ਦੇ ਨਾਂ ਤਾਂ ਕਾਫੀ ਸੀਗੇ, ਪਰ ਮੇਰੇ ਧਿਆਨ ਦੇ ਵਿੱਚ ਨਹੀਂ ਇਹ ਗੱਲ ਆਈ ਵੀ ਇਸ ਤਰੀਕੇ ਨਾਲ ਕੋਈ ਬਾਬਿਆਂ ਦੇ ਨਾਂ ਦੇ ਉੱਤੇ ਕਲੱਬਾਂ ਦੇ ਨਾਂ ਹੋਣਗੇ। ਬਿਲਕੁਲ ਹਾਂ, ਬਾਕੀ ਸਹੀ ਗੱਲ ਹੈ ਜੀ। ਚਲੋ ਖੈਰ, ਰੱਬ ਖੈਰ ਕਰੇ, ਸੱਟਾਂ ਪੇਟਾਂ ਲੱਗਦੀਆਂ ਰਹਿੰਦੀਆਂ ਨੇ, ਪਰ ਬਚਾ ਰਹਿ ਜਾਵੇ ਵੀ ਆਪਣੀ ਜ਼ਿੰਦਗੀ ਜਿਉਣ ਜੋਗਾ ਪਲੇਅਰ ਰਹੇ, ਬੜੀ ਖੁਸ਼ੀ ਗੱਲ ਹੁੰਦੀ ਹੈ। ਜਿਹੜੀ ਅਗਲੀ ਗੱਲ, ਤੁਸੀਂ ਆਉਣ ਸਾਰ ਇੱਕ ਭੜਥੂ ਪਾਤਾ ਟੈਨਾ ਸਾਹਿਬ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ,
ਉਹਨਾਂ ਦੀ ਬੱਕਰੀ ਖਰੀਦਣ ਵਾਲੇ ਨੂੰ ਕਹਿੰਦੇ ਗ੍ਰਿਫਤਾਰ ਕਰ ਲਿਆ ਜੀ। ਹਾਂ ਬਿਲਕੁਲ ਜੀ, ਗੱਲ ਇਹ ਨਾ ਉਹ ਇੱਕ ਗਾਣਾ ਨੀ ਸੀਗਾ ਕਿ ਮਾੜੀ ਹੋਈ ਅਮਲੀ ਨਾ ਕੋਈ ਬੱਕਰੀ ਬਣਾ ਤਾ ਡਾਕਾ, ਤੇ ਇੱਧਰ ਕਹਿੰਦਾ ਬੱਕਰੀ ਦੀਆਂ ਖਬਰਾਂ ਬਾਹਲੀਆਂ ਬਣੀ ਜਾਂਦੀਆਂ। ਮੈਨੂੰ ਤਾਂ ਕਦੇ ਕਦੇ ਇਉਂ ਲੱਗਦਾ ਵੀ ਉਹਦੀਆਂ ਕਿਸੇ ਚੰਗੇ ਨੇਤਾ ਦੀਆਂ ਖਬਰਾਂ ਨੀ ਬਣਦੀਆਂ ਜਾਂਦੀਆਂ, ਚੰਗੀ ਵਾਲੀ ਬੱਕਰੀ ਦੀਆਂ ਬਣ ਜਾਂਦੀਆਂ। ਬੱਕਰੀ ਨੂੰ ਪਤਾ ਹੀ ਨੀ ਵੀ ਭਾਈ ਪਹਿਲਾਂ ਮੈਨੂੰ ਚੋਇਆ ਕਿਹਨੇ ਸੀ ਤੇ ਹੁਣ ਮੈਨੂੰ ਖਰੀਦਿਆ ਕਿਹਨੇ ਆ। ਮੈਨੂੰ ਚੋਣ ਵਾਲਾ ਚੋ ਕੇ ਗਿਆ, ਹਾਰਨ ਵਾਲਾ ਹਾਰ ਕੇ ਗਿਆ, ਖਰੀਦਣ ਵਾਲਾ ਖਰੀਦ ਕੇ ਗਿਆ, ਉਹਦੇ ਵਿਚਾਰੀ ਨੂੰ ਕੀ ਪਤਾ। ਪਰ ਕਾਲੇ ਰੰਗ ਦੀ ਬੱਕਰੀ ਦੀ ਚਰਚਾ ਬੱਚੇ ਗਈ ਆ, ਵੋਟਾਂ ਤੋਂ ਕੁਛ ਮਿੰਟ ਪਹਿਲਾਂ ਭਦੌੜ ਦੇ ਪਿੱਛੇ ਬੱਕਰੀ ਚੋਈ ਸੀ। ਪਹਿਲਾ ਖਾਨ ਹੈਗਾ ਆਜੜੀ ਦਾ ਨਾਂ, ਉਹਦੀ ਬੱਕਰੀ ਚੋਈ ਸੀ, ਲਾਲ ਰੰਗ ਦੀ ਬੋਤਲ ਚ ਚੋਈ ਸੀ। ਸ਼ਾਇਦ ਉਦੋਂ ਕਿਸੇ ਪੰਜ ਤਰਕ ਨੇ ਦੱਸਿਆ ਸੀ ਕਿ ਭਾਈ ਤੇਰਾ ਮਸਲਾ ਹੱਲ ਹੋਜੂਗਾ, ਤੂੰ ਵੋਟਾਂ ਦੇ ਭਵ ਸਾਗਰ ਦੇ ਵਿੱਚੋਂ ਪਾਰ ਹੋ ਜਾਏਗਾ ਜੇਕਰ ਤੂੰ ਲਾਲ ਰੰਗ ਦੇ ਭਾਂਡੇ ਦੇ ਵਿੱਚ ਕਾਲੇ ਰੰਗ ਦੀ ਬੱਕਰੀ ਚੋ ਲਈ। ਪਰ ਗੱਲ ਬਣੀ ਨੀ, ਕਿਸੇ ਨੂੰ ਕੱਟਾ ਦਾਨ ਕੀਤਾ ਰਾਤ ਨੀ ਆਇਆ, ਕਿਸੇ ਨੂੰ ਬੱਕਰੀ ਚੋਰੀ ਰਾਤ ਨੀ ਆਈ। ਪਰ ਉਸ ਤੋਂ ਬਾਅਦ ਹੁਣ ਇਹ ਬੱਕਰੀ ਫੇਰ ਚਰਚਾ ਦੇ ਵਿੱਚ ਆਈ ਆ, ਕਿਉਂਕਿ ਚੰਨੀ ਹੋਰੀ ਦੋਵਾਂ ਪਾਸਿਆਂ ਤੋਂ ਕਿਸੇ ਪਾਸੇ ਨਹੀਂ ਦਿੱਤੇ। ਹੁਣ ਇਹ ਬੱਕਰੀ 21,000 ਰੁਪਏ ਦੀ ਵਿਕਦੀ। ਇਸ ਬੱਕਰੀ ਨੂੰ ਚਮਕੌਰ ਸਾਹਿਬ ਦੇ ਪਰਮਜੀਤ ਸਿੰਘ ਨੇ ਖਰੀਦਿਆ, ਪਾਲਾ ਖਾਨ ਦੇ ਕੋਲੇ ਗਿਆ, ਉਹ ਕਹਿੰਦਾ ਜੀ ਮੈਂ ਇਹ ਬੱਕਰੀ ਖਰੀਦਣੀ ਚਾਹੁੰਦਾ। ਪਾਲਾ ਖਾਨ ਵੀ ਮਾਕੜ ਬੰਦਾ, ਉਹਦੇ ਬੱਕਰੀ ਨੇ ਝਾਂਜਰਾਂ ਪਾਈਆਂ, ਫੁੱਲਾਂ ਵਾਲਾ ਹਾਰ ਪਾਇਆ, ਗਲਤ ਪਤਾ ਪਾਇਆ ਨਵਾਂ ਗਲਤ, ਕਹਿੰਦੇ ਵੀ ਆਹ ਲੋ ਸੀ ਐਮ ਸਾਹਿਬ ਵਾਲੀ ਬੱਕਰੀ ਅੱਜ ਤੋਂ ਬਾਅਦ ਤੁਹਾਡੀ ਹੋਊ। ਉਹ ਹੁਣ ਜਿਹੜਾ ਪਰਮਜੀਤ ਆ ਉਹ ਕਹਿੰਦਾ ਜੀ ਮੈਂ ਤਾਂ ਇਹ ਰਕਮ ਗਰੀਬਾਂ ਨੂੰ ਪਾਇਆ ਕਰੂੰਗਾ, ਮੈਂ ਇਸ ਕਰਕੇ ਖਰੀਦੀ ਆ ਵੀ ਇਹ ਵਿਵਾਦ ਹੀ ਖਤਮ ਹੋ ਜੇ। ਈਜੇ ਕਰਨਾ ਚਾਹੁੰਦੇ ਮੈਂ ਚੰਨੀ ਸਾਹਿਬ ਨੇ ਕੁਛ ਨੀ ਕੀਤਾ, ਚੰਨੀ ਸਾਹਿਬ ਨੇ ਬੱਕਰੀ ਚੋਈ, ਚੰਨੀ ਸਾਹਿਬ ਨੇ ਉਹ ਕਢਾਈ ਦੇ ਵਿਕਾਸ ਦੇ ਕੰਮ ਕੀਤੇ, ਹੋਰ ਜਾਨ ਲੈਣੀ ਆਪਾਂ ਉਹਨਾਂ ਦੀ, ਮੈਂ ਬੱਕਰੀ ਲੈਣ ਦੀ ਜਾਂ ਵੀ ਨਿਬੇੜ ਸਨ। ਪਰ ਜਿਹੜਾ ਪਰਮਜੀਤ ਸਿੰਘ ਆ ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਕੁਛ ਘੰਟਿਆਂ ਬਾਅਦ, ਇਸ ਕਰਕੇ ਨੀ ਕੀਤਾ ਵੀ ਭਾਈ ਇਹਨੇ ਬੱਕਰੀ ਖਰੀਦੀ ਕਾਹਤੋਂ। ਇਹਦਾ ਇੱਕ ਨਾ ਟੱਬਰ ਦਾ ਕੇਸ ਸੀਗਾ, ਕੋਈ ਵੱਡੇ ਭਰਾ ਨਾਲ ਲੜਾਈ ਝਗੜਾ ਸੀ, ਬਹੁਤ ਚਿਰ ਦਾ ਕੰਮ ਚੱਲ ਰਿਹਾ ਸੀ, ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ। ਅੱਜ ਕੱਲ੍ਹ ਦੇ ਵਿੱਚ ਸ਼ਾਇਦ ਵੀ ਜ਼ਮਾਨਤ ਵੀ ਹੋ ਜੇ, ਪਰ ਇਹ ਕਿਉਂਕਿ ਨਾਲ ਦੀ ਨਾਲ ਉਸੇ ਦਿਨ ਦੀ ਖਬਰ ਆ, ਉਧਰੋਂ ਬੱਕਰੀ ਲੈ ਗਈ, ਉਧਰੋਂ ਗ੍ਰਿਫਤਾਰੀ ਹੋ ਗਈ। ਉਹ ਕਹਿੰਦੇ ਵੀ ਬੱਕਰੀ ਇਹਨੂੰ ਵੀ ਫਿੱਟ ਨੀ ਬੈਠੀ, ਜਿਵੇਂ ਚੰਨੀ ਸਾਹਿਬ ਨੂੰ ਜਿਧਾਰ ਨੀ ਸਕੀ, ਇਹਨੂੰ ਫਿਰ ਪੁਲਿਸ ਕੋਲੋਂ ਬਚਾ ਨੀ ਸਕੀ। ਜੀ ਜੀ, ਕਮਾਲ ਹੋ ਗਈ, ਤਾਂ ਗੱਲ ਤਾਂ ਪੱਕੀ ਆ ਜੀ, ਕਈ ਸੂਤ ਨਹੀਂ ਆਇਆ ਕਮਲ ਨੂੰ। ਉਧਰ ਭਗਵੰਤ ਮਾਨ ਸਰਕਾਰ ਨੇ ਇੱਕ ਮਹੀਨੇ ਚ ਤਿੰਨ ਫੈਸਲੇ ਬਦਲੇ ਨੇ, ਕਿਉਂ? ਬਿਲਕੁਲ, ਗੱਲ ਇਹ ਜੀ ਕਿ ਭਗਵੰਤ ਮਾਨ ਸਰਕਾਰ ਜਾਂ ਤਾਂ ਕਾਲੇ ਕਦਮੀ ਫੈਸਲੇ ਲੈ ਰਹੀ ਹੈ ਜਿਹਦੇ ਬਾਰੇ ਪਹਿਲਾਂ ਸੋਚ ਨਹੀਂ ਰਹੀ, ਤੇ ਜਾਂ ਫਿਰ ਭਗਵੰਤ ਮਾਨ ਸਰਕਾਰ ਦੇ ਉੱਤੇ ਅਫਸਰਸ਼ਾਹੀ ਇੰਨੀ ਭਾਰੀ ਹੋ ਗਈ ਹੈ ਵੀ ਭਾਈ ਹੁਣ ਉਹਦੇ ਵੱਸ ਦੀ ਗੱਲ ਨੀ ਰਹੀ ਵੀ ਭਾਈ ਉਹਨਾਂ ਨੂੰ ਪਤਾ ਹੀ ਨੀ ਲੱਗਦਾ ਵੀ ਕਿਰਕਰੀ ਕਰਾਉਣ ਵਾਲੇ ਬੜੇ ਨੇਤਾ ਵਿੱਚ ਆ ਜਾਂਦੇ, ਬੜੇ ਲੋਕ ਵਿੱਚ ਆਏ ਪਏ ਆ। ਸੋ ਜਿਸ ਤਰੀਕੇ ਦੇ ਨਾਲ ਸਾਹਮਣੇ ਆ ਰਿਹਾ, ਜੋ ਕੁਝ ਸਾਹਮਣੇ ਆ ਰਿਹਾ ਉਹ ਮੈਂ ਬੜਾ ਇਹਦੇ ਤੇ ਹੈਰਾਨ ਹੋਇਆ। ਇੱਕ ਮਹੀਨੇ ਦੇ ਵਿੱਚ ਤਿੰਨ ਫੈਸਲੇ ਭਗਵੰਤ ਮਾਨ ਦੀ ਸਰਕਾਰ ਨੂੰ ਲੈਣੇ ਪਏ ਆ, ਬਦਲਨੇ ਪਏ ਆ। ਪਹਿਲਾ ਫੈਸਲਾ ਇਹ ਆ ਵੀ ਇਹਨਾਂ ਨੇ ਕਿਹਾ ਸੀ ਕਿ 600 ਯੂਨਿਟ ਬਿਜਲੀ ਮਾਫੀ ਆ ਜਿਹੜੀ ਉਹ ਦਲਿਤ ਭਾਈਚਾਰੇ ਦੀ, ਜੇ ਇਸ ਤੋਂ ਵੱਧ 2 ਮਹੀਨਿਆਂ ਦੇ ਵਿੱਚ ਬਿਜਲੀ ਦਾ ਬਿੱਲ ਆਊਗਾ 600 ਯੂਨਿਟ ਤੋਂ ਉੱਤੇ ਤਾਂ ਉਹ ਬਿੱਲ ਦੇਣਾ ਪਿਆ ਕਰੂਗਾ, 600 ਯੂਨਿਟ ਮਾਫ ਆ। ਪਰ ਉਸ ਤੋਂ ਬਾਅਦ ਜਨਰਲ ਕੈਟਾਗਰੀ ਦੇ ਰੌਲਾ ਪਾਇਆ ਵੀ ਭਾਈ ਸਾਡੇ ਲਈ ਵੀ ਹੋਰ ਆ, ਇਹਨਾਂ ਵਾਸਤੇ ਹੋਰ ਆ, ਇਹ ਕਿਉਂ? ਤੇ ਹੁਣ ਇਹ ਕਿਹਾ ਜੀ, ਉਸ ਤੋਂ ਬਾਅਦ ਸਰਕਾਰ ਨੇ ਫੈਸਲਾ ਪਲਟਿਆ ਵੀ ਦਲਿਤ ਭਾਈਚਾਰਾ ਵੀ ਉਹੀ ਮਾਫੀ ਦਾ ਹੱਕਦਾਰ ਹੋਊਗਾ 600 ਯੂਨਿਟ ਦਾ, ਜਿਨ੍ਹਾਂ ਦੇ ਕੋਲੇ 1 ਕਿਲੋਵਾਟ ਤੱਕ ਦਾ ਬਿਜਲੀ ਲੋਡ ਹੈਗਾ। ਜੇ ਉਸ ਤੋਂ 1 ਕਿਲੋਵਾਟ ਤੋਂ ਵੱਧ ਬਿਜਲੀ ਲੋਡ ਆ ਤਾਂ ਫੇਰ ਜੇਕਰ ਮੰਨ ਲਓ 600 ਯੂਨਿਟ ਮਾਫੀ ਆ 2 ਮਹੀਨੇ ਦੀ, ਤੇ ਜੇ ਮੰਨ ਲਓ 650 ਯੂਨਿਟ ਫੂਕਤੀ ਤਾਂ ਫਿਰ ਪਿਛਲੇ 600 ਦੇ ਵੀ ਪੈਸੇ ਦੇਣੇ ਪੈਣਗੇ। ਯਾਨੀ ਕਿ ਪਹਿਲਾ ਫੈਸਲਾ ਪਲਟਿਆ ਗਿਆ। ਦੂਜਾ ਫੈਸਲਾ ਇਹ ਹੋਇਆ ਜੀ ਕਿ ਖੇਤੀ ਵਿਕਾਸ ਬੈਂਕਾਂ ਨੇ ਡਿਫਾਲਟਰ ਕਰਾਰ ਦਿੱਤੇ ਪੰਜਾਬ ਦੇ ਹਜ਼ਾਰਾਂ ਕਿਸਾਨ। ਕਿਸਾਨਾਂ ਨੂੰ ਸੰਮਣ ਆ ਗਏ, ਕਿਸਾਨਾਂ ਦੀ ਗ੍ਰਿਫਤਾਰੀ ਸ਼ੁਰੂ ਹੋ ਗਈ। ਜਦੋਂ ਰੌਲਾ ਪੈ ਗਿਆ ਸਰਕਾਰ ਨੇ ਇਹ ਫੈਸਲਾ ਵਾਪਸ ਲੈ ਲਿਆ, ਕਹਿੰਦੇ ਵੀ ਕਿਸੇ ਵੀ ਕਿਸਾਨ ਨੂੰ ਗ੍ਰਿਫਤਾਰ ਨਹੀਂ ਕਰਨਾ। ਤੀਜਾ ਫੈਸਲਾ ਆ ਗਿਆ ਵੀ ਜਦੋਂ ਅੱਜ ਜੁਗਾੜੂ ਰੇਹੜੀਆਂ ਜਿਹੜੀਆਂ ਮੋਟਰਸਾਈਕਲਾਂ ਦੇ ਪਿੱਛੇ ਪਾਈਆਂ ਹੋਈਆਂ ਉਹਨਾਂ ਦੇ ਮਾਮਲੇ ਦੇ ਵਿੱਚ, ਉਹ ਜਿਹੜੀਆਂ ਰੇਹੜੀਆਂ ਨੇ ਉਹਨਾਂ ਦੇ ਕਰਕੇ ਵਿਵਾਦ ਪੈਦਾ ਹੋ ਗਿਆ ਵੀ ਭਾਈ ਇਹਨਾਂ ਨੇ ਕਿਹਾ ਜੀ ਰੇਹੜੀਆਂ ਬੰਦ ਕਰ ਦੇਣੀਆਂ, ਉਹ ਇਹਨਾਂ ਦੇ ਚਲਾਨ ਹੋਇਆ ਕਰਨਗੇ, ਜ਼ਬਤ ਕਰ ਲੈਣੀਆਂ। ਤੇ ਪੰਜਾਬ ਦੇ ਇਕੱਲੇ ਇਕੱਲੇ ਪਿੰਡ ਦੇ ਵਿੱਚ 6-6, 7-7, 8-8 ਰੇਹੜੀਆਂ ਹੈਗੀਆਂ, 12,000 ਤੋਂ ਵੱਧ ਪੰਜਾਬ ਦਾ ਪਿੰਡ ਆ, 50-60,000 ਲੋਕਾਂ ਦਾ ਰੁਜ਼ਗਾਰ ਪੁੱਛਣ ਦੀ ਗੱਲ ਆ ਗਈ। ਸਰਕਾਰ ਨੇ ਪੰਜੀ ਸੱਟੇ ਜਦੋਂ ਰੌਲਾ ਪੈ ਗਿਆ ਫੈਸਲਾ ਵਾਪਸ ਲੈ ਲਿਆ। ਭਗਵੰਤ ਮਾਨ ਨੇ ਕਿਹਾ ਜੀ ਕਿ ਅਸੀਂ ਰੁਜ਼ਗਾਰ ਦੇਣ ਦੇ ਹੱਕ ਦੇ ਵਿੱਚ, ਰੁਜ਼ਗਾਰ ਖੋਣ ਦੇ ਹੱਕ ਚ ਨਹੀਂ। ਮੇਰੇ ਲਈ ਹੈਰਾਨੀ ਵਾਲੀ ਗੱਲ ਇਹ ਹੈ ਵੀ ਜਿਵੇਂ ਆਪਾਂ ਫੱਟੀ ਪੋਚ ਕੇ ਦੁਬਾਰਾ ਨੀ ਪੂਰਨਾ ਪਾ ਲੈਂਦੇ ਸੀ ਦੇਖੇ ਹੁੰਦੇ,
ਪੰਜਾਬ ਦੀ ਸਰਕਾਰ ਉਵੇਂ ਕਰੀ ਜਾਂਦੀ ਹੈ, ਆਪੇ ਫੱਟੀ ਪੋਚ ਲੈਂਦੀ, ਆਪੇ ਪੂਰਨਾ ਪਾ ਲੈਂਦੀ ਹੈ, ਫਿਰ ਫੱਟੀ ਪੋਚ ਲੈਂਦੀ, ਫਿਰ ਪੂਰਨਾ ਪਾ ਲੈਂਦੀ ਹੈ। ਇਹ ਕਾਰਨ ਕੀ ਹੈ ਵੀ ਇਹ ਸੋਚ ਸਮਝ ਕੇ ਫੈਸਲਾ ਕਿਉਂ ਨੀ ਲੈਂਦੇ ਤੇ ਬਾਅਦ ਦੇ ਵਿੱਚ ਵਾਪਸ ਕਿਉਂ ਲੈ ਲੈਂਦੇ ਆ? ਇਹਨਾਂ ਦੀ ਕਿਰਕਰੀ ਬੜੇ ਵੱਡੇ ਪੱਧਰ ਤੇ ਹੋ ਰਹੀ ਹੈ ਜੀ। ਜੀ ਬਿਲਕੁਲ ਬਿਲਕੁਲ, ਉਦੋਂ ਪਤਾ ਲੱਗਾ ਨਵਜੋਤ ਸਿੰਘ ਸਿੱਧੂ ਰਾਜਪੁਰਾ ਥਰਮਲ ਪਲਾਂਟ ਦੇ ਅੱਗੇ ਧਰਨਾ ਦੇਣ ਲਈ ਚਲੇ ਗਏ ਜੀ। ਦੇਖੋ ਨਵਜੋਤ ਸਿੰਘ ਸਿੱਧੂ ਕਿਸੇ ਨੂੰ ਕੁਛ ਨੀ ਸਮਝਦੇ ਤੇ ਕੋਈ ਵੀ ਨਵਜੋਤ ਸਿੰਘ ਸਿੱਧੂ ਨੂੰ ਕੁਛ ਨੀ ਸਮਝਦਾ, ਦੋਨੋਂ ਗੱਲਾਂ ਹੀ ਹੈ। ਉਹ ਜਿਵੇਂ ਇੱਕ ਬੰਦੇ ਦੀ ਦੂਜੇ ਨਾਲ ਲੜਾਈ ਹੋਈ, ਉਹ ਕਹਿੰਦਾ ਮੈਂ 100% ਕਲੀਅਰ ਇਸ ਗੱਲ ਦੇ ਵਿੱਚ, ਤੂੰ ਮੈਨੂੰ ਕੱਖ ਨੀ ਸਮਝਦਾ, ਪਰ ਤੂੰ ਇਹਦੀ ਗੱਲ ਜਾਣ ਕੇ ਮੈਂ ਵੀ ਤੈਨੂੰ ਕੱਖ ਨੀ ਸਮਝਦਾ। ਇਹ ਉਹ ਗੱਲ ਹੋਈ ਪਈ ਹੈ। ਨਵਜੋਤ ਸਿੰਘ ਸਿੱਧੂ ਕੱਲੇ ਖੁਸ਼ ਹੈ, ਨਵਜੋਤ ਸਿੰਘ ਸਿੱਧੂ ਦਾ ਆਪਦਾ ਹੀ ਸੰਸਾਰ ਹੈ, ਨਾ ਉਹਨੂੰ ਕੈਪਟਨ ਪਸੰਦ, ਨਾ ਚੰਨੀ ਪਸੰਦ, ਨਾ ਬਾਜਵਾ ਪਸੰਦ, ਨਾ ਸੁਖਜਿੰਦਰ ਸਿੰਘ ਰੰਧਾਵਾ ਪਸੰਦ, ਨਾ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਪਸੰਦ, ਨਾ ਹੁਣ ਪ੍ਰਤਾਪ ਸਿੰਘ ਬਾਜਵਾ ਹੋਰੀ ਪਸੰਦ, ਨਾ ਹੀ ਇਹਦੇ ਵਿੱਚ ਹੋਰ ਕਈ ਨੇਤਾ ਹੈਗੇ ਉਹ ਪਸੰਦ। ਉਹਨਾਂ ਨੂੰ ਪਸੰਦ ਕੌਣ ਹੈ? ਚੰਨੀ ਵੀ ਨੀ ਪਸੰਦ, ਵੀ ਕੁਛ ਵੀ ਨੀ ਪਸੰਦ ਉਹਨਾਂ ਨੂੰ। ਆਹ ਹੁਣ ਨਵਾਂ ਪ੍ਰਧਾਨ ਬਣਿਆ, ਰਾਜਾ ਬਣੇਗੇ, ਹੁਣ ਰਾਜਾ ਬਣੇਗੇ ਨਾਲ ਬੋਲਣਾ ਨੀ ਪੈਂਦਾ, ਪ੍ਰਤਾਪ ਸਿੰਘ ਬਾਜਵਾ ਨਾਲ ਵੀ ਸੁਲਹ ਸਫਾਈ ਹੋਣੀ ਗੀ। ਸੋ ਨਵਜੋਤ ਸਿੰਘ ਸਿੱਧੂ ਚਾਹੁੰਦੇ ਪਤਾ ਨੀ ਕੀ ਹੈ, ਮੇਰੇ ਖਿਆਲ ਤਾਂ ਕਾਂਗਰਸ ਕਹਿੰਦੀ ਹੋਣੀ ਆ ਮਨੋ ਮਨ ਵੀ ਸਾਡੀ ਜਾਨ ਲੈ ਲਾ, ਹੁਣ ਤੇਰੇ ਲਈ ਅਸੀਂ ਕੀ ਕਰ ਦਈਏ। ਨਾ ਸਿੱਧੂ ਸਾਹਿਬ ਪ੍ਰਧਾਨ ਹੈ, ਨਾ ਵਿਧਾਇਕ ਹੈ, ਨਾ ਮੰਤਰੀ ਹੈ, ਪਰ ਗੱਲਾਂ ਫਿਰ ਹੋਈ ਮੈਂ ਠੋਕੇ ਰੱਖ ਦੂ, ਮੈਂ ਕੱਲਾ ਹੀ ਬਹੁਤ ਹਾਂ, ਮੈਂ ਐ ਕਰ ਦੂ, ਉਹਨਾਂ ਦਾ ਸਟਾਈਲ ਹੋਈ ਹੈ। ਕੱਲ ਉਹ ਰਾਜਪੁਰਾ ਦੇ ਥਰਮਲ ਪਲਾਂਟ ਦੇ ਮੂਹਰੇ ਗਏ, ਉੱਥੇ ਉਹਨਾਂ ਨੇ ਧਰਨਾ ਲਾਇਆ ਵੀ ਪੰਜਾਬ ਦੇ ਵਿੱਚ ਬਿਜਲੀ ਦੇ ਕੱਟ ਬਹੁਤ ਵੱਡੇ ਲੱਗ ਰਹੇ ਆ, ਇਹ ਪੰਜਾਬ ਦੇ ਲੋਕਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਕਿਵੇਂ ਮਿਲੂਗੀ ਝੋਨੇ ਦੇ ਮੌਕੇ। ਪਰ ਨਾ ਉਹਨਾਂ ਦੇ ਨਾਲ ਰਾਜਾ ਬੜਿੰਗ ਸੀ, ਨਾ ਪ੍ਰਤਾਪ ਸਿੰਘ ਬਾਜਵਾ ਸੀ। ਜਿਹੜੇ ਹਾਰੇ ਹੋਏ ਕਾਂਗਰਸੀ ਆਗੂ ਆ, ਜਿਹੜੇ ਕਿ ਹਾਈਕਮਾਂਡ ਦੇ ਨਾਲ ਕੋਈ ਨਾ ਕੋਈ ਸ਼ਿਕਾਇਤ ਰੱਖਦੇ ਆ, ਉਹ ਸਾਰੇ ਸੀਗੇ। ਤੇ ਉਹਨਾਂ ਨੇ ਉੱਥੇ ਜਾ ਕੇ ਆਪਣਾ ਟੈਂਟ ਲਾ ਕੇ ਫਿਰ ਭਾਸ਼ਣ ਦਿੱਤਾ। ਪਰ ਸਿੱਧੂ ਸਾਹਿਬ ਨਾ ਤਾਂ ਹਾਈਕਮਾਂਡ ਦੀ ਮੰਨਦੇ ਆ, ਨਾ ਪੰਜਾਬ ਦੇ ਪ੍ਰਧਾਨ ਦੀ ਮੰਨਦੇ ਆ, ਉਹਨਾਂ ਦਾ ਆਪਦਾ ਹੀ ਸੰਸਾਰ ਆ। ਪਤਾ ਨੀ ਉਹ ਕੀ ਚਾਹੁੰਦੇ ਕੀ ਆ। ਮੇਰਾ ਖਿਆਲ ਤਾਂ ਹੁਣ ਕਾਂਗਰਸੀ ਵੱਧ ਤੋਂ ਵੱਧ ਇਹੀ ਕਹਿਣਗੇ ਵੀ ਭਾਈ ਹੁਣ ਤੂੰ ਜਾਂ ਸਾਡੀ ਜਾਨ ਲੈ ਲੈ, ਜਾਂ ਸਾਡਾ ਖਹਿੜਾ ਛੱਡ ਦੇ, ਵੀ ਹੋਰ ਕੀ ਚਾਹੁੰਦੇ ਆ। ਤੇ ਸਿੱਧੂ ਸਾਹਿਬ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਸੱਤਾਧਾਰੀ ਧਿਰ ਦੇ ਉੱਤੇ ਦਬਾਅ ਬਣਾਉਣ ਵੇਲੇ ਧਿਰ ਦੇ ਨਜ਼ਾਰੇ ਕਰਦੇ ਜ਼ਰੂਰੀ ਆ, ਪਰ ਵਿਰੋਧੀ ਧਿਰ ਦੀ ਭੂਮਿਕਾ ਜਦੋਂ ਨਿਭਾਉਂਦੇ ਆ ਤਾਂ ਵਿਰੋਧੀ ਧਿਰ ਸਾਰੀ ਇਕਜੁੱਟ ਹੋਣੀ ਚਾਹੀਦੀ ਹੈ। ਧਿਰ ਦੀ ਕਿਵੇਂ ਗੱਲ ਮੰਨਣੀ ਹੈ ਜੇਕਰ ਕਾਂਗਰਸ ਨੂੰ ਇਕਜੁੱਟਤਾ ਦੇ ਵਿੱਚ ਕੋਈ ਦਿਸਦਾ ਹੀ ਨਹੀਂ, ਅੱਧੀ ਕਾਂਗਰਸ ਤੁਹਾਡੇ ਖਿਲਾਫ ਆ, ਤੇ ਤੁਸੀਂ ਇਕੱਲੇ ਹੀ ਆਪਦਾ ਦਮਦਮਾ ਵਜਾਈ ਜਾਂਦੇ ਆ। ਮੁੱਦੇ ਭਾਵੇਂ ਤੁਹਾਡੇ ਸਹੀ ਆ, ਪਰ ਜੇਕਰ ਤੁਹਾਡੇ ਵਿੱਚ ਸਮੂਹਿਕਤਾ ਹੈ ਨਹੀਂ, ਫਿਰ ਤੁਹਾਡੀ ਗੱਲ ਮੰਨੂਗਾ ਕੌਣ? ਬਿਲਕੁਲ ਬਿਲਕੁਲ, ਇਹ ਚ ਕੋਈ ਸ਼ੱਕ ਨਹੀਂ। ਟੈਨਰ ਸਾਹਿਬ, ਜੇ ਦੇਖਿਆ ਜਾਵੇ ਨਵਜੋਤ ਸਿੱਧੂ ਜੀ ਬਿਜਲੀ ਮੰਤਰੀ ਵੀ ਰਹੇ ਨੇ, ਉਦੋਂ ਇਹਨਾਂ ਨੇ ਉਦੋਂ ਵੀ ਕੁਛ ਕੀਤਾ ਸੀ, ਹੁਣ ਖਾਮ ਖਾ ਰੌਲਾ ਪਾਈ ਜਾਂਦੇ ਨੇ। ਹੁਣ ਬਿਜਲੀ ਦੇ ਕੱਟਾਂ ਤੇ ਕਿਸਾਨ ਖੁਦਕਸ਼ੀਆਂ ਨੂੰ ਲੈ ਕੇ ਵੀ ਸਰਕਾਰ ਜਿਹੜੀ ਉਹ ਕਰਦੀ ਜਾ ਰਹੀ ਹੈ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਨਵਜੋਤ ਸਿੰਘ ਸਿੱਧੂ ਨੂੰ ਬਿਜਲੀ ਮਹਿਕਮੇ ਦਾ ਚਾਰਜ ਸੰਭਾਲਣ ਵਾਸਤੇ ਕਿਹਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਜੀ, ਪਰ ਸਿੱਧੂ ਹੋਰਾਂ ਨੇ ਇਸ ਕਰਕੇ ਵੀ ਚਾਰਜ ਸੰਭਾਲਿਆ ਸੀ ਵੀ ਤੁਸੀਂ ਮੇਰੇ ਕੋਲੋਂ ਸਥਾਨਕ ਸਰਕਾਰ ਆ, ਮਹਿਕਮਾ ਕਿਉਂ ਲਿਆ? ਮੈਂ ਤਾਂ ਉਹੀ ਮਹਿਕਮਾ ਲੈਣਾ ਸੀ। ਕਈ ਸਾਲ ਉਹਨਾਂ ਨੇ ਇਹ ਅਹੁਦਾ ਨਹੀਂ ਸੰਭਾਲਿਆ ਤੇ ਕੈਪਟਨ ਨੇ ਇਹ ਅਹੁਦਾ ਆਪਣੇ ਕੋਲੇ, ਇਹ ਵਿਭਾਗ ਆਪਦੇ ਕੋਲੇ ਰੱਖੀ ਰੱਖਿਆ ਸੀ। ਸੋ ਹੁਣ ਇਹ ਗੱਲ ਜਿਹੜੀ ਤੁਸੀਂ ਮੈਨੂੰ ਕਹੀ ਹੈ, ਇਹ ਜਿਹੜੇ ਨਵੇਂ ਬਿਜਲੀ ਮੰਤਰੀ ਹਰਭਜਨ ਸਿੰਘ ETO, ਉਹਨਾਂ ਨੇ ਵੀ ਸਵਾਲ ਕੀਤਾ। ਉਹ ਕਹਿੰਦੇ ਵੀ ਕਸੂਰ ਕੀ ਹੈ? ਤੁਸੀਂ ਹੁਣ ਕਹਿੰਦੇ ਹੋ ਵੀ ਪੰਜਾਬ ਚ ਬਿਜਲੀ ਦੇ ਕੱਟ ਲੱਗਦੇ ਆ, ਪੰਜਾਬ ਦੇ ਵਿੱਚ ਬਿਜਲੀ ਦੀ ਸਥਿਤੀ ਨਹੀਂ ਸਹੀ ਹੈਗੀ। ਜਦੋਂ ਭਾਈ ਤੁਹਾਡੇ ਕੋਲੇ ਮੌਕਾ ਸੀ ਬਿਜਲੀ ਮਹਿਕਮਾ ਸਾਂਭਣ ਦਾ, ਤੁਸੀਂ ਸਾਂਭ ਲੈਂਦੇ, ਤੁਸੀਂ ਪੰਜਾਬ ਦੇ ਸਾਰੇ ਮਸਲੇ ਹੱਲ ਕਰਕੇ ਜਾਂਦੇ, ਤਾਂ ਪੰਜਾਬ ਦੇ ਲੋਕਾਂ ਨੂੰ ਸਾਨੂੰ ਸਹੂਲਤਾਂ ਦੇਣ ਦੇ ਵਿੱਚ ਕੋਈ ਦਿੱਕਤ ਨਾ ਆਉਂਦੀ। ਉਸ ਤੋਂ ਅਗਲੀ ਗੱਲ ਇਹ ਵੀ ਬਿਜਲੀ ਦੇ ਕੱਟ ਲੱਗ ਬਹੁਤ ਰਹੇ ਆ। ਹਾਲੇ ਤਾਂ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਦਾ ਸੀਜ਼ਨ ਸ਼ੁਰੂ ਹੋਣਾ, ਅੱਜ ਪੰਜਾਬ ਦੇ ਵਿੱਚ 43-44 ਡਿਗਰੀ ਟੈਂਪਰੇਚਰ ਆ, ਤੇ ਹੁਣ ਪੰਜਾਬ ਦੇ ਵਿੱਚ 7000 ਮੈਗਾਵਾਟ ਬਿਜਲੀ ਦੀ ਖਪਤ ਆ। ਜਦੋਂ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋ ਗਿਆ, ਇਹ 17000 ਮੈਗਾਵਾਟ ਬਿਜਲੀ ਦੀ ਖਪਤ ਸ਼ੁਰੂ ਹੋਣੀ ਹੈ, 10000 ਮੈਗਾਵਾਟ ਦੀ ਖਪਤ ਹੋਰ ਹੋਣੀ ਹੈ ਬਾਕੀ। ਤੇ ਕੱਟ ਹੋਣੇ ਲੱਗੀ ਜਾਂਦੇ ਤੇ ਬਿਜਲੀ ਦੀ ਭਰਪਾਈ ਕਿਵੇਂ ਹੋਊਗੀ, ਇਹ ਹੁਣ ਸਵਾਲ ਪੈਦਾ ਹੁੰਦਾ। ਉਸ ਤੋਂ ਅਗਲੀ ਗੱਲ ਇਹ ਹੈ ਵੀ ਕੇਜਰੀਵਾਲ ਸਾਹਿਬ ਨੇ ਨਾ ਇਹ ਗੱਲ ਕਹੀ ਸੀਗੀ ਚੋਣਾਂ ਤੋਂ ਪਹਿਲਾਂ ਵੀ ਸਾਨੂੰ ਤੁਸੀਂ ਇੱਕ ਵਾਰੀ ਮੌਕਾ ਦੇ ਦਿਓ, ਮਾਰਚ ਦੇ ਵਿੱਚ ਆ ਜਾਣ ਨਤੀਜੇ, ਇੱਕ ਵਾਰੀ ਸਾਡੀ ਸਰਕਾਰ ਬਣਾ ਦਿਓ, 1 ਅਪ੍ਰੈਲ ਤੋਂ ਖੁਦਕੁਸ਼ੀਆਂ ਦਾ ਕੰਮ ਬੰਦ, ਸਾਰਾ ਕੁਝ ਠੀਕ, ਹਰ ਕੋਈ ਖੁਸ਼ਹਾਲ ਹੋ ਜੂਗਾ, ਯਾਨੀ ਕਿ ਕਿਸਾਨ ਕੋਈ ਖੁਦਕੁਸ਼ੀ ਨਹੀਂ ਕਰੂਗਾ 1 ਅਪ੍ਰੈਲ ਤੋਂ ਬਾਅਦ। ਪਰ ਐਤਕੀ 1 ਅਪ੍ਰੈਲ ਤੋਂ ਲੈ ਕੇ ਅੱਜ ਦੀ ਤਰੀਕ ਤੱਕ
14 किसानों ने खुदकुशी कर ली है इन्हों तीन हफ्तों के उन्होंने कई किसानों ने इस करके खुदकुशी की है कि कणक का झाड़ घट गया दाणा इतकी कणक का पिचक गया जिदे करके दाणा सुंगड़ के करके इतकी 7 to 8 quintal या 5 quintal किले पिछे झाड़ घट गया। सो किसान खुदकुशियां कर रहे थे। विरोधियों ने सवाल किए कि केजरीवाल साहब आप गए कितने हूं आप बोलते क्यों नहीं तुम कह रहे थे पहली अप्रैल तो खुदकुशियां बंद तो हम खुदकुशियां लगातार बढ़ी जाएगा तुम बैठे कि घुरने के सो यह गलां जिहड़ियां सूत्रियां विचार दे बनदियां पर मेरी तो किसानों भी बेनती है कि मरना किसी मसले का हल नहीं मुश्किल हालात नाल मक्का लाना चाहिए जी बिल्कुल बिल्कुल। उधर किसान आगू ने राजेवाल साहब उन्होंने खुदकुशी करने वाले किसान वास्ते करोड़ करोड़ रुपया मंगया उन्होंने सुनता हूं कोई देखो गल ए जी के जेडे है ना इस वे मनवीर सिंह राजेवाल दो चोन हारन तो बाद इस वक्त चुप जे वटी बैठे है चलो उन्होंने मन के उत्ते सट वजी होनी है आप समझ सकते हैं पर हुण उन्होंने आपके दिल की गल कही है उन्होंने ये गल आखी है कि जिस तरीके दे नाल इस वक्त हालात बने हुए है पंजाब की किसानी लगातार खुदकुशियां कर रही है पंजाब की किसानी दरपेश चुनौतियां बहुत वड्डियां ते पंजाब की किसानी बचाउण दे लई सानू कुछ करना चाहीदा ते सूबे की सरकार नू उन्होंने ये गल कही है घटो घट करोड़ करोड़ रुपया किसान दे परिवार को देना चाहिए जेड़ा किसान खुदकुशी कर जाता। बलवीर सिंह राजेवाल ने कहा भी पिछले ऋणी भगवंत मान ने आख्या जेड़ा भी किसान पुलिस मुलाजम ड्यूटी के मौके शहीद होया उसके परिवार को करोड़ रुपया दया करांगे ते किसान भी तो 24 घंटे ड्यूटी के उत्ते रहिंदे आ इस करके इन्हां दे परिवारां नू भी तुसी जरूर करोड़ करोड़ रुपया दया करो। हालांकि मैनूं लगता नहीं कि इन्ने पैसे देणगे पर गल यह है उन्होंने मंग रखी है मंग रखने तो बाद हुण की विचों निकल के आउंदा यह समा बयान करूगा पर गल यह भी इस वेले किसान लगातार खुदकुशियां कर रहे हैं ये उत्ते दुख होना कुदरती है जी। उधर मुख्यमंत्री भगवंत सिंह मान दिल्ली के स्कूलों का दौरा करके आए ने जी। हां बिल्कुल जी भगवंत मान हो रही 2 दिन के दिल्ली दौरे उते है लंघे कल एक अज दूजे दिन दौरे का नाल ओ लगे गए अपने सेहत मंत्री ते सिक्ख्या मंत्री सेहत मंत्री डॉक्टर विजय सिंगला ते सिक्ख्या मंत्री नीत खेर दोवें जने नाल गए आ। हुण उस तो अगली गल एक ये आ भी जिस तरीके दे नाल हुण भगवंत मान हुरी स्कूल देखण गए आ ते उस तो बाद यह गल कह रहे हैं भी भाई चाहीदा यह है कि असीं दिल्ली दी तर्ज दे उत्ते सब कुछ करिए ते दिल्ली दे विच स्कूल बड़े सोहणे बने हुए आ ते असीं दिल्ली दे स्कूलां वर्गे स्कूल हुण बनाउण नूं तैयार आ। दिल्ली के बच्चे उन्होंने कहा जी कि मैं मॉडल वेख के आया मॉडल वेख रहा उसे मोहल्ला क्लीनिक किए है उसे स्कूल साढ़े किए है कि असी सोहने स्कूलों पंजाब के भी उसारांगे पंजाब के भी सिक्ख्या ढांचा दुरुस्त करांगे उन्होंने ये गल कही है। पर जेडे विरोधी आ जेडे शरीक आ उन्होंने ये गल आखी है भाई किन्नी कि देर तक तुम दिल्ली भजी जाओगे दिल्ली गए दिल्ली गए दिल्ली गए दिल्ली गए ऐ करी जाने तुम भाई पंजाब के बैठ के कुछ करो तो शरीका ने अपनी गल् कही पर भगवंत मान ने गल कही भी जिथे तज भी चीज होवे देख होनी चाहिए है। बिल्कुल उधर पंचायतों को 50,000 acres जमीन ते कब्जे छड़ाए जाणगे ये साडी नवी सरकार दे जड़े पंचायत पेंडू विकास ते पंचायत मंत्री ने कही है गल जी। हां बिल्कुल जी देखो पंजाब दे विच उन्हां पंचायतां दी भी कमी नहीं जिहड़ियां पंचायतां इस वेले बहुता वधिया कम नहीं कर रही ते ओह भी पंचायतां जिहड़ियां चंगा कम कर रही पंजाब दे विच इस वेले कब्जे हो रहे जमीना दे उत्ते ये भी गल कच्ची है उहदा कारण यह है कि मैं बहुत सारिया पंचायतों इहो जिहा देखा बहुत सारे पिंडां दे विच जमीना देखियां पंचायती जिन्हां दे वल उत्थे कोई तां आपदा बलगन करी बैठा कोई उत्थे आपदा रूड़ी लाई बैठा पंचायती जमीन च कोई आपदी दुकान पाई बैठा कोई लंबे समय तक कब्जा करी बैठा छड़े ही नहीं उन्हें किसी ने आपदा दरख्त ला लिया उत्थे तो इस तरीके दीआं करतूतां कीतीआं होईआं हरकतां करदे लोक पर हुण नवें पंजाब दे पंचायत मंत्री है जिहड़े ਉਹ ਹੈਗੇ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨੇ ਗੱਲ ਕਹੀ ਆ ਕਿ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ 50,000 acres ਦੇ ਕਰੀਬ ਜ਼ਮੀਨਾਂ ਛੁਡਵਾਈਆਂ ਜਾਣਗੀਆਂ ਕਬਜ਼ਿਆਂ ਦੇ ਵਿੱਚੋਂ ਭਾਵੇਂ ਕੋਈ ਵੀ ਹੋਵੇ ਰਸੂਖਦਾਰ ਬੰਦਾ ਹੋਵੇ ਤੇ ਭਾਵੇਂ ਕੋਈ ਹੋਰ ਹੋਵੇ
ਉਹਨਾਂ ਦੇ ਕਬਜ਼ੇ ਦੇ ਵਿੱਚੋਂ ਇਹ ਜ਼ਮੀਨਾਂ ਹੁਣ ਛੁਡਾਈਆਂ ਜਾਣਗੀਆਂ ਤੇ ਮਹੀਨੇ ਦੇ ਵਿੱਚ 5,000 acres ਜ਼ਮੀਨਾਂ ਦੇ ਉੱਤੋਂ ਕਬਜ਼ੇ ਛੁਡਵਾਏ ਜਾਣਗੇ। ਸਮੇਂ ਦੀ ਲੋੜ ਵੀ ਆ, ਲੋਕ ਆਪਦੀ ਸਹੂਲਤ ਦੇ ਲਈ ਬਹੁਤ ਦੰਦ ਪਾ ਰਹੇ ਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਸਾਰੇ ਇੱਕੋ ਜਿਹੇ ਨਹੀਂ। ਮੈਂ ਕੱਲ ਇੱਕ ਪਿੰਡ ਵਿੱਚ ਵੀ ਲੰਘਿਆ, ਜਿਹੜੀ ਲਿੰਕ ਰੋਡ ਹੁੰਦੀ ਹੈ ਪਿੰਡ ਦੇ ਵਿੱਚ ਵੀ ਪੱਕੀ ਸੜਕ ਆ, ਤੁਸੀਂ ਯਕੀਨ ਮੰਨੋ ਕਿ ਵੀ ਉਹ ਅੱਧੀ ਸੜਕ ਦੇ ਉੱਤੇ ਰੂੜੀ ਲਾਈ ਬੈਠੇ ਆ। ਫਿਰ ਇਹ ਲੋਕ ਥੋੜੇ ਭਗਵੰਤ ਮਾਨ ਨੇ ਰੂੜੀ ਥੋੜੀ ਲਾਈ ਆ ਕੇ, ਜਾਂ ਪ੍ਰਧਾਨ ਮੰਤਰੀ ਨੇ ਥੋੜੀ ਲਾਈ ਆ, ਸਾਨੂੰ ਆਪ ਨੂੰ ਅਕਲ ਹੈ ਨੀ ਜੀ, ਫਿਰ ਸਾਡੇ ਨਾਲ ਉਹੀ ਕੁਝ ਹੋਣਾ ਜੋ ਸਾਡੇ ਨਾਲ ਹੁਣ ਹੋਈ ਜਾਂਦਾ। ਸੜਕ ਦੇ ਉੱਤੇ ਰੂੜੀ ਲਾਈ ਪਈ ਹੈ ਤੇ ਲੋਕਾਂ ਨੂੰ ਮੁਸ਼ਕਲ ਦੇ ਨਾਲ ਰੂੜੀ ਦੇ ਉੱਤੋਂ ਦੀ ਲੰਘਣਾ ਪੈਂਦਾ, ਪੱਕੀ ਸੜਕ ਦੇ ਉੱਤੇ ਲਾਈ ਬੈਠੇ ਆ। ਸੋ ਲੋਕਾਂ ਨੂੰ ਸੋਚਣਾ ਵਿਚਾਰਨਾ ਚਾਹੀਦਾ ਵੀ ਯਾਰ ਥੋੜੇ ਜਿਹੇ ਸੱਭਿਅਕ ਹੋਈਏ, ਆ ਮੂਰਖਾਂ ਵਾਲਾ ਕੰਮ ਨਹੀਂ ਕਰਨਾ ਚਾਹੀਦਾ ਜੀ। ਬਿਲਕੁਲ ਬਿਲਕੁਲ ਟਹਿਣਾ ਸਾਹਿਬ ਸਹੀ ਗੱਲ ਹੈ ਤੁਹਾਡੀ। ਟਹਿਣਾ ਸਾਹਿਬ ਇੱਕ ਖਬਰ ਜਿਹੜੀ ਹੈ, ਇਹ ਪਹਿਲੀ ਵਾਰੀ ਮੈਂ ਹੁਣ ਪੜ੍ਹ ਰਿਹਾ, ਅੱਗੇ ਨੀਤੀ ਹੁੰਦੀ ਖਬਰ ਇਹ, ਭਾਰਤ ਸਰਕਾਰ ਦੇ ਵੱਲੋਂ ਦੇਸ਼ ਦੇ ਸਰਵੋਤਮ ਥਾਣਿਆਂ ਦੀ ਚੋਣ ਤੇ ਦਰਜਾਬੰਦੀ ਕੀਤੀ ਗਈ ਹੈ, ਜਿਹਦੇ ਵਿੱਚ ਸੰਗਰੂਰ ਜ਼ਿਲ੍ਹੇ ਦਾ ਸਾਜਲੀ ਪਿੰਡ ਹੈ ਉਹ ਸਭ ਤੋਂ ਸਰਵੋਤਮ ਪੁਲਿਸ ਸਟੇਸ਼ਨ ਮੰਨਿਆ ਗਿਆ। ਬੜੀ ਚੰਗੀ ਗੱਲ ਹੈ ਜੇ ਇੱਦਾਂ ਦੀ ਪਹੁੰਚ ਅਪਣਾਈ ਜਾਵੇ, ਪੁਲਿਸ ਦੇ ਵਿੱਚ ਵੀ ਸੁਧਾਰ ਆ ਸਕਦਾ ਹੈ। ਜੀ ਟਨ ਸਾਹਿਬ ਬਿਲਕੁਲ ਜੀ, ਜਿਹੜੀ ਤੁਸੀਂ ਖਬਰ ਸਾਂਝੀ ਕੀਤੀ ਹੈ, ਥਾਣਿਆਂ ਦਾ ਕੰਮ ਹੁੰਦਾ ਲੋਕਾਂ ਨੂੰ ਇਨਸਾਫ਼ ਦੇਣਾ, ਪੁਲਿਸ ਦਾ ਕੰਮ ਹੁੰਦਾ ਲੋਕਾਂ ਦੇ ਕੰਮ ਆਉਣਾ। ਜਿਵੇਂ ਆਪਾਂ ਸਰਵੋਤਮ ਸਕੂਲ ਕੱਢਦੇ ਹਾਂ ਵੀ ਇੱਥੇ ਭਾਈ ਸਰਵੋਤਮ ਤਰੀਕੇ ਨਾਲ ਪੜ੍ਹਾਇਆ ਜਾਂਦਾ, ਸਰਵੋਤਮ ਹਸਪਤਾਲ ਵੀ ਨਿਕਲਣਾ ਚਾਹੀਦਾ ਵੀ ਭਾਈ ਇਹ ਸਰਕਾਰੀ ਹਸਪਤਾਲ ਦੇ ਜਿਹੜੇ ਡਾਕਟਰ ਹੈ, ਜਿਹੜੇ ਕੰਪਾਊਂਡਰ ਹੈ, ਜਿਹੜੇ ਇੱਥੇ ਹੋਰ ਅਮਲਾ ਪਹਿਲਾ, ਉਹ ਲੋਕਾਂ ਦੇ ਕੰਮ ਬੜਾ ਆਉਂਦਾ, ਸਾਲ ਭਰ ਕੰਮ ਆਇਆ। ਉਵੇਂ ਚਲੋ ਥਾਣਿਆਂ ਦੀ ਗੱਲ ਵੀ ਹੋਣੀ ਚਾਹੀਦੀ ਹੈ ਵੀ ਭਾਈ ਇੱਥੇ ਲੋਕ ਜਿਹੜੇ ਆਏ ਵਿਚਾਰੇ, ਉਹਨਾਂ ਦੀ ਮਦਦ ਕਿਵੇਂ ਕੀਤੀ ਗਈ ਹੈ, ਇੱਥੇ ਰਿਸ਼ਵਤ ਨੀ ਲਈ ਜਾਂਦੀ, ਇੱਥੇ ਲੋਕਾਂ ਨੂੰ ਆਇਆਂ ਦੇ ਮਾਣ ਸਨਮਾਨ ਮਿਲਦਾ, ਲੋਕ ਫਰੈਂਡਲੀ ਮਿਲਦੇ ਆ, ਲੋਕ ਡਰਦੇ ਨੀ ਥਾਣੇ ਦੇ ਵਿੱਚ ਆਉਣ ਵੇਲੇ। ਜੇ ਇਹ ਪੂਰੇ ਪੰਜਾਬ ਦੇ ਵਿੱਚ ਪਹੁੰਚ ਰੱਖੀ ਜਾਵੇ ਤਾਂ ਪੁਲਿਸ ਦਾ ਅਕਸ ਵੀ ਸੁਧਰ ਸਕਦਾ। ਬਾਕੀ ਚੰਗੀ ਗੱਲ ਹੈ, ਇਹ ਇੱਕ ਉਦਾਹਰਨ ਦੇ ਤੌਰ ਦੇ ਉੱਤੇ ਮੇਰੇ ਲਈ ਵੀ ਨਵੀਂ ਖਬਰ ਹੈ ਵੀ ਭਾਈ ਥਾਣੇ ਵੀ ਸਰਵੋਤਮ ਹੈ ਤੇ ਬਾਕੀ ਥਾਣੇ ਵੀ ਸਹੀ ਕੰਮਾਂ ਦੇ ਕਰਕੇ ਸਰਵੋਤਮ ਬਣਨ, ਜਿੱਥੇ ਦਾਲ ਦੁੱਪੜ ਦੀ ਵਰਤੋਂ ਘੱਟ ਹੋਵੇ ਤੇ ਪਟੇ ਦੀ ਵਰਤੋਂ ਘੱਟ ਹੋਵੇ, ਪਿਆਰ ਦੀ ਵਰਤੋਂ ਵੱਧ ਹੋਵੇ, ਜਿੱਥੇ ਪੈਸਾ ਦਾ ਲੈਣ ਦੇਣ ਨਾ ਹੋਵੇ ਤੇ ਸੱਚੀ ਮੁੱਚੀ ਇਨਸਾਫ਼ ਮਿਲੇਗੀ। ਬਿਲਕੁਲ ਟਹਿਣਾ ਸਾਹਿਬ, ਡੇਢ ਕੁ ਮਿੰਟ ਦਾ ਸਮਾਂ ਹੈ, ਕੋਈ ਅਜਿਹੀ ਘਟਨਾ ਆਸਟ੍ਰੇਲੀਆ ਦੀ ਜਿਹੜੀ ਤੁਹਾਨੂੰ ਵਾਰ ਵਾਰ ਯਾਦ ਆਉਂਦੀ ਹੋਵੇ, ਜਾਂ ਰੇਡੀਓ ਚੰਨ ਪ੍ਰਦੇਸ਼ ਦਾ ਕੋਈ ਸਰੋਤਾ ਮਿਲਿਆ ਹੋਵੇ, ਕਿਵੇਂ ਗਿਣਦੇ ਹੋ ਰੇਡੀਓ ਚੰਨ ਪ੍ਰਦੇਸ਼ ਨੇ? ਮੈਨੂੰ ਉੱਥੇ ਕਈ ਸਰੋਤੇ ਮਿਲੇ ਜਿਹੜੇ ਚੰਨ ਪ੍ਰਦੇਸ਼ੀ ਨੂੰ ਤਿਆਰ ਕਰਦੇ ਆ। ਮੈਂ ਜਿਸ ਦਿਨ ਗਿਆ ਸਿਡਨੀ ਦੇ ਵਿੱਚ, ਉਸੇ ਦਿਨ ਮੈਨੂੰ ਇੱਕ ਸਰੋਤਾ ਮਿਲਿਆ ਤੇ ਉਹਨਾਂ ਨੇ ਤੁਹਾਨੂੰ ਅਸੀਂ ਚੰਨ ਪ੍ਰਦੇਸ਼ੀ ਦੇ ਉੱਤੇ ਵੀ ਸੁਣਦੇ ਹਾਂ, ਮੈਂ ਧੰਨਵਾਦ ਕੀਤਾ ਉਹਦਾ। ਮੈਨੂੰ ਚੰਗਾ ਲੱਗਾ ਵੀ ਚੰਨ ਪ੍ਰਦੇਸ਼ੀ ਦੀ ਜਦੋਂ ਸ਼ੁਰੂਆਤ ਹੋਈ ਸੀ, ਜਦੋਂ ਤੁਸੀਂ ਤੇ ਦਰਸ਼ਨ ਬਸਰਾਓ ਸਾਹਿਬ ਨੇ ਸ਼ੁਰੂਆਤ ਕੀਤੀ ਹੈ, ਉਦੋਂ ਇਹ ਸੀ ਵੀ ਆਪਾਂ ਚਲੋ ਸ਼ੁਰੂਆਤ ਕਰਦੇ ਨਿਰਸਵਾਰ, ਹੌਲੀ ਹੌਲੀ ਇਹ ਕਾਫਲਾ ਵੱਡਾ ਹੋਇਆ, ਅੱਜ ਦੁਨੀਆਂ ਦੇ ਕਿਸੇ ਵੀ ਹਿੱਸੇ ਦੇ ਵਿੱਚ ਭਾਵੇਂ ਉਹ ਸਰੋਤੇ ਹਜ਼ਾਰਾਂ ਦੀ ਗਿਣਤੀ ਚ ਹੋਣ ਤੇ ਭਾਵੇਂ ਸੌਵਾਂ ਦੀ ਗਿਣਤੀ ਦੇ ਵਿੱਚ ਹੋਣ, ਉਹ ਹੈਗੇ ਆ। ਇਹ ਚੰਗਾ ਲੱਗਾ ਵੀ ਆਸਟ੍ਰੇਲੀਆ ਦੇ ਵਿੱਚ ਵੀ ਬੈਠੇ ਪੰਜਾਬੀ ਪਿਆਰਿਆਂ ਦੇ ਵਿੱਚੋਂ ਕਈ ਜਿਹੜੇ ਆ ਰੇਡੀਓ ਨਾਲ ਜੁੜੇ ਹੋਏ ਆ, ਤੇ ਧੰਨਵਾਦ ਕਰਦੇ ਜੀ ਸਾਰੇ ਸਰੋਤਿਆਂ ਦਾ, ਸਾਰੇ ਹੀ ਮੈਨੇਜਮੈਂਟ ਟੀਮ ਦਾ ਜਿਹੜੇ ਕਿ ਇੰਨੀ ਮੁਹੱਬਤ ਕਰਦੇ ਆ। ਤੁਸੀਂ ਮੁਹੱਬਤ ਦਾ ਦੀਵਾ ਬਾਲੀ ਰੱਖਿਓ, ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਖਬਰਾਂ ਲੈ ਕੇ ਆਉਂਦੇ ਰਹਿੰਦੇ ਜਿਹੜੀਆਂ ਸੱਚ ਦੇ ਨੇੜੇ ਆ, ਤੁਹਾਨੂੰ ਸੁਣਨੀਆਂ ਚੰਗੀਆਂ ਲੱਗਦੀਆਂ। ਬਹੁਤ ਖੂਬ ਟਹਿਣਾ ਸਾਹਿਬ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਲੈਣੇ ਆ ਇਜਾਜ਼ਤ, ਫਿਰ ਕੱਲ ਨੂੰ ਮਿਲਣ ਵਾਦੇ ਨਾਲ, ਸਤਿ ਸ੍ਰੀ ਅਕਾਲ, ਸ਼ੁਕਰੀਆ। ਸੋ ਦੋਸਤੋ, ਇਹ ਸੀ ਸਵਰਨ ਸਿੰਘ ਟਹਿਣਾ, ਹੁਣੇ ਹੁਣੇ ਆਸਟ੍ਰੇਲੀਆ ਤੋਂ ਘੁੰਮ ਕੇ ਆਏ ਨੇ, ਤੇ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਹੀ ਕਿ ਪ੍ਰੋਗਰਾਮਾਂ ਨੂੰ ਵਧੀਆ ਕੀਤਾ ਜਾਵੇ, ਤੁਹਾਡੇ ਸਾਥ ਦੀ ਹਮੇਸ਼ਾ ਲੋੜ ਰਹਿੰਦੀ ਹੈ, ਤੁਸੀਂ ਦਿੰਦੇ ਵੀ ਰਹਿੰਦੇ ਹੋ। ਸੋ ਜੁੜੇ ਰਹੋ ਰੇਡੀਓ ਚੰਨ ਪ੍ਰਦੇਸ਼ੀ ਦੇ ਨਾਲ, ਅਗਲਾ ਪ੍ਰੋਗਰਾਮ ਲੈ ਕੇ ਗੁਰਬਚਨ ਮਾਨ ਜੀ ਤਿਆਰ ਵਰ ਤਿਆਰ ਬੈਠੇ ਨੇ, ਉਹ ਵੀ ਆਪਣੀ ਬਾਖੂਬੀ ਦੇ ਨਾਲ ਪ੍ਰੋਗਰਾਮ ਨਿਭਾਉਣਗੇ, ਤੇ ਇਸੇ ਤਰ੍ਹਾਂ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਹੈਗਾ ਕਿ ਜਿੱਥੇ ਵੀ ਕਿਤੇ ਜਾਣ ਦਾ ਮੌਕਾ ਮਿਲਦਾ ਹੈ, ਸਾਨੂੰ ਬੜੇ ਸਰੋਤੇ ਮਿਲਦੇ ਨੇ, ਬੜਾ ਮਨ ਚੰਗਾ ਲੱਗਦਾ, ਆਪਣੇ ਆਪ ਦੇ ਵਿੱਚ ਖੁਸ਼ੀ ਪ੍ਰਾਪਤ ਹੁੰਦੀ ਹੈ। ਘੱਟ ਤੋਂ ਘੱਟ ਰੇਡੀਓ ਚੰਨ ਪ੍ਰਦੇਸ਼ ਨੂੰ ਚਾਹੁਣ ਵਾਲੇ ਬਹੁਤ ਨੇ। ਸੋ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ ਆ। ਸੋ ਦਿਓ ਇਜਾਜ਼ਤ, ਫਿਰ ਮਿਲਣ ਦੇ ਬਾਅਦ ਨਾਲ ਦੋਸਤੋ, ਲੈਣੇ ਆ ਇਜਾਜ਼ਤ, ਸਤਿ ਸ੍ਰੀ ਅਕਾਲ।